केआरपीआई रेडियो 1550 एएम बैंड ते प्रोग्राम दिलां दी सांझ सुन दे सारे श्रोतियां नूं कुलदीप सिंह वल्लों प्यार भरी निघी सत श्री अकाल। अज ऐतवार दा दिन है ते दसंबर महीने की 20 तरीक पोह महीने की सत्त नानकशाही संबंध 547 स्टूडियो घड़ियां मेरे को इस वेले 8:03 होए ने ते पटियाले दे विच इस वेले 9:34 होने जा रहे ने। अज दे प्रोग्राम दे विच कल सवेरे मैं तुहानू एक ब्रेकिंग न्यूज़ दित्ती सी कि कल पटियाले दी जेल दे विच जदों साडे सीनियर पत्रकार कमर सिंह संधु जेल दे विच जिंदा शहीद भाई बलवंत सिंह राजोवाणा क्योंकि तख्तां दे जथेदारां वल्लों इह उन्हां नूं टाइटल दिता गया। जदों वह जेल दे विच पहुंचे ने ते जेल च पहुंचन तो कुछ समय बाद ही उन्हां नाल कुछ अथोपाई हुई ते एकदम दुनिया भर के मीडिया दे विच भारती भाईचारे के मीडिया दे विच सन्नाटा छा गया। ये की वापरिया इस सारी गलबात दे विच पंजाब दे जिहड़े साबका मुख्यमंत्री ने बेअंत सिंह कतलकांड उहदे विच फांसी की सज़ा का सामना कर रहा है बलवंत सिंह राजोवाणा वल्लों कमर संधु नाल धक्का मुक्की करन दा जिहड़ा समाचार मिलिया है। इस तों बाद कुछ वीडियो कुछ फुटेज देखण तों बाद पता लग्गा कि गुरमीत सिंह पिंकी जिहड़े साबका पुलिस इंस्पैक्टर ने वह भी उस वक्त जेल दे विच सी। जिहड़ियां इंटरव्यूज़ गुरमीत सिंह पिंकी उन्होंने कमर संधु नाल कीतियां ने या फिर डॉक्टर जसवीर सिंह रमाणा दे नाल मेरे को होस्ट ने मेरे साथी या पिछले बारी मेरे नाल कीतियां ने, तो उन्होंने एक गल का जिक्र आ रहा सी कि भाई बलवंत सिंह राजोवाणा ने जिहड़े जगतार सिंह हवारा ने सुरंग पुट्टन का पता करन दा और नक्शा बना के सारी डिटेल गुरमीत सिंह पिंकी उन्हां नूं भाई बलवंत सिंह राजोवाणा ने यह सारी सूह दित्ती सी। पिछले हफ्ते अज दे दिन ही उन्होंने इस गल की बकायदा हमायत की कि जो कुछ उन्होंने कहा ठीक है, परंतु अचनचेत यह सारा कुछ क्यों बदल गया किवें बदल गया इस गलबात करन दे लई मेरे नाल अज दे प्रोग्राम दे विच जेल दे विच ही रहे पिछले महीने सरदार गुरचरण सिंह पटियाला तो ते नाल बीबी कमलदीप कौर उन्हां दी जिहड़ी भैण है उन्हूं भी उन्हां नाल कुछ मिनट पहला ही मेरी गलबात हुई है, परंतु तैश आ के गुस्से च आ के वह फोन छड्ड गया। मैं यतन करूंगा दोबारा, परंतु पहले हिस्से दे विच मेरे नाल सरदार गुरमीत सिंह पिंकी शामिल हो रहे हैं। मैं एक छोटा जा वक्फा लै लां जो गलबात फिर आप निरंतर जारी कर सकांगे। छोटा जा वक्फा ते पहले हिस्से दे विच मेरे नाल सरदार गुरमीत सिंह पिंकी शामिल हो रहे हैं। दुध का दुध ते पानी का पानी असलीयत की है, क्यों कमर संधु उन्हां नूं उत्थे बुलाया गया ते कमर संधु उन्हां नूं बुला के उत्थे धक्का मुक्की करके उन्हां दी बेइज्जती करन दा यतन क्यों किया गया, की सच की आवाज नूं इस तरह दबाया जा सकता है। यह सारी गलबात अज के प्रोग्राम दे विच पूरे 2 घंटे बहस होएगी। समा मेरे को 8:12 होए ने। पहले हिस्से दे विच मेरे नाल चश्मदीद गवाह जिहड़े जेल दे विच मौजूद सन, यह सारी गलबात हुई किवें किवें अरेंज होया गुरमीत सिंह पिंकी नाल गलबात कर रहे हैं। सरदार गुरमीत सिंह जी, प्रोग्राम दिलां दी सांझ केआरपीए रेडियो 1550 एएम बैंड ते तुहाडा बहुत बहुत स्वागत है जी। धन्यवाद। हाँ जी पिंकी जी, थोड़ा जिहा दसोंगे कि कल जिहड़ी वारदात होई है उहने एकदम मीडिया दे विच हलचल मचा दित्ती है, क्योंकि इस सारी गलबात दे विच बीबी कमलदीप कौर ने कमर संधु जी ने फोन करके कहा कि तुसीं साडे भाई साहब का पक्ष नहीं लिया,
क्योंकि मेरी उन्होंने हमने गलबात हुई और रिकॉर्डिंग मैं थोड़ा प्ले करांगा। ते उदो बाद उन्होंने कहा कि उन्होंने हसबेंड भी उत्थे सन, तुहानू भी बुलाया गया कि गुरमीत सिंह की उन्होंने भी नाल लैके आयो, ये सारा कुछ भाणा किवें वापरिया ते इहदे पिछे की गेम लग रही है थोनू जी? देखो भाई साहब गल है भी मैनू तो किसी ने कोई ना कोई गल मैनू सदा दिता ना मैनू किसी ने बुलाया, मैंने तो खबर जी तो कल सवेरे मैसेज आया सीगा कि मैनू पटियाले राजवाड़े की सिस्टर ने बुलाया तो मैं उन्होंने मिलन जाना, उन्होंने आख्या कि तुम उन्हें गुरमीत पिंकी लैके आए हो। मैं उन्होंने कहा भाई साहब भी अपना जेल तो कोई काम है नहीं, आप जेल च की करना, जे उन्होंने कोई गल करनी है तो वो को मैसेज ला सकते हैं या उन्होंने गल समझ के थोड़े दफ्तर आ जाए, मैं उत्थे आ जाऊंगा, जो क्वेश्चन मैं करना मैं उन्होंने जवाब देने बिल्कुल तैयार हाँ जी। वो मैंने कहते जी नहीं यू हैव टू गो, तुम चलो मेरे नाल, मैं जी मैं उसे जेल च नहीं आना किसी किस्म की, कोई प्रॉब्लम दे आर क्रिएटिंग सम कोई ना कोई फालस कहानी है, ये पंजाब वाले मेरे खिलाफ करी जाते हैं कई दिन हो गए सवेर का कल का भी मेरे खिलाफ, मैं तो कोई जेल च डाक में झगड़ा किसी ने किया ना मैं किसी ने बुलाया, मैं जो गया ये मैंने गेट से मिले ने बाहर, बाहर मिलने तो बाद मैं किसी अपने मित्र ने मिलना से मैं मुलाकात उसे लिखाई है, लिखा के असं डिप्टी दफ्तर जाके बैठ गए, मैं उन्होंने कहा मैं मुलाकात करनी है, इन्होंने उन्होंने मैसेज भेजा तो यह जो बहन हुई सी मैं तो वो शक्ल भी नहीं देखी ना मैं कहीं मिलया, ये एक जमीन सीगा ये अंदर चले गए तो मैं दफ्तर च बैठा से हार्डली पांच मिनट लंघे ने, पांच मिनट बाद उधरों मैसेज आ गया भी लड़ाई हो गई जी अंदर झगड़ा हो गया, गुरचरण सिंह धालीवाल डीएसपी मेरे को बैठे से वो मैंने कहते भाई भी हूं तुम जाओ जो सा बंदा मुलाकात ला उसी आसरा था अंदर कोई झगड़ा हो गया, चलो ये अंदर बढ़ गए असं खड़े हैं पांच मिनट इन्नी देर भी लगी जद में ये आगे बाहर समझू नहीं, मैं उन्होंने पूछा भी गल की हुई दसो, वो कहते भी मैं उन्होंने गल कर ली गया गल कर ली, जो मैंने बुलाया उन्होंने सद्दा दिता तो मेरा फर्ज बनता से जर्नलिस्ट मैं नाल गया, हम जो मैं भी नाल चला गया दोनों असं उसे कट्ठे हो गए तो गल तो आफ्टरऑल अपने सामने होनी सी, ये मेरे मन च कोई यही जी मैं 97 की गल जी हैगी है मैं वो की है, इस गल में 18 साल हो गए जी, 18 साल पहला की गल है कोई हुण दी तो मैं की नहीं, ठीक है मैं वो मैं जे मैं नहीं जाता तो फिर उन्होंने मैंने कहना भी भाई ये गया नहीं ये झूठा फलाना धमकाना दो पासे गलां चलदियां ने, मैं जो बाहर आए तो मैंने कहा भाई साहब तुम जलो मेरे हॉस्पिटल मैं तुम लै जाना हॉस्पिटल चलते हैं, वो कहते भी मैं किसी किस्म की कोई प्रॉब्लम नहीं जी खड़ी करनी चाहता, जो हो गया जी मैंने भी सद्या से मेरा फर्ज बनता से मैं आ गया, इन्होंने जो कुछ किया इन्होंने मेहरबानी, चलो उतों उन्होंने अपनी गड्डी सी वो चले गए उधर मैं अपना निकल गया, जाने तो बाद मैं शाम को दो तीन बार उन्होंने फोन किया अच्छ सवेर तो मैं देखी जाना कि उत्थे फलाना जी वो नाल सीगा जी, मेरा नाल होने का की संबंध सीगा तुसी सद्या, इन्होंने इतों तक भी रुकिया कि अपना आई कार्ड का जिहड़ा तुसी वो चिट्ठी फोटोस्टेट नाल लैके आए हो कि उन्होंने उत्थे मंगनी है, इन्हां दी प्लैनिंग सी प्लैनिंग करके जो उत्थे असीं चले गए जे मेरे कोई गल करनी सी तो मैं बिल्कुल सामने फेस टू फेस गल करने गया सीगा, इहदे च तां कोई झगड़े वाली गल नहीं सी, बाकी रह गई गल ये जी 97 की गल है, एक बिक्रमजीत सिंह बिल्ला जो हवारा फड़िया गया अखबार खबर लगी सी खवाणा का रहने वाला सी विधावा सिंह ने खबर लाई थी साडा जिहड़ा अगला चीफ होएगा बिक्रमजीत सिंह बिल्ला होएगा, चलो 10-12 दिन बिल्ला भी फड़िया गया, बिल्ला भी जो बड़ैल जेल च गया ये उत्थे दो जने राजवाणा के बिल्ला कट्ठे हो गए जी, हवारा प्योरा ते तारा ये तीनों जने कट्ठे हो गए, इन्हों का आपस उ जो भी रौला रप्पा पिया वो गल मैं साबित अजे भी कर दूंगा क्योंकि सच में कोई आंच नहीं गई जी, उस गल की सब तो वड्डी जिहड़ी गल है मैं थोड़ी दस दूंगा शायद ये भुल जाते हैं मेरी वो गल याद रही है, उत्थे एक जेल के अंदर वार्डन सीगा जिन्हों रोज दी रोज ना बिल्ला दे ये चिट्ठी देख के देंदे सीगे कि तू साडी ये चिट्ठी लै जा ते ये उत्थे प्रेस नू जाके ये तू सारी डिटेल देनी है भी उन्होंने ये चिट्ठी अंदरों जेल चो भेजी है, वो व्यक्ति जिहड़ा सीगा मरिंडे दो तीन दिन लगातार वो सारी चिट्ठियां इन्हां ने लिजा के ते वो टेलीफोन ते उत्थे डिक्टेट करके लिखाउंदा रहा, चौथे पंजवें दिन उत्थे सी ए डी वाले आ गए, सी ए डी जदों ये दोबारा चिट्ठी लैके गया ये व्यक्ति उत्थे फड़िया गया जिदा कि 97 च मरिंडे पुलिस स्टेशन के परचा दर्ज है जो कि लिखा कि बड़ैल जेल तो उन्होंने खबर लियाने वाला व्यक्ति गिरफ्तार, वो डिसमिस हो गया, वो डिसमिस हो गए अजे भी चंडीगढ़ च बैठा वो जिंदा इत्थे कोई वो मरता नहीं गया, मैं उन्होंने लिया के वो एफ आई आर कटा के साडे पेश कर दिना, ठीक है कि ना, उस व्यक्ति ने मैनू चिट्ठी जिहड़ी है लिखी लुधियाने के तुसीं आके बड़ैल जेल च मिलो,
ਮੈਂ ਕੋਈ ਇਕੱਲਾ ਨਹੀਂ ਗਿਆ, ਮੇਰੇ ਨਾਲ ਤਿੰਨ ਚਾਰ ਵਿਅਕਤੀ ਸੀ। ਅਸੀਂ ਜਾ ਕੇ ਜਦੋਂ ਸ਼ਰਮਾ ਉਹ ਮੈਂ ਕੱਲ ਹੀ ਪਤਾ ਕੀਤਾ ਜੋ ਕਿ ਸਵਰਨ ਜੀ ਨੇ ਬਣਾਇਆ ਸੀ, ਉਹ ਜਿਉਂਦਾ ਬਿਲਕੁਲ ਪੰਚਕੂਲੇ ਰਹਿੰਦਾ। ਉਹਦੇ ਦਫ਼ਤਰ ਚ ਮੈਂ ਗਿਆ, ਮੈਂ ਵਰਦੀ ਸੀਗਾ। ਇਹ ਦੋਨੋਂ ਵਿਅਕਤੀ ਆ ਕੇ ਮੈਨੂੰ ਉੱਥੇ ਮਿਲੇ ਨੇ, ਇਹਨਾਂ ਨੇ ਮੈਨੂੰ ਦੱਸੀ ਵੀ ਆਹ ਗੱਲ ਹੈ ਤੇ ਉਹ ਹੁਣ ਭੱਜਣਾ ਚਾਹੁੰਦੇ ਨੇ, ਤੇ ਆਹ ਗੱਲ ਹੈ ਵੀ ਇਹਨਾਂ ਨੂੰ ਜਿਵੇਂ ਮਰਜ਼ੀ ਸਾਡੀ ਮਦਦ ਕਰੋ ਤੇ ਉਹ ਭੱਜ ਨਾ ਸਕਣ ਤੇ ਆਪਾਂ ਉਹਨਾਂ ਨੂੰ ਰੋਕਣਾ ਜੀ। ਮੈਂ ਕਿਹਾ ਠੀਕ ਹੈ ਜੀ, ਇਹਨਾਂ ਦੀ ਗੱਲ ਸੁਣ ਕੇ ਫਿਰ ਗੱਲ ਉੱਥੇ ਹੀ ਆ ਜਾਂਦੀ ਹੈ। ਮੈਂ ਡੀ ਆਈ ਜੀ ਇੰਟੈਲੀਜੈਂਸ ਕੋਲ ਗਿਆ, ਉਹ ਮੈਨੂੰ ਲੈ ਗਏ ਐਮ ਪੀ ਐਸ ਔਲਖ ਆਈ ਜੀ ਇੰਟੈਲੀਜੈਂਸ ਕੋਲ, ਪੀ ਸੀ ਡੋਗਰਾ ਡੀ ਜੀ ਪੀ ਸਨ, ਉਹਨਾਂ ਨੂੰ ਜਾ ਕੇ ਸਾਰੀ ਗੱਲ ਦੱਸੀ। ਦੱਸਣ ਦੇ ਬਾਅਦ ਇਹਨਾਂ ਨੇ ਜੋ ਨਕਸ਼ਾ ਬਣਾ ਕੇ ਦਿੱਤਾ ਸੀ, ਇੱਕ ਰਾਜੂ ਖੰਡ ਵਾਲਾ ਵਿਅਕਤੀ ਸੀ, ਮੈਂ ਤਾਂ ਕੋਈ ਸੁਪਨਾ ਤਾਂ ਮੈਨੂੰ ਆਇਆ ਨੀ, ਉਹਨੂੰ ਜਦੋਂ ਫੜਿਆ ਉਹਦੇ ਘਰੋਂ ਸਾਰਾ ਸਾਰਾ ਕੁਛ ਸਮਾਨ ਮਿਲ ਗਿਆ। ਜਿਹੜਾ ਆਰ ਡੀ ਐਕਸ ਜੇਲ੍ਹ 'ਚ ਦੱਬਿਆ ਸੀ, ਮੈਂ ਤਾਂ ਉਦੋਂ ਲੁਧਿਆਣੇ ਸੀ, ਮੈਨੂੰ ਸੁਪਨਾ ਆਉਂਦਾ ਸੀ ਵੀ ਉੱਥੇ ਆਰ ਡੀ ਐਕਸ ਦੱਬਿਆ ਪਿਆ। ਇੱਡੀ ਗੱਲ ਕਰਨ ਤੋਂ ਬਾਵਜੂਦ ਚਲੋ ਉਹ ਬਿੱਲੇ ਆਉਣੀ ਬਾਅਦ 'ਚ ਤਰੀਕਾਂ 'ਤੇ ਵੀ ਉੱਥੇ ਆਉਂਦੇ ਰਹੇ ਨੇ, ਫਿਰ ਵੀ ਉਹ ਮੈਨੂੰ ਸੁਨੇਹੇ ਭੇਜ ਕੇ ਮਿਲਦੇ ਨੇ, ਜਿਹਦੇ ਨਾਲ ਚੰਡੀਗੜ੍ਹ ਪੁਲਿਸ ਹੁੰਦੀ ਸੀਗੀ, ਉਹ ਗੱਲ ਵੈਰੀਫਾਈ ਹੋ ਸਕਦੀ ਹੈ, ਇਹਦੇ 'ਚ ਕੋਈ ਝੂਠ ਬੋਲਣ ਵਾਲੀ ਗੱਲ ਨਹੀਂ। ਜੇ ਮੈਂ ਇੰਨੀ ਦੂਰੋਂ ਚੱਲ ਕੇ ਗਿਆ ਸੀ ਤੇ ਇਹਦਾ ਇਹਦਾ ਨਹੀਂ ਮਤਲਬ ਕਿ ਅਸੀਂ ਕੋਈ ਝਗੜਾ ਕਰਨ ਗਏ ਸੀ ਜਾਂ ਕੋਈ ਲੜਨ ਗਏ ਸੀਗੇ, ਗੱਲ ਤਾਂ ਸੀਗੀ ਗੱਲ ਕਰਨ ਤੇ ਜੀ। ਜੋ ਇਹਨਾਂ ਨੇ ਕੀਤਾ ਉਹ ਇਹਨਾਂ ਦੀ ਮਿਹਰਬਾਨੀ, ਉਹ ਵੀ ਕੋਈ ਗੱਲ ਨਹੀਂ, ਠੀਕ ਹੈ। ਉਹ ਸ਼ਰਮਾ ਵੀ ਜਿਉਂਦਾ, ਉਹ ਜਿਹੜਾ ਬੰਦਾ ਡਿਸਮਿਸ ਇਹਨਾਂ ਨੇ ਕਰਾਇਆ, ਉਹ ਰੋਟੀ ਦਾ ਵੀ ਆਵਾਜ਼ ਆ ਰਿਹਾ ਚੰਡੀਗੜ੍ਹ 'ਚ, ਇੱਥੇ ਫਿਰਦਾ ਵਾਰਡਨ ਸੀਗਾ ਚੰਡੀਗੜ੍ਹ ਬੜੈਲ ਜੇਲ੍ਹ ਦੇ ਵਿੱਚ, ਉਹ ਵੀ ਲੈ ਕੇ ਮੈਂ ਤੁਹਾਡੇ ਸਾਹਮਣੇ ਮੱਥੇ ਲਾ ਦੂੰਗਾ। 97 ਜਿਹੜਾ ਉਹ ਗ੍ਰਿਫਤਾਰ ਹੋ ਕੇ ਪਰਚਾ ਦਰਜ ਹੋਇਆ, ਹੈਡਿੰਗ ਉਹਦਾ ਅਖਬਾਰ 'ਚ ਸੀਗਾ ਕਿ ਇਹਨਾਂ ਦੀਆਂ ਖਬਰਾਂ ਲਿਆਉਣ ਵਾਲਾ ਜਿਹੜਾ ਵਾਰਡਨ ਬੜੈਲ ਜੇਲ੍ਹ ਦਾ ਗ੍ਰਿਫਤਾਰ, ਉਹ ਡਿਸਮਿਸ ਹੋਇਆ। ਸੋ ਮੈਂ ਤਾਂ ਜਿੰਨੀ ਕੁ ਗੱਲ ਤੁਹਾਨੂੰ ਕਹੀ ਹੈ, ਮੈਂ ਉਸ ਗੱਲ 'ਤੇ ਨਾ ਕੋਈ ਝੂਠ ਬੋਲਿਆ ਅਤੇ ਨਾ ਮੈਨੂੰ ਕੋਈ ਝੂਠ ਬੋਲਣ ਦੀ ਲੋੜ ਹੈ। ਔਰ ਜੋ ਦੇ ਕਹਿ ਰਹੇ ਨੇ 97 ਤੱਕ ਮੈਂ ਬੜੈਲ ਜੇਲ੍ਹ 'ਚ ਗਿਆ, ਮੈਨੂੰ ਨਹੀਂ ਪਤਾ ਜੀ ਭੈਣ ਕਦੇ 97 ਤੱਕ ਉੱਥੇ ਬੜੈਲ ਜੇਲ੍ਹ 'ਚ ਮਿਲੀ ਹੋਵੇ ਜਾ ਕੇ। ਇਹ ਕਾਂਸਟੇਬਲ ਸੀਗਾ ਪੰਜਾਬ ਪੁਲਿਸ ਦੇ ਵਿੱਚ, ਸਿਪਾਹੀ ਸੀ। ਮੈਨੂੰ ਦੋ ਵਾਰੀ ਇਹਨਾਂ ਨੇ ਕਿਹਾ ਕਿ ਇਹਦੀ ਤਨਖਾਹ ਬੰਦ ਹੋ ਗਈ, ਉਹ ਹਾਈ ਲੈਵਲ ਦੇ ਆਫਿਸਰ ਨਾਲ ਗੱਲ ਕਰਕੇ ਮੈਂ ਤਨਖਾਹ ਖਿਲਾਈ, ਇਹਦਾ ਫਾਦਰ ਜਾ ਕੇ ਏ ਟੀ ਐਮ 'ਚੋਂ ਤਨਖਾਹ ਕਢਾ ਕੇ ਲਿਆਉਂਦਾ ਰਿਹਾ। ਹੁਣ ਜੇ ਤਾਂ ਮੈਂ ਸਾਰਾ ਹੀ ਝੂਠ ਬੋਲ ਰਿਹਾ ਫਿਰ ਤਾਂ ਠੀਕ ਹੈ। ਫਿਰ ਉਸ ਤੋਂ ਬਾਅਦ ਇੱਕ ਮਹਾਰਾਜ ਦਾ ਦਰ ਹੈਗਾ, ਆਪਾਂ ਸਾਰੇ ਕਹਿੰਦੇ ਵੀ ਮੈਂ ਬੜਾ ਸੱਚਾ ਪੱਕਾ, ਮੈਂ ਅੰਮ੍ਰਿਤਧਾਰੀ ਸਿੰਘ ਹਾਂ, ਤੇ ਆ ਜਾਓ ਫਿਰ ਉੱਥੇ ਦਰ ਤੇ ਬਾਬੇ ਦੇ, ਮੈਂ ਵੀ ਚੜ੍ਹਦਾ ਤੁਸੀਂ ਵੀ ਚੜ੍ਹੋ ਜੀ। ਕੀ ਇਹ ਗੱਲ ਇਹਦੇ ਵਿੱਚ ਜੀ ਗੁਰਮੀਤ ਜੀ, ਇਹਦੇ ਵਿੱਚ ਮੈਂ ਥੋੜਾ ਜਿਹਾ ਜਾਣਨਾ ਚਾਹਾਂਗਾ ਕਿ ਜਿਹੜੀ ਤੁਹਾਡੀ ਮੁਲਾਕਾਤ ਇਹਨਾਂ ਨਾਲ 97 'ਚ ਹੋਈ, ਇਹਨਾਂ ਦੀ ਭੈਣ ਬੀਬੀ ਕਮਲਦੀਪ ਕਹਿ ਰਹੀ ਹੈ ਕਿ ਉਹ ਤਾਂ ਮਿਲਿਆ ਹੀ ਪਹਿਲੀ ਵਾਰੀ ਹੈ 2010 ਦੇ ਵਿੱਚ ਇਹਨਾਂ ਨੂੰ ਉੱਥੇ 50 ਦਾ ਜਵਾਬ ਦੇ ਦੇਵੇ ਵੀ ਉਹ 97 ਤੱਕ ਬੜੈਲ ਜੇਲ੍ਹ 'ਚ ਗਈ ਕਿੰਨੀ ਵਾਰੀ ਹੈ। ਮੈਨੂੰ ਇਸ ਗੱਲ ਦਾ ਤਾਂ ਬੀਬੀ ਤੋਂ ਪੁੱਛ ਕੇ ਦੱਸ ਦੋ ਵੀ ਤੂੰ 97 ਤੱਕ ਬੜੈਲ ਜੇਲ੍ਹ 'ਚ ਕਦੇ ਗਈ ਹੈ, ਠੀਕ ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸ ਦੂੰਗਾ ਜੋ ਗੱਲ ਹੈਗੀ ਹੈ। ਉਹ ਜਿਹੜਾ ਸੁਪਨਾ ਜੇਲ੍ਹ ਹੈ ਜਿਹਦੇ ਕਮਰੇ 'ਚ ਮਿਲਿਆ, ਉਹ ਵੀ ਜਿਉਂਦਾ ਅਜੇ, ਸਿਰਫ ਮਾੜੀ ਬੈਠ ਲੱਗ ਕੇ ਹੈ ਕਿ ਬਿਕਰਮਜੀਤ ਸਿੰਘ ਬਿੱਲਾ ਮਰ ਗਿਆ, ਉਹਦੀ ਜਖ 2-3 ਸਾਲ ਹੋ ਗਈ। ਜਿਹੜਾ ਵਾਰਡਨ ਸੀਗਾ ਚਿੱਠੀਆਂ ਲੈ ਕੇ ਆਉਂਦਾ, ਉਹ ਵੀ ਜਿਉਂਦਾ। ਫਿਰ ਉਸ ਤੋਂ ਬਾਅਦ ਤੋਂ ਸਭ ਤੋਂ ਵੱਡਾ ਮਹਾਰਾਜ ਹੈਗਾ, ਜੇ ਉਹਨੂੰ ਇਹ ਮੰਨਦੇ ਨੇ ਤਾਂ ਮੈਂ ਤਾਂ ਉਸ ਗੱਲ ਦੇਖਣਾ, ਫਿਰ ਮੈਂ ਉੱਥੇ ਵੀ ਚੜ੍ਹਨ ਨੂੰ ਤਿਆਰ ਹਾਂ। ਸੋ ਜਿਹੜੀ ਜਗਤਾਰ ਸਿੰਘ ਹਵਾਰਾ ਨੂੰ ਗ੍ਰਿਫਤਾਰ ਕਰਾਉਣ ਦੇ ਵਿੱਚ, ਜਾਂ ਇਹ ਸਾਰੀ ਸੂਹ ਕੇ ਆਰ ਡੀ ਐਕਸ ਉੱਥੇ ਪਿਆ, ਰਾਜੂ ਖੰਡ ਕੋਲ ਸਾਰਾ ਅਸਲਾ ਪਿਆ, ਇਹ ਸਾਰੀ ਜਾਣਕਾਰੀ ਤੁਹਾਨੂੰ ਸਰਦਾਰ ਬਲਵੰਤ ਸਿੰਘ ਰਾਜੋਵਾਣਾ ਨੇ ਦਿੱਤੀ ਸੀ? ਇਹਦੇ ਨਾਲ ਬਿਕਰਮਜੀਤ ਸਿੰਘ ਬਿੱਲਾ ਦੋਨੋਂ ਸੀਗੇ, ਦੋਨੋਂ ਮੈਨੂੰ ਸ਼ਰਮੇ ਦੇ ਦਫ਼ਤਰ ਜਾ ਕੇ ਮਿਲੇ ਨੇ। ਔਰ ਉਸ ਤੋਂ ਬਾਅਦ ਯੂ ਵਿਲ ਇਮੈਜਿਨ ਕਿ ਸ਼ਰਮੇ ਨੇ 4 ਲੋਕਾਂ 'ਚ ਮੇਰੀ ਭੰਡੀ ਕੀਤੀ ਵੀ ਉਹ ਇੰਸਪੈਕਟਰ ਬੜਾ ਮਾੜਾ, ਉਹ ਆਇਆ ਮੇਰੇ ਦਫ਼ਤਰ 'ਚ, ਮੈਂ ਉਹਨੂੰ ਬਿਠਾਇਆ ਤੇ ਉਹਨੇ ਸਾਡੀ ਕੁੱਛੜ ਬਹਿ ਕੇ ਸਾਡੀ ਦਾੜੀ ਬੋਲ ਗਿਆ, ਮੇਰਾ ਜੂਸ ਕਢਾਤਾ। ਡਿਪਟੀ ਸੁਪਰਡੈਂਟ ਮਿਸ਼ਰਾ ਜਿਹੜਾ ਆਰ ਡੀ ਐਕਸ ਅੰਦਰ ਲੈ ਕੇ ਗਿਆ ਸੀ, ਉਹ ਵੀ ਡਿਸਮਿਸ ਹੋਇਆ। ਫਿਰ ਉਸ ਗੱਲ ਤੋਂ ਵੀ ਮੈਂ ਝੂਠਾ ਹੋ ਸਕਦਾ, ਠੀਕ ਹੈ ਨਾ। ਜੇ ਤੁਸੀਂ ਸਿਆਣੇ ਪੈਣੇ ਬੰਦੇ ਨੂੰ, ਮੈਨੂੰ ਗਿਆ ਤਾਂ ਮੈਂ ਇਸੇ ਲਈ ਸੀ ਵੀ ਆਹਮਣੇ ਸਾਹਮਣੇ ਬਹਿ ਕੇ ਦਲੀਲ ਨਾਲ ਗੱਲ ਕਰਾਂਗੇ, ਗੱਲ ਤਾਂ ਤੁਸੀਂ ਕੀ ਕਰਨੀ। ਜਦੋਂ ਕਹਿੰਦੇ ਉਹ ਵੀ ਨਾਲ ਆ ਗਿਆ ਤਾਂ ਫਿਰ ਇਹਨਾਂ ਨੇ ਚੱਕ ਕੇ ਰੌਲਾ ਹੀ ਹੋਰ ਉੱਥੇ ਛੇੜਤਾ। ਸਵੇਰ ਦਾ ਟੈਲੀਵਿਜ਼ਨ 'ਚ ਜੂਸ ਮੇਰਾ ਕੱਢ ਰਹੇ ਜੀ, ਪਿੰਕੀ ਵੀ ਆਇਆ ਸੀ ਵੀ ਮੈਂ ਉੱਥੇ ਦੱਸੋ ਕੀ ਲੈਣਾ ਸੀ, ਮੇਰਾ ਕੀ ਸੰਬੰਧ ਸੀ। ਮੈਂ 3 ਵਾਰੀ ਰੋਕਿਆ ਖਬਰ ਸੁਣ ਤੁਹਾਨੂੰ, ਮੈਂ ਭਾਈ ਸਾਹਿਬ ਆਪਣਾ ਜੇਲ੍ਹ 'ਚ ਜਾਣ ਦਾ ਕੋਈ ਮਤਲਬ ਨਹੀਂ ਬਣਦਾ, ਨਾ ਮੈਂ ਜਾਣਾ ਤੁਸੀਂ ਜਾਣਾ ਜਾਓ। ਉਹ ਕਹਿੰਦਾ ਨਹੀਂ ਜੀ ਆਪਾਂ ਗੱਲ ਆਹਮਣੇ ਸਾਹਮਣੇ ਕਰਨੀ, ਮੈਂ ਆਹਮਣੇ ਸਾਹਮਣੇ ਕਰਨੀ ਹੈ, ਮੈਂ ਬਿਲਕੁਲ ਆਹਮਣੇ ਸਾਹਮਣੇ ਹੋਣ ਲਈ ਤਿਆਰ ਹਾਂ ਜੀ। ਇਸ ਹੁਣ ਇਸ ਗੱਲ ਦਾ ਤੁਸੀਂ ਆਪ ਹੀ ਸੋਚ ਸਕਦੇ ਹੋ, ਮੈਂ ਤਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ। ਮੈਨੂੰ ਕਦੇ ਦਾ ਟਾਈਮ ਦਿਓ, ਮੈਂ ਉਹ ਜਿਹੜਾ ਮੁੰਡਾ ਉਹਦਾ ਤੁਹਾਨੂੰ ਨੰਬਰ ਵੀ ਦੇ ਦੂ, ਜਿਹੜਾ ਡਿਸਮਿਸ ਬੜੈਲ ਜੇਲ੍ਹ ਤੋਂ ਇਹਨਾਂ ਦੀ ਖਾਤਰ ਹੋਇਆ, ਤੇ ਸੁਪਨਾ ਸ਼ਰਮਾ ਪੰਚਕੂਲੇ ਰਹਿੰਦਾ, ਉਹਦੇ ਤੋਂ ਵੀ ਪਤਾ ਲੱਗ ਜੂਗਾ ਜੀ।
एक मिनट जरा होल्ड करो थोड़ा जिहा, मैं चाहना कि मेरी कुछ पल पहला तुहाडे नाल गलबात करन तो सिर्फ 5 मिनट पहला मैं जे गल कर रहा सा कि गल करदा ही शायद मैं उन्होंने यह ते लिया बीबी कमलदीप कौर जिहड़ी भाई बलवंत सिंह राजूवाणा दी भैण है, वह मेरे नाल गल कर रहे थे काफ़ी गुस्से दे विच सी जदों मैं उन्होंने ये गल पुछी कि ਤੁਸੀਂ ਕਮਰ ਸੰਧੂ ਉਹਨਾਂ ਨੂੰ ਬੁਲਾਇਆ। ਕਹਿੰਦਾ ਹਾਂਜੀ ਬੁਲਾਇਆ ਸੀ ਅਸੀਂ, ਟਿੰਕੀ ਉਹਨਾਂ ਦੇ ਨਾਲ ਬੁਲਾਇਆ ਸੀ ਤੇ ਕਮਰ ਸੰਧੂ ਇਕੱਲਾ ਕਿਉਂ ਆਇਆ। ਮੈਂ ਕਿਹਾ ਜੀ ਟਿੰਕੀ ਹੁਣੀ ਨਾਲ ਗਏ ਸੀ, ਤੁਸੀਂ ਉਹ ਸਾਰੀ ਇੰਟਰਵਿਊ ਹੈ ਜਿਹੜੀ ਥੋੜੇ ਸਮੇਂ ਦੀ ਹੈ ਪਹਿਲਾਂ ਉਹ ਇੰਟਰਵਿਊ ਸੁਣਦੇ ਹਾਂ ਤੇ ਉਸ ਤੋਂ ਬਾਅਦ ਗੱਲਬਾਤ ਨੂੰ ਆਪਾਂ ਥੋੜ੍ਹੀ ਜਿਹੀ ਜਾਰੀ ਰੱਖਾਂਗੇ ਤਾਂ ਜੋ ਉਸ ਤੋਂ ਅੱਗੇ ਗੱਲ ਤੁਰ ਸਕੇ। ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਜਿਹੜੇ जेल दे विच पटियाले जेल दे विच 20 साल की सजा भुग रहे जी गुरसेवक सिंह लंघ, वह गुरद्वारा साहब का उत्थे दा प्रधान है शायद, उन्होंने कहिंदे कि 20 नवंबर वाले दिन सिर्फ उन्होंने गुरपुरब मना गुरपुरब मना पर्ची कट्ट मैं कल ही उन्होंने दसी जो ये गल हुई वो कहते भाई साहब कर लिया भी जो कोई इन्हे बंदे पर्ची कट्टी भी असं गुरपुरब मना इन्होंने ढा दिया ढा के बकरिया कुटिया उ सारे अंदाजा ला सकते हैं कि असीं खड़े कित्थे हां। जी का खालसा वाहिगुरु जी की फतेह जी। हां जी पंजी मैं कुलदीप सिंह आरपीआई 1550 एमएन तो तुहाडे नाल अपनी पहला भी कई बार गलबात हुई है। ਇਹ ਜਿਹੜਾ ਕੱਲ ਯੁੱਗ ਵਾਪਰਿਆ ਕਿਉਂਕਿ ਮੀਡੀਆ ਦੇ ਵਿੱਚ ਕਈ ਤਰ੍ਹਾਂ ਦੀਆਂ ਅਲੱਗ ਅਲੱਗ ਖਬਰਾਂ ਆ ਗਈਆਂ ਨੇ, ਇਹ ਕੱਲ ਕੀ ਕੁਛ ਹੋਇਆ? ਫੇਸਬੁੱਕ ਤੇ ਵੈਸੇ ਤੁਹਾਡੇ ਵੱਲੋਂ ਮੈਂ ਪੜ੍ਹ ਵੀ ਲਿਆ ਸੀ, ਮੈਂ ਥੋੜ੍ਹੀ ਜਿਹੀ ਜਾਣਨਾ ਚਾਹੁੰਦਾ ਸੀ ਵੀ ਹੋਇਆ ਕੀ ਆ ਕੱਲ। ਜੀ ਕੱਲ ਦੀ ਗੱਲ ਨਹੀਂ ਹੈ ਜੀ, ਜਦੋਂ ਸਾਨੂੰ ਪਤਾ ਲੱਗਿਆ ਸੀਗਾ ਕਿ ਅਸੀਂ ਇਹ ਸੀਸੀ ਤੇ ਕਵਰ ਸੰਧੂ ਦਾ ਐਪੀਸੋਡ ਫਾਈਲ ਦੇਖਿਆ ਸੀ, ਸਾਨੂੰ ਕਿਸੇ ਨੇ ਭੇਜਿਆ ਸੀ ਕਿਉਂਕਿ ਅਸੀਂ ਇੰਨਾ ਚ ਇੰਟਰਸਟਡ ਨਹੀਂ ਸੀਗੇ ਕਿਉਂਕਿ ਕੱਲ ਤੱਕ ਜਿਹੜਾ ਪਿੰਕੀ ਕੈਂਟ ਸਾਡੇ ਵੀਰਾਂ ਨੂੰ ਗੋਲੀਆਂ ਮਾਰਦਾ ਰਿਹਾ ਹੋਵੇ ਤੇ ਅੱਜ ਉਹਦੇ ਚ ਭਰਤੀ ਜਾ ਗਈ, ਇਸ ਦੀ ਤਾਂ ਕੋਈ ਗੱਲ ਨਹੀਂ ਹੋ ਸਕਦੀ। ਠੀਕ ਹੈ, ਉਹਦੇ ਚ ਜਦੋਂ ਮੈਂ ਦੇਖਿਆ ਤਾਂ ਇੱਕੋ ਹੀ ਚੀਜ਼ ਨਜ਼ਰ ਆਈ ਕਿ ਇੱਕ ਕਾਤਲ, ਇੱਕ ਜਿਹਨੇ ਸਾਡੇ ਭਰਾਵਾਂ ਨੂੰ ਗੋਲੀਆਂ ਮਾਰੀਆਂ ਉਹ ਬੰਦਾ ਇਲਜ਼ਾਮ ਲਾ ਰਿਹਾ ਸੀ ਤੇ ਮੇਰੇ ਭਰਾ ਜੀ ਨੇ ਜ਼ੁਲਮ ਨੂੰ ਖਤਮ ਕੀਤਾ। 21 ਸਾਲ ਉਹਨਾਂ ਨੂੰ ਜੇਲ੍ਹ ਤੋਂ ਸ਼ੁਰੂ ਹੋ ਗਿਆ, ਫਾਂਸੀ ਦੇ ਤਖ਼ਤੇ ਤੇ ਖੜੇ ਆ ਜੀ। ਬਿਲਕੁਲ, ਅਦਾਲਤ ਨੇ ਆਪਣੀ ਕੌਮ ਦਾ ਪਕੜਿਆ ਸੀ। ਜਦੋਂ ਤੁਸੀਂ ਵੀਡੀਓ ਦੇਖੀ ਹੋਣੀ ਆ ਆਫਿਸ ਦੇ ਵਿੱਚ ਸ਼ਾਮਿਲ ਹੋਏ ਤਾਂ ਕੱਲੇ ਕਵਰ ਸਿੰਘ ਉੱਠ ਕੇ ਚਲੇ ਗਏ, ਉਹਨਾਂ ਨੂੰ ਪਿੰਕੀ ਕੈਂਟ ਨੂੰ ਨਾਲ ਲੈ ਕੇ ਜਾਣਾ ਚਾਹੀਦਾ। ਜੀ ਜੀ ਠੀਕ ਹੈ ਨਾ। ਹਾਂਜੀ, ਇੱਕ ਸੀਨੀਅਰ ਪੱਤਰਕਾਰ ਤੁਹਾਨੂੰ ਕਹਾਉਂਦੇ ਹੋ ਤੁਸੀਂ ਕਿ ਇੱਕ ਸੀਨੀਅਰ ਪੱਤਰਕਾਰ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਜਦ ਅਸੀਂ ਕਿਸੇ ਤੇ ਇਲਜ਼ਾਮ ਲਾਉਂਦੇ ਹਾਂ ਇਲਜ਼ਾਮ ਉਸ ਇਨਸਾਨ ਤੇ ਜਿਹਨੇ ਪੂਰੀ ਜ਼ਿੰਦਗੀ ਆਪਣੀ ਦੇਤੀ ਕੌਮ ਨੂੰ, ਤੇ ਉਦੋਂ ਉਹਦਾ ਫਰਜ਼ ਨਹੀਂ ਸੀ ਬਣਦਾ ਕਿ ਉਹ ਪਰਿਵਾਰ ਨਾਲ ਇਹ ਸਕੇ, ਉਹ ਤੋਂ ਪਹਿਲਾਂ ਉਹ ਕਰਦਾ ਬੀਬੀ ਦਾ ਪੱਖ ਬਣਦਾ। ਕਮਰ ਸਿੰਘ ਉਹਨਾਂ ਨੂੰ ਭੈਣ ਜੀ ਫੋਨ ਕੀਤਾ ਸੀ ਕਿ ਤੁਸੀਂ ਆ ਜਾਓ ਵੀਰ ਜੀ ਦਾ ਪੱਖ ਜਾਣੋ, ਤੁਸੀਂ ਇਹ ਗੱਲ ਕਰਾਇਆ? ਮੈਂ ਇਹ ਗੱਲ ਕਹੀ ਆ, ਮੈਂ ਕਿਹਾ ਕਿ ਵੀਰ ਜੀ ਸਾਡੀ ਤੇ ਪਿੰਕੀ ਕੈਟ ਦੋਨਾਂ ਦੀ ਉਡੀਕ ਕਰ ਰਹੇ ਆ। ਪਿੰਕੀ ਕੈਟ ਨੇ ਕਿਹਾ ਕਿ ਮੈਂ ਰਾਜਵਾਣਾ ਦੇ ਮੂੰਹ ਤੇ ਗੱਲ ਕਰਨ ਨੂੰ ਤਿਆਰ ਆ, ਤਾਂ ਆ ਕੇ ਗੱਲ ਕਰੋ। ਵੀਰ ਜੀ ਨੇ ਸੁਨੇਹਾ ਦਿੱਤਾ ਜੀ, ਵੀਰ ਜੀ ਦਾ ਦੋਸਤ ਨਹੀਂ ਸੀ, ਮੈਂ ਤਾਂ ਸਿਰਫ ਉਹੀ ਦਿੱਤਾ ਤੇ ਕਵਰ ਸਿੰਘ ਨੂੰ ਫੋਨ ਕਰਕੇ ਬੰਨਾ ਜੀ ਹੋਰ ਮੈਂ ਹਵਾ ਚ ਤਾਂ ਦਵਾਂਗੀ ਨਹੀਂ। ਜਦੋਂ ਕਵਰ ਸਿੰਘ ਮੇਰੇ ਤੋਂ ਤਾਂ ਵੀਰ ਜੀ ਨੂੰ ਸੁਨੇਹਾ ਦੇਣਾ ਨਾ। ਹਾਂਜੀ, ਕਵਰ ਸਿੰਘ ਦਾ ਇਹ ਸੱਚ ਨਹੀਂ ਸੀ ਬਣਦਾ ਹੈਗਾ ਕਿ ਉਹ ਇਹ ਵੀਡੀਓ ਰੱਖਣ ਤੋਂ ਪਹਿਲਾਂ ਗਲਤ ਇਲਜ਼ਾਮ ਲਾਉਣ ਤੋਂ ਪਹਿਲਾਂ ਉਹ ਵੀਰ ਜੀ ਨਾਲ ਗੱਲ ਕਰਦਾ, ਵੀਰ ਜੀ ਦਾ ਪੱਖ ਜਾਣਦਾ। ਹਾਂਜੀ ਨਹੀਂ, ਬਿਲਕੁਲ ਤੁਹਾਡੀ ਗੱਲ ਭੈਣ ਜੀ ਸਹੀ ਹੈ, ਪਰ ਉਹਨਾਂ ਨੇ ਪਿਛਲੇ ਖਾਲਸਾ ਪੰਥ ਲਈ ਇਹ ਗੱਲ ਆ ਸਮਰਥਨ ਨਹੀਂ ਕੀਤਾ, ਉਹਨਾਂ ਨੇ ਇਹ ਕਿਹਾ
ਸੀਗਾ ਕਿ ਝੂਠੇ ਪੁਲਿਸ ਮੁਕਾਬਲੇ, ਇੱਕ ਮਿੰਟ ਗੱਲ ਸੁਣ ਲਓ, ਉਹਨਾਂ ਦੀ ਵੀਡੀਓ ਪਈ ਹੋਈ ਸੀ ਉਸੇ ਤਰ੍ਹਾਂ, ਝੂਠੇ ਪੁਲਿਸ ਮੁਕਾਬਲੇ ਜਿਹੜੇ ਹੋਏ ਆ ਪਿਛਲੇ ਸਮੇਂ ਦੌਰਾਨ, ਉਹ ਸਾਡੇ ਵੱਲੋਂ ਬੇਅੰਤ ਸਿੰਘ ਨੂੰ ਮਾਰਨ ਦੇ ਫੈਸਲੇ ਨੂੰ ਸਹੀ ਠਹਿਰਾਉਂਦੇ ਆ ਕਿ ਅਸੀਂ ਉਸ ਜ਼ੁਲਮ ਦਾ ਅੰਤ ਕੀਤਾ। ਉਹ ਵੀ ਜਦੋਂ ਉਹਨਾਂ ਨੇ ਉਹਨਾਂ ਦੀ ਵੀਰ ਜੀ ਦੀ ਚਿੱਠੀ ਵੀ ਪਈ ਹੈ ਜੋ ਟੀਵੀ ਤੇ ਸਾਰੀਆਂ ਪਾਰਟੀਆਂ ਚਰਚਾ ਕਰਦੀਆਂ ਸੀ, ਤਾਂ ਵੀਰ ਜੀ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਨੂੰ ਪਤਾ ਇੱਥੇ ਝੂਠੇ ਮੁਕਾਬਲੇ ਹੋਏ, ਕਿੰਨੇ ਕੀਤੇ, ਕਿੰਨੇ ਕਰਵਾਏ, ਜਿਹੜਾ ਕੋਈ ਖਾਮੋਸ਼ ਰਹਿ ਕੇ ਖਾਮੀਆਂ ਭਰੀਆਂ ਝੂਠੇ ਮੁਕਾਬਲੇ ਦੀਆਂ, ਕੀ ਇਹ ਸਾਡੀ ਕੌਮ ਨੂੰ ਪਤਾ ਨੀ? ਜਿਹੜੀ ਗੱਲ ਭੈਣ ਜੀ ਗੁਰਮੀਤ ਪਿੰਕੀ ਕਹਿੰਦਾ ਕਿ ਉਹਨਾਂ ਨੇ ਮੈਨੂੰ ਬਕਾਇਦਾ ਨਕਸ਼ਾ ਬਣਾ ਕੇ ਦਿੱਤਾ ਉਹਨਾਂ ਸਾਲਾਂ ਦੇ ਵਿੱਚ ਕਿ ਹਜ਼ਾਰੇ ਉਹਨਾਂ ਨੂੰ ਫੈਲਾਉਣ ਦੇ ਲਈ ਕਿ ਇਹਨਾਂ ਨੇ ਆਰਡੀਐਸ ਨੇ ਇਹ ਗੱਲ ਕਹੀ ਆ ਕਿ ਮੈਂ 2010 ਦੇ ਵਿੱਚ ਜਦੋਂ ਪਟਿਆਲੇ ਆਇਆ ਜੀ, ਤਾਂ ਮੈਂ ਪਹਿਲੀ ਵਾਰ ਪਿੰਕੀ ਕੈਟ ਨੂੰ ਉਵੇਂ ਦੇਖਿਆ ਜਿਹੋ ਜਿਹੇ 2500 ਪੈਦੀ ਪਟਿਆਲਾ ਦੇ ਵਿੱਚ ਕਰਦੇ ਸੀ। ਖਾਲਸਾ ਪੰਥ ਪਿੰਕੀ ਕੈਟ ਤੇ ਯਕੀਨ ਕਰੇਗਾ ਜਾਂ ਸਰਦਾਰ ਬਲਵੰਤ ਸਿੰਘ ਰਾਜੋਆਣਾ ਤੇ ਯਕੀਨ ਕਰੇਗਾ, ਜਿਹਨੇ ਰਾਸ਼ਟਰਪਤੀ ਨੂੰ ਵੀ ਚਿੱਠੀ ਲਿਖ ਕੇ ਕੌਮ ਦਾ ਪੱਖ ਰੱਖਦਾ ਕਿ ਮੈਨੂੰ ਤੇਰੀ ਭੀਖ ਨਹੀਂ ਚਾਹੀਦੀ? ਨਹੀਂ ਪਰ ਇਸ ਤਰ੍ਹਾਂ ਮਤਲਬ ਕਿ ਸ਼ਬਦ ਇੱਥੇ ਕੈਟ ਦੇ ਨਾਲ ਆਉਂਦੇ ਹੀ ਨੀ ਹੈਗੇ, ਪਰ ਵਰਗੇ ਸ਼ਬਦ ਇੱਥੇ ਕੈਟ ਤੋਂ ਨਹੀਂ ਆਉਂਦੇ। ਹਾਂਜੀ ਨਹੀਂ ਭੈਣ ਜੀ, ਪਰ ਆਪਾਂ ਇੱਕ ਮੈਂ ਤੁਹਾਨੂੰ ਦੱਸੀ ਆਪਾਂ ਸੁਭਾਈਕੀ ਗੱਲ ਕਰ ਰਹੇ ਹਾਂ ਕਿ ਇਸ ਤਰ੍ਹਾਂ ਪੱਤਰਕਾਰ ਨੂੰ ਇੱਕਦਮ, ਫਿਰ 15 ਸਕਿੰਟ ਦੀ ਵੀਡੀਓ ਮੈਂ ਵੀ ਦੇਖੀ ਹੈ, 15 ਤੋਂ 17 ਸਕਿੰਟ ਲੱਗੇ ਨੇ ਜਦੋਂ ਭਾਈ ਸਾਹਿਬ ਕੋਲ ਉਹ ਜਾਂਦੇ ਆ ਤੇ ਜਦੋਂ ਵਾਪਸੀ ਆਉਂਦੇ ਆ ਤੇ ਵੀਰ ਜੀ ਨੇ ਸੱਚ ਨੂੰ ਝੂਠ ਨੂੰ ਬਹੁਤ ਵਧੀਆ ਜਵਾਬ ਦਿੱਤਾ ਮੈਨੂੰ ਆਪਣੇ ਭਰਾ ਤੇ ਮਾਂ ਨੂੰ, ਕੀ ਕਵਰ ਸਿੰਘ ਨੂੰ ਨਹੀਂ ਪਤਾ ਕਿ ਉਹਨੂੰ ਕੀ ਜਵਾਬ ਮਿਲੇਗਾ? ਇਹਦਾ ਮਤਲਬ ਹੈ ਫਿਰ ਵੀ ਉਹਨਾਂ ਨੂੰ ਇਸ ਕਰਕੇ ਬੁਲਾਇਆ ਗਿਆ ਸੀ ਕਿ ਉੱਥੇ ਉਹਨਾਂ ਨੂੰ ਉਹਨਾਂ ਦੇ ਬੇਇੱਜ਼ਤੀ ਕਰਨੀ ਹੈ ਜਾਂ ਕਿਉਂ ਨਹੀਂ ਲੈ ਕੇ ਗਏ ਪਿੰਕੀ ਕੈਟ ਨੂੰ? ਕਿਉਂ ਨਹੀਂ ਲੈ ਕੇ ਗਏ? ਠੀਕ ਹੈ, ਪਿੰਕੀ ਕੈਟ ਨੂੰ ਨਾਲ ਕਿਉਂ ਨਹੀਂ ਲੈ ਕੇ ਗਏ? ਨਹੀਂ ਪਿੰਕੀ ਕੈਟ ਮੈਨੂੰ ਲੱਗਦਾ ਭੈਣ ਜੀ ਮੈਂ ਵੀਡੀਓ ਜਿਹੜੀ ਦੇਖ ਰਿਹਾ ਪਿੰਕੀ ਕੈਟ ਨਾਲ ਦੇ ਕਮਰੇ ਚ ਬੈਠਾ ਸੀ, ਜਿਸ ਵਿੱਚ ਗਿਆ ਸੀ ਰਿਕਾਰਡਿੰਗ ਉਹਨਾਂ ਕੋਲ, ਜਦੋਂ ਪਿੰਕੀ ਕੈਟ ਦੇ ਨਾਲ ਗਏ ਨੇ, ਪਿੰਕੀ ਕੈਟ ਦੇ ਨਾਲ ਗਏ ਨੇ ਤਾਂ ਜਦੋਂ ਗੱਲ ਹੋਈ ਆ ਕਿ ਪਿੰਕੀ ਕੈਟ ਨੂੰ ਨਾਲ ਲੈ ਕੇ ਜਾਵਾਂਗੇ, ਮੂੰਹ ਤੇ ਅਗਲਾ ਵੀਡੀਓ ਤੇ ਕਹਿ ਰਿਹਾ ਫਿਰ ਮੂੰਹ ਤੇ ਪਿੰਕੀ ਕੈਟ ਨੂੰ ਕਿਉਂ ਨਹੀਂ ਲੈ ਕੇ ਗਏ? ਮੇਰਾ ਮੈਨੂੰ ਪਤਾ ਨੀ ਜੀ, ਮੈਨੂੰ ਇਸ ਗੱਲ ਤੋਂ ਤੁਹਾਡੇ ਤੁਹਾਨੂੰ ਜ਼ਿਆਦਾ ਪਤਾ ਕਿਉਂਕਿ ਤੁਸੀਂ ਅਰੇਂਜ ਕੀਤਾ, ਤੁਸੀਂ ਹਸਬੈਂਡ ਨਾਲ ਸਨ ਤੇ ਇਹਦੇ ਵਿੱਚ ਅਰੇਂਜ ਨਹੀਂ ਕੀਤਾ, ਅਸੀਂ ਅਰੇਂਜ ਨਹੀਂ ਕੀਤਾ, ਅਸੀਂ ਵੀਰ ਜੀ ਦਾ ਸੁਨੇਹਾ ਦਿੱਤਾ। ਹਾਂਜੀ ਉਹੀ ਸੁਨੇਹਾ, ਪਰਿਵਾਰ ਦਾ ਫਰਜ ਬਣਦਾ, ਮੇਰਾ ਭਰਾ ਕਿਸੇ ਨੂੰ ਵੀ ਕਹਿਣਗੇ, ਕੱਲ ਨੂੰ ਤੁਹਾਨੂੰ ਕਹਿਣਗੇ ਸੁਨੇਹਾ ਦੇਣ ਨੂੰ, ਤੁਹਾਨੂੰ ਫੋਨ ਕਰਕੇ ਤੁਹਾਨੂੰ ਵੀ ਸੁਨੇਹਾ ਦਊਗੀ, ਵੀਰ ਜੀ ਕਹਿਣਗੇ ਫਲਾਣੇ ਬੰਦੇ ਨੂੰ ਮੇਰਾ ਇਹ ਸੁਨੇਹਾ ਦੋ, ਤਾਂ ਸੁਨੇਹਾ ਦਿੱਤਾ ਜਾਏਗਾ। ਨਹੀਂ ਪਰ ਉਹਨੂੰ ਨਾਲ ਕਿਉਂ ਨੀ ਲੈ ਕੇ, ਇਹ ਗੱਲ ਵੀ ਕਹੀ ਜਾ ਸਕਦੀ ਸੀ ਹੱਥੋਂ ਪਾਈ ਕਰਨ ਤੋਂ ਪਹਿਲਾਂ। ਤੁਸੀਂ ਇਹ ਦੱਸੋ ਕਿ ਤੁਸੀਂ ਮਤਲਬ ਜਿਹੜਾ ਕੀਤਾ ਵੀਰ ਜੀ ਨੇ ਜੋ ਜਵਾਬ ਦਿੱਤਾ, ਵੀਰ ਜੀ ਨੇ ਤਾਂ ਬਿਲਕੁਲ ਸਾਫ਼ ਕਿਹਾ ਕਿ ਮੇਰਾ ਜਿਹੜਾ ਸੰਘਰਸ਼ ਹੈ ਉਹ ਨਾ ਤਾਂ ਪਿੰਕੀ ਕੈਟ ਦੀ ਤਰੀਫ਼ ਦਾ ਮੁਹਤਾਜ ਆ, ਨਾ ਇਲਜ਼ਾਮਾਂ ਦਾ ਮੁਹਤਾਜ ਆ। ਜਿਹੜਾ ਵੀ ਵੀਰ ਜੀ ਨੇ ਕਿਹਾ ਕਿ ਇਹੋ ਜਿਹੇ ਇਲਜ਼ਾਮ ਲਾਊਗਾ ਉਹਨੂੰ ਇਹੀ ਜਵਾਬ ਮਿਲੂਗਾ, ਵੀਰ ਜੀ ਨੇ ਸਾਫ਼ ਆਪਣੀ ਲੈਟਰ ਦੇ ਵਿੱਚ ਇਹ ਗੱਲ ਕਹਿ ਕਰੀ। ਇਹ ਗੱਲ ਅੱਜ ਸੋਸ਼ਲ ਮੀਡੀਆ ਦੇ ਉੱਤੇ ਵੀ ਆ ਰਹੀ ਹੈ ਕਿ ਗੁਰਚਰਨ ਸਿੰਘ ਨਾਮ ਦਾ ਇੱਕ ਵਿਅਕਤੀ ਹੈ ਪਟਿਆਲੇ ਦੇ ਵਿੱਚ, ਕਿ ਇਹਨਾਂ ਨੇ ਜੇਲ੍ਹ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੀ ਕਮੇਟੀ ਬਣੀ ਹੋਈ ਉਹਦੇ ਪ੍ਰਧਾਨ ਗੁਰਸੇਵਕ ਸਿੰਘ ਲੰਗ ਨੂੰ ਜਦੋਂ ਗੁਰਪੁਰਬ ਵਾਸਤੇ ਉਹਨਾਂ ਕੋਲ ਗਏ ਨੇ ਕਿ ਤੁਸੀਂ ਆਪਣੀ ਸ਼ਰਧਾ ਅਨੁਸਾਰ ਜੋ ਕੁਛ ਤਿਲਫਲ ਦੇਣਾ, ਤੇ ਉਹਨਾਂ ਨੂੰ ਫੜ ਕੇ ਵੀ ਉੱਥੇ ਕੁੱਟਿਆ ਤੇ ਉਹਨਾਂ ਦੀ ਗ੍ਰਿਫਤਾਰ ਲਾਈ ਗਈ ਇੱਕ ਅੰਮ੍ਰਿਤਧਾਰੀ ਗੁਰਸਿੱਖ ਦੀ, ਇਹ ਕਿੱਥੇ ਵੱਜਦੇ ਗੱਲ ਸਹੀ ਹੈ ਜੀ, ਤੁਹਾਨੂੰ ਇਸ ਬਾਰੇ ਪਤਾ? ਇਸ ਚੀਜ਼ ਦੀ ਗੱਲ ਤਾਂ ਨਹੀਂ ਕਹਿੰਦੀ ਹਾਂ, ਜਦੋਂ ਬੇਅੰਤ ਸਿੰਘ ਮਾਰਿਆ ਗ੍ਰਿਫਤਾਰ ਤਾਂ ਉਹਦੇ ਵੀ ਸੀਗੀ, ਮੇਰਾ ਖਿਆਲ ਆ ਭਾਈ ਦਲਾਵਰ ਸਿੰਘ ਨੂੰ ਇਹ ਕਹਿਣਾ ਚਾਹੀਦਾ ਸੀਗਾ ਵੀ ਲਓ ਜੀ ਗ੍ਰਿਫਤਾਰ ਕਰ ਦੋ, ਤੇ ਇਹਨਾਂ ਦਾ ਖਿਆਲ ਆ ਕਿ ਕੇਪੀਐਸ ਗਿੱਲ ਦੀ ਗ੍ਰਿਫਤਾਰ ਵੀ ਖਿੱਚ ਤੂੰ ਉਹ ਵੀ ਹੋ ਰਹੀ ਹੋਵੇ, 10 ਜਣਿਆਂ ਤੋਂ ਵੀਰ ਜੀ ਆਪਣੇ ਆਪ ਨੂੰ ਛੁਡਾ ਰਹੇ ਹੋਣ, ਉਹਦੀ ਖਿੱਚ ਤੂੰ ਉਸ ਖਿੱਚ ਤੂੰ ਦੇ ਵਿੱਚ ਕੀ ਹੋਏਗਾ? ਤੁਸੀਂ ਸਿਆਣੇ ਪੱਤਰਕਾਰ ਹੋ, ਮੈਂ ਤੁਹਾਨੂੰ ਪੈਂਦੀ ਇਸੇ ਕਰਕੇ ਪੁੱਛ ਰਿਹਾ ਬਲਵੰਤ ਸਿੰਘ ਰਾਜੋਆਣਾ ਨੂੰ ਸਵਾਲ ਕਰਨ ਤੋਂ ਪਹਿਲਾਂ ਆਪਣੀ ਆਪ
ਡਿਊਟੀ ਚੈੱਕ ਦੀ ਔਕਾਤ ਆ, ਨਾ ਉਹਨਾਂ ਪੱਤਰਕਾਰਾਂ ਦੀ ਔਕਾਤ ਆ, ਤੇ ਜਿਹੜੀ ਸਵਾਲ ਕਰ ਰਿਹਾ ਉਹ ਆਪਣੀ ਔਕਾਤ ਨੂੰ ਉਸ ਪੋਜੀਸ਼ਨ ਤੇ ਲੈ ਲਵੇ। ਪਹਿਲਾਂ 25,000 ਸਿੱਖ ਨੌਜਵਾਨ ਨੱਪੀਆਂ ਉਹਨਾਂ ਪੱਗਾਂ ਦਾ ਹਿਸਾਬ ਤਾਂ ਲੈ ਲਓ। ਜਗਤਾਰ ਸਿੰਘ ਹਵਾਰੇ ਨੂੰ ਫੜਾਉਣ ਦੇ ਵਿੱਚ ਬਲਵੰਤ ਸਿੰਘ ਰਾਜੂਵਾਨੇ ਦਾ ਹੱਥ ਨਹੀਂ ਸੀ? ਗੱਲਬਾਤ ਦੇ ਦੌਰਾਨ ਬੀਬੀ ਕਮਲਦੀਪ ਕੌਰ ਕਾਫੀ ਤਹਿਸ਼ ਦੇ ਵਿੱਚ ਆ ਗਈ ਜਦੋਂ ਇਹ ਗੱਲ ਪੁੱਛੀ ਗਈ ਕਿ ਕੀ ਜਗਤਾਰ ਸਿੰਘ ਹਵਾਰਾ ਨੂੰ ਫੜਾਉਣ ਦੇ ਵਿੱਚ ਸਾਰੀ ਸੂਹ ਦੇਣ ਦੇ ਵਿੱਚ ਉਹਨਾਂ ਦਾ ਕਿੰਨਾ ਕਰ ਸੀ, ਤੇ ਗੁੱਸੇ ਚ ਆਏ ਤਾਂ ਕਮਲਜੀਤ ਫੋਨ ਛੱਡ ਕੇ ਤੁਰ ਗਿਆ। ਬਾਕੀ ਅੰਦਾਜ਼ਾ ਤੁਸੀਂ ਖੁਦ ਆਪਣੇ ਆਪ ਲਾ ਸਕਦੇ ਜੀ। ਇਸ ਗੱਲਬਾਤ ਦੇ ਵਿੱਚ ਅਜੇ ਕੁਝ ਪਲ ਪਹਿਲਾਂ ਹੀ ਮੇਰੀ ਗੱਲਬਾਤ ਹੋਈ ਹੈ, ਮੈਂ ਇਸੇ ਕਰਕੇ ਬੜੇ ਪਿਆਰ ਦੇ ਨਾਲ ਤੇ ਬੜੇ ਸਤਿਕਾਰ ਦੇ ਨਾਲ ਭੈਣ ਜੀ ਸ਼ਬਦ ਵਰਤ ਰਹੇ ਹਾਂ, ਤੇ ਜਿਹੜੇ ਉਹਨਾਂ ਨੇ ਇਕਬਾਲ ਕਰ ਰਹੇ ਨੇ ਕਿ ਯੈਸ, ਉਹਨੇ ਇਕਬਾਲ ਕੀਤਾ ਕਿ ਗੁਰਚਰਨ ਸਿੰਘ ਨੂੰ ਵੀ ਕੁੱਟਿਆ ਤੇ ਕਮਰ ਸੰਧੂ ਨੂੰ ਵੀ ਕੁੱਟਿਆ, ਕੀ ਪੰਜਾਬ ਪੁਲਿਸ ਜਾਂ ਜੇਲ੍ਹ ਵਾਲੇ ਇੱਕ ਹੋਰ ਕੇਸ ਬਲਵੰਤ ਸਿੰਘ ਰਾਜੂਵਾਲਾ ਦੇ ਉੱਤੇ ਦਰਜ ਕਰਨਗੇ? ਜੇ ਦਸਤਾਰ ਦੀ ਗੱਲ ਕੀਤੀ ਹੈ ਤੇ KPS ਗਿੱਲ ਤੇ ਬਲਵੰਤ ਸਿੰਘ ਦੀ ਮਾਫ ਕਰਨਾ ਬੇਅੰਤ ਸਿੰਘ ਦੇ ਦਸਤਾਰ ਦੀ ਗੱਲ ਕੀਤੀ ਹੈ, ਕਿਉਂਕਿ ਇਹ ਪ੍ਰੀ ਪਲੈਨ ਸੀ ਇਹਨਾਂ ਦਾ ਕਿ ਕਮਰ ਸੰਧੂ ਦੀ ਜ਼ਬਾਨ ਨੂੰ ਬੰਦ ਕੀਤਾ ਜਾਏ, ਕਿਉਂਕਿ ਗੁਰਮੀਤ ਸਿੰਘ ਪਿੰਕੀ ਨੇ ਇਹ ਗੱਲ ਆਪਣੀ ਰਿਕਾਰਡਿੰਗ ਦੇ ਵਿੱਚ ਕਹੀ ਹੈ ਕਿ ਮੈਂ ਬਲਵੰਤ ਸਿੰਘ ਰਾਜੂਵਾਲਾ ਦੇ ਸਾਹਮਣੇ ਬਹਿ ਕੇ ਇਹ ਗੱਲ ਮੰਨਣ ਨੂੰ ਤਿਆਰ ਹਾਂ ਕਿ ਯੈਸ, ਤੂੰ ਸਾਨੂੰ ਨਕਸ਼ਾ ਬਣਾ ਕੇ ਦਿੱਤਾ ਸੀ ਜਿਹਦੇ ਕਰਕੇ ਅਸੀਂ RDX ਫੜਿਆ ਤੇ ਰਾਜੂ ਕੰਟ ਨੂੰ ਜਿਹੜਾ ਅਸਲਾ ਪਿਆ ਸੀ ਉਹ ਗ੍ਰਿਫਤਾਰ ਕੀਤਾ, ਉਹਦੀ ਮੁਖਬਰੀ ਕੌਣ ਕਰ ਰਿਹਾ ਸੀ? ਉਹ ਸੀ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੂਵਾਲਾ। ਹੁਣ ਇਹ ਸਾਰੀ ਗੱਲਬਾਤ ਗੁਰਮੀਤ ਸਿੰਘ ਪਿੰਕੀ ਉਹਨਾਂ ਨੇ ਵੀ ਸੁਣੀ ਹੈ, ਕਿਉਂਕਿ ਬੀਬੀ ਕਮਲਜੀਤ ਕੌਰ ਪਿੰਕੀ ਕੈਰ ਤੋਂ ਇਲਾਵਾ ਗੱਲ ਨਹੀਂ ਸੀ ਕਰ ਰਹੀ, ਸੋ ਮੈਨੂੰ ਵੀ ਇੱਕ ਦੋ ਵਾਰੀ ਨਾਲ ਸ਼ਬਦ ਵਰਤਣਾ ਪਿਆ। ਵਪਾਰਕ ਸੰਦੇਸ਼ ਤੋਂ ਬਾਅਦ ਜਿਹੜੀ ਕੀ ਪ੍ਰਤੀਕਰਮ ਹੈ ਗੁਰਮੀਤ ਸਿੰਘ ਪਿੰਕੀ ਉਹਨਾਂ ਦਾ ਇਹ ਸਾਰੀ ਗੱਲਬਾਤ ਸੁਣਨ ਤੋਂ ਬਾਰੇ? ਇਹਨੇ ਉਚੇਚੇ ਤੌਰ ਤੇ ਕਿਹਾ ਕਿ ਉਹਨਾਂ ਦੀ ਔਕਾਤ ਕੀ ਸੀ, ਮੈਨੂੰ ਵੀ ਇਹ ਸ਼ਬਦ ਵਰਤਿਆ, ਪਰੰਤੂ ਮੈਂ ਇੱਕ ਬੀਬੀ ਹੋਣ ਦੇ ਨਾਤੇ ਜਦੋਂ ਉਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਸਾਡਾ ਫਰਜ਼ ਹੈ ਕਿ ਤੱਥ ਨੇ ਜਿਹੜੇ ਅਸਲੀ ਆ ਤਾਂ ਲੋਕਾਂ ਦੇ ਸਾਹਮਣੇ ਪਤਾ ਲੱਗੇ, ਇਹ ਨਾ ਹੋਵੇ ਕਿ ਤੁਸੀਂ ਇੱਥੋਂ ਡਾਲਰਾਂ ਦੇ ਡਾਲਰ ਕਰੋੜਾਂ ਦੇ ਕਰੋੜਾਂ ਰੁਪਈਏ ਇਕੱਠੇ ਕਰਕੇ, ਇਹ ਬੀਬੀ ਕਮਲਦੀਪ ਸਕੀ ਭੈਣ ਨਹੀਂ, ਕੌਣ ਹੈ? ਇਹਦੀਆਂ ਗੱਲਾਂ ਬਾਤਾਂ ਅੱਜ ਦੇ ਪ੍ਰੋਗਰਾਮ ਦਿਲਾਂ ਦੀ ਸਾਂਝ ਦੇ ਤੁਹਾਡੇ ਨਾਲ ਕਰਾਂਗਾ। ਵਪਾਰਕ ਸੰਦੇਸ਼ ਛੋਟਾ ਜਿਹਾ ਲੈਣ ਤੋਂ ਬਾਅਦ ਗੁਰਮੀਤ ਸਿੰਘ ਪਿੰਕੀ ਸਾਰੇ ਤੱਥ ਨੂੰ ਹਾਈਲਾਈਟ ਕਰਨ। ਗੁਰਮੀਤ ਸਿੰਘ ਜੀ, ਤੁਸੀਂ ਗੱਲਬਾਤ ਸੁਣੀ ਹੈ ਬੀਬੀ ਦੀ, ਕਿੰਨੀ ਤਹਿਸ਼ ਦੇ ਵਿੱਚ ਔਰ ਇਹ ਇਕਬਾਲ ਕਰਕੇ ਗਏ ਨੇ ਕਿ ਯੈਸ, ਉਹਨਾਂ ਨੇ ਉਹਨੂੰ ਮਾਰਿਆ, ਉਹਨੂੰ ਕੁੱਟਿਆ, ਇਹਦਾ ਮਤਲਬ ਹੈ ਵੀ ਕਮਲਦੀਪ ਇਸ ਸਾਜ਼ਿਸ਼ ਦਾ ਹਿੱਸਾ ਸੀ? ਕੀ ਕਹਿਣਾ ਚਾਹੋਗੇ ਜੀ? ਪਹਿਲਾਂ ਤਾਂ ਭਾਈ ਸਾਹਿਬ ਮੇਰੀ ਗੱਲ ਸੁਣ ਲਓ, ਇਹ ਪਿਛਲੇ 3 ਦਿਨ ਤੋਂ ਉਹ ਲਗਾਤਾਰ ਬਲਵੰਤ ਰਾਜੂਵਾਲਾ ਰਜਿੰਦਰਾ ਹਸਪੀਟਲ 'ਚ ਜਾ ਰਿਹਾ। ਜਿਸ ਦਿਨ ਉਹਨੇ ਕਿਹਾ ਵੀ ਮੈਂ ਇਸ ਗੱਲ ਨੂੰ ਸਾਰੀ ਨੂੰ ਸਰਬਸੰਮਤੀ ਨਾਲ ਮੰਨਦਾ ਕਿ ਗੁਰਮੀਤ ਸਿੰਘ ਪਿੰਕੀ ਜੋ ਕਹਿ ਰਿਹਾ ਠੀਕ ਕਹਿ ਰਿਹਾ, ਉਸ ਤੋਂ ਬਾਅਦ 2 ਦਿਨ ਉਹ ਲਗਾਤਾਰ ਫੇਰ ਉੱਥੇ ਗਿਆ ਰਜਿੰਦਰਾ 'ਚ, ਜਿਹਦਾ ਕਿ ਰਿਕਾਰਡ ਪਟਿਆਲੇ ਜੇਲ੍ਹ ਤੋਂ ਚੈੱਕ ਕੀਤਾ ਜਾ ਸਕਦਾ ਜੀ। ਔਰ ਉੱਥੇ ਉਹਨੂੰ ਫਿਰ ਪੱਤਰਕਾਰਾਂ ਨੇ ਪੁੱਛਿਆ, ਉਹ ਇੱਕ ਗੱਲ ਇਹ ਉੱਥੇ ਉਹਦੀ ਕਿਹੜੀ ਬਣਦੀ ਸੀ ਵੀ ਬਾਕੀ ਮੈਂ ਸਾਰੀ ਗੱਲ ਨਾਲ ਸਹਿਮਤ ਹਾਂ, ਜਿਹੜੀ ਬਿੰਕੀ ਨੇ ਉਹ ਗੱਲ ਕਹੀ ਆ ਉਹਦੇ ਬਾਰੇ ਮੈਂ ਸਹਿਮਤ ਨਹੀਂ, ਉਹਦੀ ਭੈਣ ਏ ਉੱਥੇ ਬੱਤੇ ਪਕਾਉਂਦੇ ਰਹੇ ਨੇ ਅੰਦਰ ਹਸਪਤਾਲ 'ਚ ਬਹਿ ਕੇ। ਹੁਣ ਤਾਂ ਮੈਨੂੰ ਇੱਥੋਂ ਤੱਕ ਇਹ ਵੀ ਲੱਗ ਰਿਹਾ ਕਿ ਜੇ ਮੈਂ ਉਹਦਾ ਅੰਦਰ ਚੱਲ ਜਾਂਦਾ ਉਹਦੇ ਨਾਲ ਤੇ ਹੋ ਸਕਦਾ ਕਿ ਉੱਥੇ ਮੇਰੇ ਵੀ ਸੱਟਾਂ ਵੱਜਦੀਆਂ। ਇਹਨਾਂ ਦੀ ਪ੍ਰੀ ਪਲੈਨਡ ਸੀਗਾ, ਬਾਕੀ ਮੈਂ ਇਹਦੀ ਕਦੇ ਅੱਜ ਤੱਕ ਸ਼ਕਲ 97 ਤੱਕ ਇਹ ਬੜੈਲ ਜੇਲ੍ਹ ਤਾਂ ਪਹੁੰਚੀ ਨਹੀਂ, ਇਹਨੂੰ 27 ਦਸੰਬਰ 1997 ਨੂੰ ਫੜਿਆ ਸੀ। ਉਹ ਫੜਨ ਦਾ ਹਾਲਾਤ ਮੈਂ ਸਾਰਾ ਤੁਹਾਡੇ ਸਾਹਮਣੇ ਜ਼ਿਕਰ ਕਰਾਂਗਾ। ਇਸ 97 ਤੱਕ ਇਹ ਬੜੈਲ ਜੇਲ੍ਹ 'ਚ ਨਹੀਂ ਸੀ ਪਹੁੰਚੀ। ਔਰ ਗੱਲ ਇਹ ਹੈ ਵੀ ਇਹ ਮੈਨੂੰ ਔਕਾਤ ਪੁੱਛਦੀ ਹੈ, ਉਹ ਇੱਕ ਸਿਪਾਹੀ ਕਾਂਸਟੇਬਲ ਸੀਗਾ ਰਾਏਕੋਟ ਦਾ, ਔਰ ਪਟਿਆਲੇ SP ਅਪਰੇਸ਼ਨ ਦੀ ਕੋਠੀ ਇਹ ਤੈਨਾਤ ਸੀਗਾ ਸੰਤਰੀ, ਤੇ ਮੈਂ ਇੱਕ ਇੰਸਪੈਕਟਰ ਹਾਂ, ਇੱਕ ਇੰਸਪੈਕਟਰ ਦੇ ਸਿਪਾਹੀ ਦੀ ਜਿਹੜੀ ਔਕਾਤ ਹੈ ਉਹ ਆਪਣੇ ਆਪ ਸ਼ਾਇਦ ਨਾ ਜਾਣਦੀ ਹੋਵੇ। ਬਾਕੀ ਜੇ ਕੈਰ ਕਹਿ ਰਹੀ ਹੈ ਇਹਦੇ ਕੋਲ ਮੇਰਾ ਕੀ ਪਰੂਫ ਹੈ ਕੈਰ ਦਾ, ਮੈਨੂੰ ਇਹ ਦੱਸੇ, ਮੈਂ ਇਹਦੇ ਖਿਲਾਫ਼ ਡੈਮੇਜ ਕੋਰਟ 'ਚ ਜਾ ਕੇ ਮਾਣਹਾਨੀ ਦਾ ਦਾਅਵਾ ਪਾਊਂਗਾ,
ਵੀ ਤੇਰੇ ਕੋਲ ਕੀ ਸਬੂਤ ਆ, ਜੇ ਸਬੂਤ ਹੈਗਾ ਤਾਂ ਪੇਸ਼ ਕਰ ਲਿਆ। ਬਾਕੀ ਭਾਈ ਸਾਹਿਬ ਹੁਣ ਸੁਣ ਲਓ, ਜਦੋਂ ਹਵਾੜਾ ਉੱਥੇ ਆਇਆ 4 ਵਜੇ ਬੱਸ ਸਟੈਂਡ ਤੇ 27 ਦਸੰਬਰ ਦੀ ਇਹ ਗੱਲ ਆ 1995 ਦੀ, 6-7 ਫੁੱਟ ਇਹ ਬਲਵੰਤ ਰਾਜੋਵਾਲਾ ਤੋਂ ਪਿੱਛੇ ਸੀ। ਇਹ ਪਟਿਆਲੇ ਦਾ ਸਿਪਾਹੀ ਸੀ, ਅਸੀਂ ਇਹਨੂੰ ਸ਼ਕਲ ਤੋਂ ਨਹੀਂ ਪਛਾਣਦੇ। ਪਟਿਆਲੇ ਦਾ ਇੱਕ ਇੰਸਪੈਕਟਰ, ਉਹਦਾ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਫਿਰ ਅੱਗੇ ਦੁਸ਼ਮਣੀਆਂ ਵਧਦੀਆਂ ਨੇ। ਉਹ ਇੰਸਪੈਕਟਰ ਉੱਥੇ ਆ ਗਿਆ, ਜਦੋਂ ਇਹਨੂੰ ਜੱਫਾ ਵੱਜ ਗਿਆ ਹਵਾਰੇ ਨੂੰ ਫੜ ਲਿਆ, ਤੇ ਉਹ ਬਲਵੰਤ ਰਾਜੋਵਾਲੇ ਨੂੰ ਕਹਿੰਦਾ ਭਾਈ ਸਾਹਿਬ ਆ ਜਾ ਸਾਹਮਣੇ ਹਲਵਾਈ ਦੀ ਦੁਕਾਨ ਚ ਵੜ ਜਾਈਏ, ਇੱਥੇ ਕੰਮ ਖਰਾਬ ਲੱਗਦਾ ਮੈਨੂੰ। ਇਹ ਚੁੱਪ ਕਰਕੇ ਉਹਦੇ ਹਲਵਾਈ ਦੀ ਦੁਕਾਨ ਚ ਵੜ ਗਿਆ। ਇਹਦੇ ਕੋਲ ਪਿਸਤੌਲ ਵੀ ਸੀ, ਸਾਇਲੈਂਟ ਦਾ ਕੈਪਸੂਲ ਵੀ ਸੀਗਾ। ਨਾ ਇਹਦੇ ਤੋਂ ਪਿਸਤੌਲ ਨਿਕਲਿਆ ਤੇ ਨਾ ਸਾਇਲੈਂਟ ਦਾ ਕੈਪਸੂਲ ਨਿਕਲਿਆ। ਉਹਨਾਂ ਨੇ ਜਿਵੇਂ ਬਿੱਲੀ ਦਾ ਬੱਚਾ ਮਰੋੜੀ ਜਾਣਾ, ਫੜ ਕੇ ਇਹਨੂੰ ਝੋਲੇ ਚ ਪਾ ਲਿਆ। ਹੁਣ ਉਹ ਵੀ ਗੱਲ ਇਹਦੀ ਭੈਣ ਕਹਿੰਦੇ ਵੀ ਮੈਂ ਝੂਠ ਬੋਲਦਾ, ਉੱਥੇ ਇਹਦੇ ਕੋਲ ਸਾਇਲੈਂਟ ਵੀ ਸੀ, ਪਿਸਤੌਲ ਵੀ ਸੀਗੀ। ਚੱਕ ਕੇ ਇਹਨੂੰ 5 ਮਿੰਟਾਂ ਦੇ ਨਾਲ ਝੋਲੇ ਚ ਪਾ ਕੇ ਉੱਥੇ ਪਟਿਆਲੇ ਲੈ ਗਏ। ਗੱਲਾਂ ਤਾਂ ਬਲੀਆਂ ਕਰਨੀਆਂ ਆਸਾਨ ਨੇ। ਮੈਂ ਅੱਜ ਵੀ ਕਹਿੰਦਾ ਜੇ ਉਹ ਅੰਮ੍ਰਿਤਧਾਰੀ ਸਿੱਖ ਹੈ ਤੇ ਉਹ ਚੱਕੇ ਗੁਰੂ ਗ੍ਰੰਥ ਸਾਹਿਬ ਆਪਣੇ ਸਿਰ ਤੇ, ਵੀ ਮੈਂ ਪੀਕੀ ਨੂੰ ਨਹੀਂ ਸੀ ਬੁਲਾਇਆ, ਵਿਕਰਮਜੀਤ ਸਿੰਘ ਬਿੱਲਾ ਖਮਾਣੋ ਇਹਦੇ ਰਾਜ ਦੇ ਚੱਕੀ ਚ ਨਹੀਂ ਸੀ ਰਹਿੰਦਾ, ਉਸ ਗੱਲ ਨੂੰ ਵੀ ਮੁੱਕਰੇ। ਫਿਰ ਮੈਂ ਉਹ ਸਾਡੇ ਸਾਹਮਣੇ ਪੇਸ਼ ਕਰਾਂਗਾ ਸਿਪਾਹੀ ਜਿਹਨੂੰ ਵੀ ਨਾ ਡਿਸਮਿਸ ਕਰਾਇਆ, ਜਿਹਦੇ ਬੱਚੇ ਅੱਜ ਰੁੜਦੇ ਨੇ, ਠੀਕ ਹੈ। ਉਸ ਤੋਂ ਬਾਅਦ ਇੱਕ ਜਨਾਨੀ ਵਿਚਾਰੀ ਅੰਬਾਲੇ ਦੇ ਕੋਲ ਲੇਡੀ ਹੈ, ਉਹਨੇ ਇਹਨਾਂ ਨੂੰ ਇੱਕ ਜੈਕਟ ਸਿਊ ਕੇ ਦਿੱਤੀ ਸੀ। 7 ਸਾਲ ਇਹਨਾਂ ਨੇ ਉਹਦੇ ਬੜੈਲ ਜੇਲ੍ਹ 'ਚ ਇਸੇ ਗੱਲ 'ਚ ਲਵਾ ਤੇ ਵੀ ਇਹਨੇ ਜੈਕਟ ਸਿਊ ਕੇ ਦਿੱਤੀ ਸੀਗੀ ਜਿਹਦੇ 'ਚ ਬਰੂਦ ਪਾਇਆ ਗਿਆ ਸੀ। ਗੱਲਾਂ ਕਰਨੀਆਂ, ਮੈਂ ਗੱਲਾਂ ਕਰਨੀ ਗਿਆ ਸੀ, ਮੈਂ ਕੋਈ ਮੇਲਾ ਦੇਖਣ ਨਹੀਂ ਸੀ ਗਿਆ ਪਟਿਆਲੇ। ਇਹਨਾਂ ਦਾ ਰੰਗ ਉੱਡ ਗਿਆ ਵੀ ਉਹ ਤਾਂ ਆ ਗਿਆ ਨਾਲ, ਹੁਣ ਤੁਹਾਨੂੰ ਆ ਗਏ, ਹੁਣ ਜਾਣਾ ਕਿੱਧਰ ਨੂੰ ਹੈ। ਤੇ ਉਹਨਾਂ ਨੇ ਚੱਕ ਕੇ ਦੇਖਿਆ ਜੋ ਉੱਥੋਂ ਬਈ ਉਹਦੇ ਇਹਨਾਂ ਨੇ ਸ੍ਰੀ ਸਾਹਿਬ ਕੱਢ ਕੇ, ਸ੍ਰੀ ਸਾਹਿਬ ਜੀ ਉਹਦੇ ਢਿੱਡ 'ਚ ਵੱਜ ਜਾਂਦੀ। ਉਹ ਵਿਚਾਰਾ ਬਜ਼ੁਰਗ ਬੰਦਾ, ਤੁਸੀਂ ਮੈਨੂੰ ਦੱਸੋ ਕਿਹੜੀ ਲੜਾਈ ਵਾਲੀ ਗੱਲ ਸੀਗੀ ਇਹਦੇ 'ਚ। ਫਿਰ ਇਹਦਾ ਜੀਜਾ ਜਿਹੜਾ ਬਲਜੀਤ ਆ, ਉਹ ਉਹਨੂੰ ਉੱਧਰ ਲੈ ਕੇ ਗਿਆ। ਹੁਣ ਉੱਥੇ ਸਾਰੀਆਂ ਐਂਟਰੀਆਂ ਉਹਦੀਆਂ ਹੋਈਆਂ। ਉਹ ਜੀ ਪਿੰਕੀ ਨਾਲ ਗਿਆ, ਉਹ ਜੀ ਪਿੰਕੀ ਨਾਲ ਗਿਆ, ਮੇਰੇ ਨਾਲ ਕਾਹਦਾ ਗਿਆ, ਮੇਰੇ ਨਾਲ ਕੀ ਸੰਬੰਧ ਉਸ ਗੱਲ ਦਾ ਭਾਈ। ਸਵੇਰ ਦੇ ਜੇਲ੍ਹ ਮਹਿਕਮੇ ਵਾਲੇ ਮੇਰੇ ਖਿਲਾਫ ਜੋ ਬਿਆਨ ਲਿਖੀ ਜਾਂਦੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਇਹ ਸਾਰੀ ਇਹਨਾਂ ਦੀ ਬਲੈਨਿੰਗ ਹੈ, ਮੈਨੂੰ ਅੰਦਰ ਦੇਣ ਨੂੰ ਫਿਰਦੇ, ਹੋਰ ਕਹਾਣੀ ਤਾਂ ਕੋਈ ਨਹੀਂ। ਜੇ 20 ਸਾਲ ਉਹਦੇ ਜੇਲ੍ਹ 'ਚ ਕੱਟੇ ਨੇ ਤੇ ਉਹ ਗੱਲ ਸੁਣੋ, 97 ਜੋ ਉਹਦੀ ਹਾਲਤ ਸੀ, ਇੱਕ ਭੇਡ ਨਾ ਜਿਹੜੀ ਥਾਣੇ ਦੇ ਅੱਗੋਂ ਲੰਘ ਜੇ, ਉਹ ਦੂਜੀਆਂ ਭੇਡਾਂ 'ਚ ਲੜਦੀ, ਕਹਿੰਦੀ ਮੈਂ ਤਾਂ ਥਾਣੇ ਦੇ ਅੱਗੋਂ ਆਈ ਹਾਂ। ਉਹਨੂੰ 20 ਸਾਲ ਹੋ ਗਏ, ਉਹ ਇੱਕ ਚੋਰ 10 ਮਹੀਨੇ ਜੇਲ੍ਹ 'ਚ ਰਹੇ, ਉਹ ਹਾਈਕੋਰਟ ਦਾ ਵਕੀਲ ਬਣ ਜਾਂਦਾ। ਗੱਲਾਂ ਤੁਸੀਂ ਕਿਹਦੇ ਨਾਲ ਕਰਦੇ ਹੋ? ਇਹਦੇ ਕੋਲ ਕੀ ਸਬੂਤ ਆ ਮੇਰਾ? ਮੈਨੂੰ ਦੱਸੇ, ਮੈਂ ਚੰਗੀ ਇੱਕ ਫੈਮਿਲੀ ਨੂੰ ਬਿਲੋਂਗ ਕਰਦਾ, ਇਹਦੇ ਨਾਲ ਅੱਜ ਵੀ ਚੰਗਾ ਹੋਊਂਗਾ। ਉਹ ਇੱਕ ਸਿਪਾਹੀ ਸੀ ਬਲਵੰਤ ਰਾਜੋਵਾਲਾ, ਹੋਰ ਕੀ ਦੱਸੋ ਮੈਨੂੰ ਕੀ ਸੀਗਾ ਉਹ? ਤੇ ਇੱਕ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਮੈਨੂੰ ਆਪਣੇ ਭਰਾ ਦੇ ਉੱਤੇ ਇਸ ਗੱਲ ਦਾ ਮਾਣ ਹੈ। ਇਹਦਾ ਮਤਲਬ ਇਹ ਹੋਇਆ ਕਿ ਬੀਬੀ ਕਮਲਦੀਪ ਕੌਰ ਦੀ ਪਲਾਨਿੰਗ ਸੀ ਉੱਪਰ ਵਾਲਿਆਂ ਨਾਲ ਮਿਲ ਕੇ ਕਿ ਕੰਵਰ ਸੰਧੂ ਨੂੰ ਜੇਲ੍ਹ ਦੇ ਵਿੱਚ ਬੁਲਾ ਕੇ, ਜੇ ਉਹ ਕਹਿ ਰਹੀ ਹੈ ਕਿ ਗੁਰਮੀਤ ਪਿੰਕੀ ਨਾਲ ਕਿਉਂ ਨਹੀਂ ਹੈ, ਉਹਨੂੰ ਪਤਾ ਕਿ ਨਾਲ ਆਇਆ, ਉਹਦੇ ਘਰ ਵਾਲਾ ਨਾਲ ਹੈ, ਉਹਨੂੰ ਪਤਾ, ਦੇ ਨੋ ਐਵਰੀ ਸਿੰਗਲ ਥਿੰਗ, ਪਰ ਇਸ ਗੱਲ ਨੂੰ ਕਿਉਂ ਮੁੱਕਰ ਰਹੇ ਨੇ ਕਿ ਗੁਰਮੀਤ ਪਿੰਕੀ ਨਹੀਂ ਆਇਆ? ਜਦੋਂ ਇਸ ਗੱਲ ਦਾ ਪਤਾ ਲੱਗਿਆ ਗੁਰਮੀਤ ਪਿੰਕੀ ਆ ਗਿਆ, ਰਿਕਾਰਡਿੰਗ ਹੋਣੀ ਹੈ। ਗੇਟ ਤੋਂ ਮੈਨੂੰ ਸਾਹਮਣੇ ਅੰਦਰ ਵੜਦੇ ਦੇਖਿਆ, ਇਹ ਸਾਹਮਣੇ ਉੱਥੇ ਗੇਟ ਦੇ ਕੋਲ ਖੜਾ ਸੀ, ਇਹਨੇ ਬਿਲਕੁਲ ਜਦੋਂ ਮੈਨੂੰ ਦੇਖਣ ਤੋਂ ਬਾਅਦ ਹੀ ਇਹਨਾਂ ਦੇ ਰੰਗ ਉੱਡੇ ਨੇ ਵੀ ਉਹ ਤਾਂ ਆ ਗਿਆ। ਹੁਣ ਜਿਹੜੀ ਇਹ 2010 ਵਾਲੀ ਗੱਲ ਕਰ ਰਹੀ ਹੈ ਨਾ, ਇੱਕ ਹੋਰ ਸੁਣ ਲਓ। ਰੰਧਾਵਾ ਗੁਰਦਾਸਪੁਰ ਦਾ ਇੱਕ ਪਟਿਆਲੇ ਜੇਲ੍ਹ ਸੀਗਾ, ਉਹ ਰੰਧਾਵਾ ਜਾ ਕੇ ਉਹਨੂੰ ਮਿਲਿਆ, ਕਹਿੰਦਾ ਯਾਰ ਆਓ ਜੀ, ਮੈਂ ਤੁਸੀਂ ਆ ਗਏ, ਸੇਵਾ ਦੱਸੋਗੇ ਸਾਨੂੰ ਜੋ ਕੋਈ ਚੀਜ਼ ਵਾਸਤੇ ਚਾਹੀਦੀ ਹੈ। ਰੰਧਾਵਾ ਕਹਿੰਦਾ ਅਸੀਂ ਸਾਨੂੰ ਮੋਟਰ ਲਵਾ ਦਈਏ ਉਰੇ। ਇਹ ਕਹਿੰਦਾ ਨਹੀਂ ਜੀ, ਅਗਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਮਿਲੇ। ਉਹ ਕਹਿੰਦਾ ਵੀ ਇੱਥੇ ਇੱਕ ਇੰਸਪੈਕਟਰ ਹੈ, ਬੜਾ ਮਾੜਾ ਹੋਇਆ, ਆਪਾਂ ਇਹਦਾ ਕੋਈ ਸੋਚੀਏ। ਇਹਨੇ ਬਲਵੰਤ ਰਾਜੋ ਆਣੇ ਨੇ ਰੰਧਾਵੇ ਨੂੰ ਇਹ ਕਹਿੰਦਾ, ਉੱਥੇ 10 ਬੰਦੇ ਅਜੇ ਵੀ ਉਹ ਜੇਲ੍ਹ 'ਚ ਬੈਠੇ ਨੇ, ਜਿੱਥੇ ਇਹਦਾ ਹੱਥ ਆ, ਨਾਲ ਹੀ ਲਾਇਬ੍ਰੇਰੀ ਹੱਥ ਆ, ਸਾਡੇ ਪੁਲਿਸ ਵਾਲੇ ਬੈਠੇ ਉੱਥੇ। ਇਹ ਕਹਿੰਦਾ ਵੀ ਮੇਰਾ ਉਹਦੇ ਬਹੁਤ ਆਸਾਨ ਕੀਤਾ ਬੰਦੇ ਨੇ ਜ਼ਿੰਦਗੀ 'ਚ, ਤੇ ਉਹਦੇ ਬਾਰੇ ਮੇਰੇ ਨਾਲ ਕੋਈ ਗੱਲ ਨਹੀਂ ਕਰਨੀ, ਮੈਂ ਆਪੇ ਮੋਟਰ ਲਾ ਲੂੰਗਾ ਬਾਹਰ ਹੋ ਜਾਈ। ਉਹ ਹੁਣ ਰੰਧਾਵਾ ਵੀ ਝੂਠਾ, ਅਸੀਂ ਸਾਰੇ ਝੂਠੇ ਹਾਂ। ਇਹ ਇਕੱਲਾ ਇੱਕ ਜੇ ਭਾਈ ਮੇਰੀ ਗੱਲ ਸੁਣ, ਏਡੀ ਵੱਡੀ ਤੂੰ ਗੱਲ ਕੀਤੀ ਹੈ ਜਿਹੜੀ ਤੂੰ ਕਹਿੰਦਾ, ਹੁਣ ਮੈਂ ਉਹ ਵੀ ਫੋਨ ਖੋਲਾਂ ਸਾਰੇ ਜਿਹੜੇ ਬੰਬ ਵਾਲੇ ਵੀ ਖਿਲਾਉਣੇ ਨੇ ਮੈਥੋਂ, ਮੈਂ ਉਹ ਵੀ ਖੋਲ ਦੂੰਗਾ ਸਾਰੇ, ਆਉਂਦੇ ਮੈਨੂੰ ਸਾਰੀ ਗੱਲ, ਗੱਲ ਮੇਰੇ ਨਾਲ ਕਰੋ ਦਲੀਲ ਨਾਲ, ਠੀਕ ਹੈ ਦਲੀਲ। ਉਹ ਸਿਆਣੇ ਬਿਆਣੇ ਬੰਦੇ ਨੂੰ ਕਹਿੰਦਾ ਜੀ ਮੈਨੂੰ ਜੇ ਜੀ ਉਹਦੀ ਭੈਣ ਹੋਈ ਜੀ, ਮੈਨੂੰ ਸੱਦਿਆ, ਇਹਨਾਂ ਨੇ ਉਹਦਾ ਹਾਲ ਕੀ ਕੀਤਾ ਅੰਦਰ ਜਾ ਕੇ, ਉਹ ਤਾਂ ਮੈਨੂੰ ਪਤਾ। ਉਹਨੂੰ ਮੈਂ ਫੇਰ ਕਿਹਾ ਚੱਲ ਭਾਈ ਰਜਿੰਦਰ ਹਸਪਤਾਲ ਮੇਰੇ ਨਾਲ ਚੱਲ, ਮੈਂ ਤੇਰਾ ਇਲਾਜ ਕਰਾਉਣਾ, ਉੱਥੇ MLR ਕਟਾ ਕੇ ਇਹਨਾਂ ਦੇ ਪਰਚਾ ਦਰਜ ਕਰਾਈਏ ਵੀ ਇੱਕ ਸਾਜਿਸ਼ ਤਹਿਤ ਸਾਨੂੰ ਬੁਲਾ ਕੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਉਹੀ ਉਹ ਜੇਲ੍ਹ ਪ੍ਰਸ਼ਾਸਨ ਜਿਹੜਾ ਅੱਜ ਕੀ ਕਹਿ ਰਿਹਾ, ਇਹ ਕੋਈ ਚਾਲ ਸੀ ਪਿੰਕੀ ਦੀ, ਪਿੰਕੀ ਦੀ ਕਾਹਦੀ ਚਾਲ ਸੀ ਬਈ? ਇਹ ਵੀ ਇੱਥੇ ਹੀ ਰਹਿੰਦਾ ਸੀ 2010, 3 ਸਾਲ ਇਹ ਵੀ ਉੱਥੇ ਰਿਹਾ, ਮੈਂ ਵੀ ਉੱਥੇ ਗੁਰਦੁਆਰੇ, ਅਸੀਂ ਰੋਜ਼ ਮਿਲਦੇ, ਜਿਹੜੀ ਚਾਲ ਸੀ ਮੇਰੇ ਨਾਲ ਕੱਢ ਦਿੰਦਾ ਉੱਥੇ ਚਾਲ, ਤੇ ਹੁਣ ਮੈਂ ਮਰ ਗਿਆ ਸੀ, ਮੈਂ ਜਿਉਂਦਾ ਹੀ ਹਾਂ।
ਇਹਦੇ ਚ ਪਿੰਕੀ ਜੀ ਥੋੜਾ ਜਿਹਾ ਦੱਸੋਗੇ ਕਿ ਇਹ ਬੀਬੀ ਕਮਲਦੀਪ ਕੌਣ ਹੈ, ਇਹਦੀ ਰਿਸ਼ਤੇਦਾਰੀ ਕੀ ਹੈ, ਕੋਈ ਥੋੜਾ ਬਹੁਤ ਹੈ ਇਸ ਬਾਰੇ ਗਿਆਨ? ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ, ਪਰ ਦੇਖੋ ਜਿਹੜਾ ਬੰਦਾ ਹੁਣ ਗੱਲਾਂ ਹੋਰ ਹੀ ਕਰੀਏ, ਮੈਨੂੰ ਇਹਨਾਂ ਦਸ ਦਸ ਫੋਨ ਜਾਂਦੇ ਸੀ ਰੋਜ਼, ਬਿੱਲਾ ਮਰ ਗਿਆ ਅੱਜ, ਅਖੇ ਜੀ ਉਹਦੀ ਤਨਖਾਹ ਬੰਦ ਹੋ ਗਈ, ਉਹਦੀ ਤਨਖਾਹ ਖੜਾ ਦੋ, ਉਹਦੇ ਪਿਓ ਨੇ ਏਟੀਐਮ ਚ ਉਹਦੀ ਤਨਖਾਹ, ਮੈਂ ਹੁਣ ਉਸ ਬੰਦੇ ਦਾ ਨਾਮ ਵੀ ਦੱਸੂਗਾ ਜਿਹਨੂੰ ਮੈਂ ਕਹਿ ਕੇ ਇਹਦੀ ਤਨਖਾਹ ਖੜਾਈ ਹੈ। ਜੀ ਜ਼ਰੂਰ ਜੀ ਦੱਸੋ ਜਿਹੜੀਆਂ ਗੱਲਾਂ ਬਾਤਾਂ ਨੇ, ਕਿਉਂਕਿ ਬੀਬੀ ਕਮਲਦੀਪ ਕੌਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉੱਥੇ ਜੇਲ੍ਹ ਦੇ ਵਿੱਚ ਬੁਲਾ ਕੇ ਕਮਰ ਸਿੰਧ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ, ਇਹਦਾ ਮਤਲਬ ਹੈ ਵੀ ਮੀਡੀਆ ਦੇ ਉੱਤੇ ਹਮਲਾ ਹੈ, ਸੱਚ ਬੋਲਣ ਦੇ ਉੱਤੇ ਹਮਲਾ ਹੈ। ਜੇ ਕਿਤੇ ਕਮਰ ਸਿੰਘ ਸਾਰੀਆਂ ਗੱਲਾਂ ਤੁਹਾਡੇ ਨਾਲ ਨਾ ਕਰਦੇ, ਕਮਲਦੀਪ ਕੌਰ ਨੂੰ ਕਹੇ ਵੀ ਮੇਰੀ ਗੱਲ ਸੁਣੋ, ਕਮਲਦੀਪ ਕੌਰ ਨੂੰ ਕਹੋ ਵੀ ਆਪਣੇ ਭਰਾ ਦੇ ਤੈਨੂੰ ਬੜਾ ਮਾਣਾ, ਉਹਨੂੰ ਕਹੇ ਚੱਕੇ ਗੁਰੂ ਗ੍ਰੰਥ ਸਾਹਿਬ ਜੀ, ਇਹ ਪਿੰਕੀ ਨੂੰ ਨਹੀਂ, ਮੈਂ ਸ਼ਰਮੇ ਨੂੰ ਲੈ ਕੇ ਆ ਜੂਗਾ ਸੁਪਰਡੈਂਟ ਜੇਲ੍ਹ ਨੂੰ, ਉੱਥੇ ਜਿੱਥੇ ਕਮਰੇ 'ਚ ਮਿਲੇ ਆ। ਫਿਰ ਕਹਿੰਦੇ ਜੀ ਉਹਨੇ ਮੁਲਾਕਾਤ ਲਿਖਾਈ ਹੋਣੀ ਚਿੱਠੀ, ਉਹ 97 ਦੀ 18 ਸਾਲ ਦੀ ਚਿੱਠੀ, ਤਾਂ ਮੈਂ ਆਪਣੀ ਕੋਈ ਰਿਸ਼ਤੇਦਾਰੀ ਨਹੀਂ ਸਾਂਭ ਕੇ ਰੱਖੀ, ਇਹਦੀ ਚਿੱਠੀ ਮੈਨੂੰ ਕਿੰਨੀ ਕੁ ਇੰਪੋਰਟੈਂਟ ਸੀਗੀ ਸਾਂਭਣੀ। ਉਹ ਜਿਹੜੇ ਬੰਦੇ ਚਾਰਾਂ ਨੂੰ ਮੈਂ ਅੱਗੋਂ ਜਾ ਕੇ ਦੱਸਿਆ ਵੀ ਆਹ ਕਹਾਣੀ ਹੈ, ਉਹ ਚਾਰੋਂ ਜਿਉਂਦੇ ਨੇ, ਉਹ ਵਰਤਾ ਨਹੀਂ ਗਏ ਉੱਥੇ, ਮੈਂ ਉਦੋਂ ਕਿਹਦਾ ਨਾਂ ਲਿਆ, ਉਹ ਵੀ ਸਭ ਤੋਂ ਸੀਗੀ। ਮੈਂ ਇਹ ਗੱਲ ਚਿੱਠੀ ਨੰਗੀ ਕਰ ਲੂੰਗਾ, ਔਰ ਜਿਹਨੂੰ ਇਹ ਚਿੱਠੀਆਂ ਲਿਖ ਕੇ ਉੱਥੇ ਰੋਜ਼ ਪ੍ਰੈਸ ਨੋਟ ਦਿੰਦੇ ਰਹੇ ਨੇ, ਉਹਦਾ ਬੇੜਾ ਕਰਕੇ ਇਹਨਾਂ ਨੇ ਕਰਤਾ, ਉਹ ਡਿਸਮਿਸ ਹੋ ਗਿਆ, ਉਹ ਅੰਦਰ ਰਿਹਾ ਜੇਲ੍ਹ 'ਚ ਮਲਿੰਡੇ, ਉੱਥੇ ਪਰਚਾ ਹੋਇਆ, ਮੈਂ ਫੇਰ ਕਢਾ ਕੇ ਕਦੇ ਨੂੰ ਤੁਹਾਨੂੰ ਭੇਜਦਾ ਹਾਂ। ਜੇ ਫਿਰ ਅਸੀਂ ਤਾਂ ਸਾਰੇ ਝੂਠੇ ਹਾਂ, ਮੈਂ ਕਵਰ ਸੰਧੂ ਭੋਲਾ ਆਦਮੀ ਹੈ, ਮੈਂ ਉਹਨੂੰ ਗੱਲ ਸਮਝਾਈ ਸੀ, ਮੈਂ ਕਿਹਾ ਭਾਈ ਸਾਹਿਬ ਆਪਣਾ ਜੇਲ੍ਹ 'ਚ ਜਾਣ ਦੀ ਕੋਈ ਤੁੱਕ ਨਹੀਂ ਬਣਦੀ, ਰੱਬ ਦਾ ਵਾਸਤਾ, ਜੇ ਇਹਨਾਂ ਨੂੰ ਕਹੋ ਵੀ ਜਿਹੜੀ ਤੂੰ ਆਪਣੇ ਭਰਾ ਦੀ ਚਿੱਠੀ ਲਾਉਣੀ ਹੈ, ਉਹਨਾਂ ਦਾ 25 ਸੈਕਟਰ ਦਫ਼ਤਰ ਹੈ, ਮੈਂ ਵੀ ਉੱਥੇ ਫ੍ਰੀ ਮੀਡੀਆ 'ਚ ਆਮ ਜਾਂਦਾ, ਅਤੇ ਮੈਂ ਕਿਹਾ ਉੱਥੇ ਵਾਜਰ ਮੇਰੇ ਨਾਲ ਸਵਾਲ ਕਰ, ਮੈਂ ਉਸ ਗੱਲ ਦਾ ਜਵਾਬ ਦਊਂਗਾ। ਜੇ ਐਡੀ ਇਹ ਭੈਣ ਸੀਗੀ 95 ਦਾ ਫੜਿਆ, ਉਹ 97 ਤੱਕ ਮੈਨੂੰ ਕੈਂਟਰੀ ਦਾ ਦਿਖਾਏ ਬੜਾ ਜੇਲ੍ਹ 'ਚ, ਵੀ ਮੈਂ ਉੱਥੇ ਜਾਂਦੀ ਰਹੀ ਹੈ ਗੱਲਾਂ ਕਰਦੀ, 95 ਤੋਂ ਲੈ ਕੇ 97 ਤੱਕ ਕੋਈ ਐਂਟਰੀ ਨਹੀਂ। ਮੈਂ ਕਿਹਾ ਜੀ ਜੋ ਕਹੋਗੇ ਦਿਆਂਗਾ, ਹੋਰ ਦੱਸੋ। ਅੱਛਾ ਇੱਕ ਮਿੰਟ ਦੱਸੋ ਇਹਦੇ ਨਾਲ ਨਾਲ, ਇੱਕ ਮਿੰਟ ਕਿ ਜਿਹੜੀ ਜੇਲ੍ਹ ਦੀ ਵੀਡੀਓ ਹੈ, ਸਰਵੇਲੈਂਸ ਵੀਡੀਓ, ਇੰਨੇ 24 ਘੰਟੇ ਵੀ ਨਹੀਂ ਹੋਏ, ਕੁਝ ਘੰਟਿਆਂ ਦੇ ਵਿੱਚ ਹੀ ਜੇਲ੍ਹ ਦੀ ਸਰਵੇਲੈਂਸ ਵੀਡੀਓ, ਜਦੋਂ ਕਮਰ ਸੰਧੂ ਹੋਣਾ ਦੀ ਰਿਕਾਰਡਿੰਗ ਯੂਟਿਊਬ ਬਾਹਰ ਆਉਂਦੀ ਹੈ, ਜੇਲ੍ਹ ਦੀ ਸਰਵੇਲੈਂਸ ਵੀਡੀਓ ਬਾਹਰ ਕਿਵੇਂ ਆ ਗਈ ਪਬਲਿਕ ਮੀਡੀਆ ਦੇ ਵਿੱਚ? ਉਹ ਸਵੇਰ ਦਾ ਉੱਥੇ DIG ਜਾਖੜ ਬੈਠਾ, ਉਹੀ ਜਾਖੜ ਹੈ ਜਦੋਂ ਕਹਿੰਦੇ ਸੀ ਵੀ ਇਹਨੂੰ ਸੈਸ਼ਨ ਜੱਜ ਤੋਂ ਇੱਥੇ ਫਾਂਸੀ ਦੀ ਵਾਰੰਟ ਜਾਰੀ ਕੀਤਾ ਸੀ ਜਾਖੜ ਬਾਅਦ ਸੁਪਰਡੈਂਟ ਐਟ ਟਾਈਮ ਜੇਲ੍ਹ 'ਚ, ਮੈਂ ਵੀ ਉੱਥੇ ਹੀ ਸੀ, ਤੇ ਉਹ ਕਹਿੰਦੇ ਵੀ ਸਾਡੇ ਕੋਲ ਤਾਂ ਜੀ ਉਹ ਬੰਦਾ ਹੈ ਨੀ ਜਿਹਨੇ ਫਾਂਸੀ ਲਾਉਣੀ ਆ, ਉਹ ਜੱਖ ਨੂੰ ਕਹਿੰਦੇ ਫਿਰ ਲੱਕੜੀ ਦੱਬਣੀ ਆ, ਤੂੰ ਦੱਬਦੀ, ਇਹ ਕਹਿੰਦਾ ਜੀ ਮੇਰਾ ਰਿਜ਼ਾਈਨ ਲੈ ਲਓ, ਮੈਂ ਤਾਂ ਨੌਕਰੀ ਨਹੀਂ ਕਰਨੀ ਆ ਲੋ। ਉਹ ਕਰੋ 9 ਵਜੇ ਤੋਂ ਲੈ ਕੇ 8 ਵਜੇ ਤੱਕ ਉਹ ਜੇਲ੍ਹ 'ਚ ਉੱਥੇ ਬੈਠਾ, ਤਾਂ ਮੇਰੇ ਖਿਲਾਫ਼ ਪ੍ਰੈਨਿੰਗਾਂ ਕਰ ਰਿਹਾ, ਬਿਆਨ ਲਿਖ ਰਿਹਾ, ਫਲਾਣਾ ਹੈ ਜੀ ਧਮਕਾਣਾ ਹੈ। ਉਹ ਕਵਰ ਸੰਧੂ ਨੇ ਰਜਿਸਟਰ 'ਚ ਆਪਣਾ ਅੰਗੂਠਾ ਲਾਇਆ, ਉਹ ਰਜਿਸਟਰ ਦੀ ਜੇ ਇਹਨਾਂ ਨੂੰ ਫੇਰ ਵੀ ਕੋਈ ਪ੍ਰੋਬਲਮ ਹੋਈ, ਉਹਦੀ ਫੋਟੋ ਵੀ ਹੈਗੀ, ਮੈਂ ਉਹ ਵੀ ਪੇਸ਼ ਕਰ ਦੂੰਗਾ। ਮੈਂ ਜਿਹੜੀ ਮੁਲਾਕਾਤ ਰਖਾਈ ਹੈ, ਮੈਂ ਅੰਗੂਠਾ ਲਾਇਆ ਉੱਥੇ, ਮੈਂ ਵੀ ਉੱਥੇ ਰਜਿਸਟਰ 'ਚ ਮਿਲਣ ਗਿਆ। ਫਿਰ ਅਸੀਂ ਕਾਹਦੀ ਪਲੈਨਿੰਗ ਕਰਦੇ ਜੀ? ਪਲੈਨਿੰਗ ਤਾਂ ਇਹਨਾਂ ਨੇ ਕੀਤੀ ਜਿਹਨਾਂ ਨੇ ਸਾਨੂੰ ਬੁਲਾਇਆ ਉੱਥੇ, ਅਸੀਂ ਉਹਨਾਂ ਨੂੰ ਸੱਦਾ ਦੇਣ ਗਏ ਸੀ। ਗੱਲਾਂ ਹੁਣ ਇਹ ਆ ਵੀ ਉਹ 20 ਸਾਲ ਹੋ ਗਿਆ ਜੇਲ੍ਹ 'ਚ ਜੀ ਜਿੰਦਾ ਸੀ, ਸਾਰਾ ਕੁਛ ਮੈਨੂੰ ਇਹਨਾਂ ਗੱਲਾਂ ਦਾ ਸਭ ਕੁਛ ਆਉਂਦਾ, ਜੋ ਜੋ ਇਹਨਾਂ ਨੇ ਪਲੈਨਿੰਗ ਰਜਿੰਦਰਾ ਹਸਪਤਾਲ 'ਚ ਕੀਤੀ ਹੈ, ਮੈਂ ਤੁਹਾਨੂੰ ਉਹ ਵੀ ਦੱਸ ਦੂੰ। ਨਹੀਂ ਜ਼ਰੂਰ ਜੀ, ਕਿਉਂਕਿ ਅੱਜ ਜੋ ਕੁਛ ਹੋਇਆ ਮੀਡੀਆ ਦੇ ਉੱਤੇ ਹਮਲਾ ਹੋਇਆ, ਤੇ ਕੱਲ ਨੂੰ ਇਹਦਾ ਮਤਲਬ ਹੈ ਕੋਈ ਵੀ ਵਿਅਕਤੀ ਹੀਆ ਨਹੀਂ ਕਰੇਗਾ ਸੱਚ ਬੋਲਣ ਦਾ, ਇਹਦਾ ਮਤਲਬ ਜਿਹੜਾ ਮਰਜ਼ੀ ਚਾਹੇ ਤੇ ਉਹ ਜਾ ਕੇ ਜਿਹਨੂੰ ਮਰਜ਼ੀ ਜਾ ਕੇ ਕੁੱਟ ਲਵੇ, ਜਿਹਨੂੰ ਮਰਜ਼ੀ ਮਾਰ ਲਵੇ, ਜਿਹਦੀ ਬੇਇੱਜ਼ਤੀ ਕਰ ਦੇਵੇ। ਜੇ ਮੈਂ ਅੰਦਰ ਚੱਲ ਜਾਂਦਾ, ਉਹਨੇ ਸ਼੍ਰੀ ਸਾਹਿਬ ਕੱਢ ਕੇ 2 ਵਾਰ ਕੀਤੇ ਮੇਰੇ ਵਾਰ ਹੁੰਦਾ, ਤੇ ਫਿਰ ਇਹਦਾ ਮਤਲਬ ਸਾਨੂੰ ਦੋਨਾਂ ਨੂੰ ਮਾਰ ਮੁਕਾਉਣ ਦੀ ਸਾਜਿਸ਼ ਹੈ। ਉਸ ਗਰੀਬ ਨੇ ਜੇ ਗੁਰੂ ਸਾਹਿਬ ਦਾ ਗੁਰਪੁਰਬ ਮਨਾਉਣ ਲਈ ਚੰਦਾ ਮੰਗ ਲਿਆ, ਤੇ ਇਹਨੇ ਕੁੱਟ ਕੁੱਟ ਉਹਨੂੰ ਧਮੋਇਆ ਕਰਤਾ ਉੱਥੇ, ਨਾਲ 2 ਬੰਦੇ, ਇੱਕ ਬੱਚਾ ਮਰ ਗਿਆ ਸੀ ਹੁਸ਼ਿਆਰਪੁਰ, ਉਹ ਟਿਊਸ਼ਨ ਪੜ੍ਹਦਾ ਸੀ ਆਪਣੀ ਮੈਡਮ ਕੋਲ, ਉਹਦੇ ਘਰ ਵਾਲੇ ਨੇ ਉਹ ਬੱਚਾ ਕਿਡਨੈਪ ਕਰਕੇ, ਉਹਨਾਂ ਦੋਵਾਂ ਨੂੰ ਫਾਂਸੀ ਲੱਗੀ, ਉਹ 2 ਬੰਦੇ ਇਹਨੇ ਨਾਲ ਲਿਆਂਦੇ ਹੋਏ ਸੀ, ਉਹ ਇਹਦੇ ਨਾਲ ਫਾਂਸੀ ਹੱਥ ਰਹਿੰਦੇ ਹੁਸ਼ਿਆਰਪੁਰ ਵਾਲੇ ਵਰਮੇ ਹੋਣੀ, ਤੀਜਾ ਇਹ ਤੇ ਚੌਥਾ ਇਹ ਬਲਜੀਤ, ਚਾਰਾਂ ਨੇ ਉਸ ਕਰੀ ਇਹ ਕਹਿੰਦੀ 10 ਬੰਦੇ ਨੂੰ ਵੀਰ ਜੀ ਨੇ ਫੜਨਾ, ਕਿਹੜੇ 10 ਬੰਦੇ ਸੀ ਉੱਥੇ, ਤਾਂ ਛਡਾਉਣ ਵਾਲਾ ਵੀ ਇਹਨੂੰ ਕੋਈ ਨਹੀਂ ਸੀ ਸੰਧੂ ਨੂੰ, 2 ਬੰਦੇ ਫਾਂਸੀ ਹੱਥ 'ਚ ਵਰਮੇ, ਉਹਨਾਂ ਦੀ ਹਾਲ ਦੀ ਗੱਲ ਦੇਖ ਲਓ ਵੀ ਉੱਥੇ ਸੀਗੀ ਕਿ ਨਹੀਂ। ਚੌਥਾ ਬਲਜੀਤ ਇਹਦੇ ਨਾਲ ਗਿਆ ਅੰਦਰ, ਉਹਨਾਂ ਚਾਰਾਂ ਨੇ ਫੜ ਕੇ ਇਹ ਤਾਂ ਚੱਲਿਆ ਸੀ, ਕਹਿੰਦਾ ਵੀ ਮੈਂ ਤਾਂ ਗੱਲ ਕਰਨਾ ਹੈ, ਜੇ ਤੁਸੀਂ ਕੋਈ ਗੱਲ ਕਰਨੀ ਠੀਕ ਹੈ, ਜੇ ਤੁਸੀਂ ਕੋਈ ਇਹੀ ਜਿਹੀ ਪੁੱਠੀ ਗੱਲ ਕਰਨੀ ਤਾਂ ਠੀਕ ਹੈ, ਮੈਂ ਵਾਪਸ, ਕਹਿੰਦੇ ਜਾ ਨਹੀਂ ਦਿੰਦੇ, ਉਹ ਫੜ ਜਾ ਇੱਥੇ। ਉਹ ਮੈਂ ਜਦੋਂ ਇੱਕਦਮ ਦੇਖਿਆ ਸੀ ਬਗ ਬੁਗ ਲੱਥੀ, ਮੈਂ ਡਿਪਟੀ ਦੇ ਕਮਰੇ 'ਚ ਬੈਠਾ, ਮੈਂ ਘਬਰਾ ਗਿਆ ਉੱਥੇ, ਮੈਂ ਹੋਇਆ ਕੀ ਤੇ, ਮੈਂ ਕਿਹਾ ਚੱਲ ਹਸਪਤਾਲ ਚੱਲੀਏ। ਉਸ ਬੰਦੇ ਦੀ ਫੇਰ ਸ਼ਰਾਰਤ ਦੇਖੋ, ਉਹ ਕਹਿੰਦਾ ਭਾਈ ਸਾਹਿਬ ਕੋਈ ਨਹੀਂ, ਜੋ ਇਹਨਾਂ ਨੇ ਕਰਨਾ ਅਸੀਂ ਕਰ ਲਿਆ, ਮੈਂ ਕੁਛ ਨਹੀਂ ਬੋਲਣਾ, ਤੇ ਮੈਨੂੰ ਤੁਸੀਂ ਘਰ ਜਾਣ ਦਿਓ, ਮੈਨੂੰ ਜਾਓ। ਤੇ ਨਹੀਂ ਅਸੀਂ ਪਰਚਾ ਕਹਿ ਦਿੰਦੇ ਵੀ ਸਾਨੂੰ ਇਹਨਾਂ ਨੇ ਬੁਲਾਇਆ, 120 ਸਾਰਾ ਨਾਂ ਰੱਖ ਕੇ ਸਾਰਾ ਦੇ ਪਰਚਾ ਕਰਾਉਂਦੇ,
ਇੱਕ ਐਡ ਕੈਡ ਕਰੀ ਤੇ ਕੀ ਪ੍ਰੂਫ ਆ ਮੇਰੇ ਖਿਲਾਫ ਇਹਦੇ ਕੋਲ, ਮੈਨੂੰ ਦੱਸੇ ਤਾਂ ਸਹੀ, ਮੈਂ ਡੈਮੇਜ ਪਾਣਾ 2 ਕਰੋੜ ਰੁਪਏ ਦਾ, ਚੱਲਿਆ ਮੈਂ ਕੋਰਟ ਚ ਔਰ ਇਹਨੂੰ ਜਵਾਬ ਦੇਣਾ ਪਏਗਾ, ਉੱਥੇ ਵੀ ਇੱਕ ਐਡ ਕਿਹੜੇ ਮੂੰਹ ਨਾਲ ਕਹਿ ਰਹੀ ਹੈ, ਕੀ ਪ੍ਰੂਫ ਹੈ ਇਹਦੇ ਨਾਲ ਨਾਲ ਪ੍ਰੈਜ਼ੀਡੈਂਟ ਆਫ ਇੰਡੀਆ ਦਾ ਗ੍ਰੈਜੂਏਟਰੀ ਮੈਡਲ ਤੈਨੂੰ ਪੁੱਛਾਂ ਤੱਕ ਚੱਲਦਾ ਜੀ, ਉਹ ਗ੍ਰੈਜੂਏਟਰੀ ਮੈਡਲ ਮੇਰੇ ਕੋਲ ਹੈਗਾ, ਇਹ ਮੇਰੀ ਔਕਾਤ ਕੀ ਜਾਣਦੀ ਹੈ, ਨਾਮ ਆਉਂਦੇ ਆਪਣੀ ਔਕਾਤ ਵੇਖੋ ਤੁਸੀਂ ਜੀ। ਇਹਦੇ ਵਿੱਚ ਪਿੰਕੀ ਜੀ ਮੈਂ ਦੁਬਾਰਾ ਤੁਹਾਡੇ ਤੋਂ ਫੇਰ ਥੋੜ੍ਹਾ ਜਿਹਾ ਜਾਣਨਾ ਚਾਹੁੰਦਾ, ਬਹੁਤੇ ਮੈਨੂੰ ਮੈਸੇਜ ਇਹ ਆ ਰਹੇ ਨੇ ਕਿ ਵੀਡੀਓ ਜੇਲ੍ਹ ਦੇ ਵਿੱਚੋਂ ਕੁਝ ਘੰਟਿਆਂ ਬਾਅਦ ਹੀ ਰਿਲੀਜ਼ ਹੋ ਜਾਂਦੀ ਹੈ, ਕੀ ਇਹ ਅਧਿਕਾਰ ਹੈ ਉਹਨਾਂ ਨੂੰ ਪਬਲਿਕ ਕਰਨ ਦਾ, ਆਫੀਸ਼ੀਅਲ ਵੀਡੀਓ ਜਿਹੜੀ ਗੇਟ ਦੇ ਵਿੱਚ ਜਦੋਂ ਐਂਟਰੀ ਹੋ ਰਹੀ ਹੈ? ਉਹ ਗੱਲ ਇਹ ਹੈ ਵੀ ਇਹ ਸਰਕਾਰ ਦਾ ਵੀਡੀਓ ਕੈਮਰਾ, ਸਰਕਾਰ ਦੀ ਜੇਲ੍ਹ, ਠੀਕ ਹੈ ਜੀ, ਇਹ ਤਾਂ ਹੁਣ ਕਵਰ ਸੰਧੂ ਦਾ ਜਿਹੜਾ ਰਜਿਸਟਰ ਵੀ ਉਹ ਪਾੜਨ ਨੂੰ ਫਿਰਦੇ ਨੇ, ਉਹਨਾਂ ਦੇ ਵਿੱਚ ਐਂਟਰੀ ਵੀ ਨੀ ਕਰਾਈ ਜੀ, ਉਹ ਤਾਂ ਸਾਡੇ ਕੋਲ ਉਹਦੀ ਫੋਟੋ ਸਟੇਟ ਹੈਗੀ ਹੈ, ਮੈਂ ਪੇਸ਼ ਕਰਾਂਗਾ ਉਹ ਪਾੜ ਲੈਣ ਦੋ ਇਹਨਾਂ ਨੂੰ, ਵੀਡੀਓ ਜਿਹੜੀ ਹੈ ਉਹਦੇ ਵਿੱਚੋਂ ਇਹਨਾਂ ਨੇ ਬੈਕ ਕਰਕੇ ਉਹਦੀ ਕਲਿਪਿੰਗ ਲਈ, ਉਹ ਕਲਿਪਿੰਗ ਇੱਕ PTC ਇਹ ਬਾਦਲ ਦਾ ਚੈਨਲ ਹੈ, ਇਹ ਤੁਹਾਨੂੰ ਯਾਦ ਹੋਏਗਾ ਇੱਕ ਵਾਰੀ PTC ਤੋਂ ਗੋਪਾਲ ਸਵੀਰ ਤੇ ਮੇਰੇ ਖਿਲਾਫ਼ ਵੀ ਚਲਾਈ ਸੀ ਇਹਨਾਂ ਨੇ, ਜਿੱਥੋਂ ਸਾਰੀ ਯੁੱਧ ਸ਼ੁਰੂ ਹੋਈ ਸੀ, 9 ਜੂਨ ਨੂੰ ਮੇਰੇ ਖਿਲਾਫ਼ ਚਲਾਈ ਸੀ ਵੀ ਪਿੰਕੀ ਦੇ ਬਦਮਾਸ਼ਾਂ ਨਾਲ ਸੰਬੰਧ ਜੀ, ਉਹ ਮੈਂ ਗੋਪਾਲ ਸਵੀਰ ਤੇ ਗਿਆ, ਮੈਨੂੰ ਇਸ ਸਹੀ ਮਿਲ ਗਿਆ, ਮੇਰੇ ਕੋਲ 98 ਜਲੰਧਰ ਰਿਹਾ, ਅਸੀਂ ਕਾਫੀ ਪੀ ਲਈ, ਉਹ ਕਲਿਪਿੰਗ ਨਾਲ ਲੈ ਕੇ ਐਸੀ ਕਹਾਣੀ ਜੋੜੀ, ਫਿਰ ਮੈਂ ਇਹਨਾਂ ਨੂੰ ਉਸ ਗੱਲ ਤੋਂ 9 ਤਰੀਕ ਨੂੰ ਉਹ ਕਲਿਪਿੰਗ ਚੱਲੀ ਸੀ, ਮੈਂ 6 ਤਰੀਕ ਰਿਕਾਰਡਿੰਗ ਕਵਰ ਸੰਧੂ ਕੋਲ ਕਰਾ ਕੇ ਇਹ ਗੱਲ ਦੱਸਦੀ ਸੀਗੀ ਕਿ ਦੇ ਆਰ ਪਲੈਨਿੰਗ ਅਬਾਊਟ ਮੀ, ਉਹ 6 ਤਰੀਕ ਵਾਲੀ ਜਿਹੜੀ ਸਾਡੀ 6 ਜੂਨ ਦੀ ਹੈਗੀ ਹੈ ਉਹਦੇ ਵਿੱਚ ਆ, ਜੋ 9 ਜੂਨ ਨੂੰ ਮੈਂ ਚਲਾਇਆ ਉਹਦੇ ਵਿੱਚ ਸਾਰਾ ਵਿਸਥਾਰ ਅਸੀਂ ਦਿੱਤਾ ਆ, ਸਰਕਾਰ ਇਹਨਾਂ ਦੇ ਨਾਲ, ਸਰਕਾਰ ਇਹਨਾਂ ਨੂੰ ਕਲਿਪਿੰਗ ਦੇਣ ਵਾਲੀ, ਸਵੇਰ ਦਾ ਟੈਲੀਵਿਜ਼ਨ ਚ ਬਿੰਕੀ ਕੈਟ, ਵਾਟ ਡੂ ਯੂ ਮੀਨ ਬਾਏ ਕੈਟ ਯਾਰ, ਮੈਂ ਦੱਸ ਰਹੀ ਸੀ ਇਹਦਾ ਮਤਲਬ ਸਬੂਤ ਦਿਓ ਗੁਰਮੀਤ ਭਾਜੀ, ਇਹਦਾ ਮਤਲਬ ਇਹ ਹੋਇਆ ਕਿ ਜਿਹੜੇ ਵੀਰ ਜੀ ਦੇ ਖਿਲਾਫ਼ ਸਬੂਤ ਮੰਗ ਰਹੀ ਹੈ ਵੀ ਵੀਰ ਜੀ ਦੇ ਖਿਲਾਫ਼ ਸਬੂਤ ਦਿਓ, ਜਿਹੜੇ ਮੈਂ ਸਬੂਤ ਮੰਗਦਾ ਉਹ ਕੌਣ ਦਊਗਾ ਬਈ, ਸਭ ਇਹਨਾਂ ਦੀ ਪਲੈਨਿੰਗ ਸੀਗੀ, ਪ੍ਰੀ ਪਲੈਨਡ ਪ੍ਰੋਗਰਾਮ ਸੀ, 3 ਦਿਨ ਉਹ ਰਜਿੰਦਰਾ ਹਸਪਤਾਲ ਦੇ ਲਗਾਤਾਰ ਤੁਸੀਂ 40 ਜਗ੍ਹਾ ਤੋਂ ਚੈੱਕ ਕਰ ਸਕਦੇ ਹੋ ਜਾਂਦਾ ਰਿਹਾ, ਉਹ 3 ਦਿਨ ਜੇ ਦੋਏ ਉੱਥੋਂ ਆਉਂਦੇ ਰਹੇ ਨੇ ਬਲਜੀਤ ਸਿੰਘ ਤੇ ਉਹਦੀ ਵਾਈਫ, ਇਹਨਾਂ ਨੇ ਉੱਥੇ ਪਲੈਨਿੰਗ ਕੀਤੀ ਹੈ ਵੀ ਆਪਾਂ ਇਹਨਾਂ ਦੋਨਾਂ ਨੂੰ ਮਾਰੀਏ, ਨਥਿੰਗ ਮੋਰ, ਹੋਰ ਕੋਈ ਕਹਾਣੀ ਨੀ, ਉਹ ਸਰਕਾਰ ਅੱਜ ਸੰਡੇ ਦੀ DIG ਸਵੇਰ ਦਾ 9 ਵਜੇ ਦਾ ਲਖਵਿੰਦਰ ਸਿੰਘ ਜਾਖੜ ਤੁਸੀਂ ਪਟਿਆਲਾ ਜ਼ਿਲ੍ਹੇ ਦਰਬਾਰ ਚੈੱਕ ਕਰ ਲਓ, 7 ਵਜੇ ਤੱਕ ਉਹ ਅੰਦਰ ਬੈਠਾ ਰਿਹਾ, ਇਹੀ ਪਲੈਨਿੰਗਾਂ ਹੁੰਦੀਆਂ ਨੇ, 1-2 ਦਿਨ ਸਾਨੂੰ ਮੇਰੇ ਬਾਰੇ ਵੀ ਪਤਾ ਲੱਗ ਜੂਗਾ ਵੀ ਉਹ ਕੋਈ ਨਾ ਕੋਈ ਬੱਚਾ ਮੇਰੇ ਖਿਲਾਫ਼ ਵੀ ਦਰਜ ਹੋ ਗਿਆ, ਮੈਂ ਤੁਹਾਨੂੰ ਅੱਜ ਦੱਸ ਰਿਹਾ, ਸੁਣ ਲਓ ਧਿਆਨ ਨਾਲ, ਵਾਹ ਪੰਜਾਬ ਪੁਲਿਸ ਦੇ ਵਿੱਚ, ਪੰਜਾਬ ਦੇ ਵਿੱਚ ਸਰਕਾਰਾਂ ਕਿਵੇਂ ਝੂਠੇ ਪੁਲਿਸ ਮੁਕਾਬਲਿਆਂ ਦੇ ਬਹਾਨੇ ਉਹਨਾਂ ਬੇਕਸੂਰ ਨੌਜਵਾਨ ਬੱਚਿਆਂ ਨੂੰ ਚੁੱਕ ਕੇ ਕੋਹ ਕੋਹ ਕੇ ਮਾਰਨ ਤੋਂ ਬਾਅਦ ਜਦੋਂ ਉਹਨਾਂ ਦੇ ਇਨਸਾਫ ਕੰਵਰ ਸੰਧੂ ਤੇ ਗੁਰਮੀਤ ਸਿੰਘ ਪਿੰਕੀ ਇੰਸਪੈਕਟਰ ਪੰਜਾਬ ਪੁਲਿਸ ਉਹਨਾਂ ਵੱਲੋਂ ਇਨਸਾਫ ਕੀਤੇ ਗਏ ਨੇ ਤੇ ਉਸ ਤੋਂ ਬਾਅਦ ਐਸੀਆਂ ਚਾਲਾਂ ਕਿ ਕੰਵਰ ਸੰਧੂ ਦੀ ਜ਼ਬਾਨ ਬੰਦ ਹੋ ਜਾਵੇ, ਜੇ ਕੰਵਰ ਸੰਧੂ 1 ਦੀ ਜ਼ਬਾਨ ਬੰਦ ਕਰਨਗੇ ਤੇ ਸੈਂਕੜੇ ਨਹੀਂ ਹਜ਼ਾਰਾਂ ਕੰਵਰ ਸੰਧੂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਨੇ ਔਰ ਉਸ ਮੁਲਕ ਦੇ ਵਿੱਚ ਵੀ ਬੈਠੇ ਨੇ ਜਿਹੜੇ ਸੱਚ ਨੂੰ ਬਾਹਰ ਲਿਆਉਣ ਦੇ ਲਈ ਉਪਰਾਲਾ ਕਰਦੇ ਰਹਿਣਗੇ। ਸੱਚ ਹੱਕ ਤੇ ਇਨਸਾਫ਼ ਦੀ ਆਵਾਜ਼ ਨੰਬਰ 1 ਸਾਊਥ ਏਸ਼ੀਅਨ ਨਿਊਜ਼ ਤੱਕ ਰੇਡੀਓ KRPI 1550 AM ਬੈਂਡ ਤੇ ਪ੍ਰੋਗਰਾਮ ਦਿਲਾਂ ਦੀ ਸਾਂਝ ਤੇ ਸੁਣ ਰਹੇ ਹੋ। ਛੋਟਾ ਜਿਹਾ ਵਪਾਰਕ ਵਕਫਾ ਲੈਣ ਤੋਂ ਬਾਅਦ ਮੈਂ ਤੁਹਾਨੂੰ ਅੱਜ ਥੋੜ੍ਹਾ ਜਿਹਾ ਚੇਤੇ ਕਰਦੇ ਹਾਂ। ਦੇਖੋ ਕੌਮ ਨੇ ਬੜਾ ਮਾਣ ਦਿੱਤਾ ਹੈ ਕੁਲਵੰਤ ਸਿੰਘ ਰਾਜੋਵਾਲਾ ਨੂੰ, ਜੋ ਉਹਨੇ ਕਾਰਜ ਕੀਤਾ ਕੌਮ ਨੇ ਬੜਾ ਮਾਣ ਦਿੱਤਾ, ਉਹਨੂੰ ਜਿੰਦਾ ਸ਼ਹੀਦ ਵੀ ਕਰਾਰ ਦਿੱਤਾ, ਇੱਥੇ ਸਾਡੇ ਸਰੀ ਦੇ ਵਿੱਚ ਪੂਰਾ ਪੀਲੀਆਂ ਝੰਡੀਆਂ ਨਾਲ ਭਰ ਦਿੱਤਾ ਸੀ ਔਰ ਜਦੋਂ ਇਹਨੂੰ ਫਾਂਸੀ ਦਾ ਹੁਕਮ ਹੋਇਆ ਸੀ ਭਾਈ ਬਲਵੰਤ ਸਿੰਘ ਉਹਨਾਂ ਨੂੰ, ਸਾਰੀ ਕੌਮ ਇੱਕ ਪਲੇਟਫਾਰਮ ਤੇ ਖੜੀ ਹੋ ਗਈ ਸੀ ਕਿ ਇਹਨਾਂ ਦੀ ਦੇਣ ਹੈ। ਅੱਜ ਦੇਣ ਕੀ ਹੈ ਉਹ ਗੁਰਮੀਤ ਸਿੰਘ ਪਿੰਕੀ ਉਹਨਾਂ ਨੇ ਜਦੋਂ ਬਾਹਰ ਕੱਢੀ ਹੈ ਤੇ ਬੁਖਲਾੜ ਦੇ ਵਿੱਚ ਆਉਂਦੇ ਹੋਏ ਕੰਵਰ ਸੰਧੂ ਉਹਨਾਂ ਨੂੰ ਦਸਤਾਰ ਲਾਉਣੀ ਤੇ ਜੇ ਉਹਨਾਂ ਦੀ ਭੈਣ ਜੀ ਬੀਬੀ ਕਮਲਦੀਪ ਕੌਰ ਨੂੰ ਪੁੱਛਿਆ ਗਿਆ ਕਿ ਤੁਸੀਂ ਜਿਹੜਾ ਗੁਰਸੇਵਕ ਸਿੰਘ ਲੰਘ ਹੈ ਉਹਦੀ ਦਸਤਾਰ ਲਾਈ ਹੈ ਤੇ ਫਿਰ ਅੱਗੋਂ ਜਵਾਬ ਇਹ ਸੀ ਕਿ KPS ਗਿੱਲ ਦੇ ਵੀ ਦਸਤਾਰ ਸੀ ਤੇ ਬੇਅੰਤ ਸਿੰਘ ਦੇ ਵੀ ਦਸਤਾਰ ਸੀ, ਦਸਤਾਰਾਂ ਲਾ ਕੇ ਫੇਰੇ ਕਾਰਜ ਕਰਨਾ ਸੀ। ਗੁਰਪੁਰਬ ਕਹਿੰਦੇ ਤੁਸੀਂ ਕਾਲਾ ਮਨਾਓ, ਮੈਂ ਤੁਹਾਡੇ ਸਾਹਮਣੇ ਆ ਰਿਕਾਰਡਿੰਗ ਪੇਸ਼ ਕਰਨ ਲੱਗਾ, ਕਹਿੰਦੇ ਜੇ ਦੀਵਾਲੀ ਕਾਲੀ ਮਨਾਈ ਹੈ, ਦੀਵਾਲੀ ਕਾਲੀ ਕਿਹਨੇ ਮਨਾਈ ਸੀ? ਪੰਥ ਖਾਲਸਾ ਨੇ, ਸਰਬੱਤ ਖਾਲਸਾ ਨੇ ਹੁਕਮ ਦਿੱਤਾ ਸੀ। ਉਹ ਕਹਿੰਦੇ ਮੈਂ ਉਹਦਾ ਹੁਕਮ ਨਹੀਂ ਮੰਨਣਾ ਕਿਉਂਕਿ ਜਗਤਾਰ ਸਿੰਘ ਹਵਾਰਾ ਨੂੰ
अकाल तख्त का जथेदार क्यों लानिया गया? जथेदार तो मैं बनना सी, प्रॉब्लम आ हुई है विचों असलीयत यह है, फिर कारण की है यह तुम सोचना है। क्योंकि भाई बलवंत सिंह राजोवाणा ने उस वक्त सरबत खालसा का समर्थन नहीं सी कीता, बल्कि ये उल्ट सी। अज यह गल कही जा रही है कि काली दिवाली पंथ ने मनाने कही है, गुरपुरब भी काला मनाओ, गुर भी काला मनाओ, इस करके कुट की थी है। ठीक है, जे गुरमीत सिंह की उन्होंने पंजाब पुलिस की नौकरी के दौरान जो कुछ किया उन्होंने मन्ने है, ही एग्रीड, वो कहिंदा यस, मेरी अखां दे सामने मेरे सामने 50 व्यक्ति कतल होंदे मैं वेखे है, मन्ने है, एग्री किया। सानू एप्रीशिएट करना चाहिए। तो जे भाई बलवंत सिंह राजोवाणा ने साडी कौम दे जथेदार अकाल तख्त भाई जगतार सिंह हवारा नू गिरफ्तार कराने के लिए या फिर उन्होंने दबिया हुआ असला कढ़ाने के लिए पंजाब पुलिस ने सूह दिती है, फिर कैद कौन है? ये तुसी अपने अंदर झाती मारनी है, ये तुसी देखना है। जे गल्लां गलत ने, गुरमीत सिंह पिंकी अज जिउंदा है, वह कह रहा है कि यस मैं इंटरनेशनल मीडिया के सामने बह के यह गल करन तैयार हाँ। जे बलवंत सिंह राजोवाणा सामने बहिंदा, पिंकी जी जे कोई ऐसी इंटरव्यू का इंतजाम हुंदा जिथे पूरी सिक्योरिटी होवे, इंटरनेशनल मीडिया सारा होवे, तुसी बलवंत सिंह राजोवाणा के सामने बह के गल करन तैयार हो? जिहड़ियां गल्लां तुसी अज तक नहीं जिक्र कीतियां उन्हां दा भी इंसाफ करो, जो भी तुसी कहना चाहते हो। भाई साहब, मैं तो कल भी जिहड़ा पटियाले गया सी, मैं इसे गल ही गया सी कि जिवें ना गया ना मैनू उन्होंने कहना कि यह झूठा है, यह झूठ बोलना है, पर मैनू यह नहीं सी पता भी इन्हां दी अंदर प्लानिंग की है। मैं संधु साहब नूं दो वारी कहा, मैं संधु साहब देखो अपना फर्ज नहीं मनदा जेल जाण दा, जे किसी ने कोई गल करनी है उहदी भैण उहदी चिट्ठी देवे, वह अपना सवाल देवे, वो बाद जदों हॉस्पिटल आउंदा उत्थों कोई गल करे, मैनू जिहड़ा सवाल करना मैं उहदा जवाब दूंगा। तुसीं अज भी एक गल सारा ने मेरा फोन नंबर दे दो, जे किसी नूं मेरे प्रति कोई प्रॉब्लम है मेरे नाल गल करना, मैं उहनां नूं इस गल का जवाब दूंगा। क्योंकि वार वार देखो अज मैं थोड़े नाल गल की है, सवेरे फिर कोई फोन आ जाता, वो कहता सानू दसो जी, उहदे नाल प्रॉब्लम यह आती है कि इत्थे जिहड़े लोग बैठे ने ये मेरे खिलाफ बड़िया कुछ सियासतां रल रहे ने। तुसीं ये देखो भी जिहड़ी कल 12:30 बजे वीडियो उत्थे जेल चाही है, अज वो सारे टैलीविजन से ठा ठा चल रही है कि वो सरकारी जेल का वीडियो कैमरा है, उहदे चो क्लिपिंग हुई है, ये होर तो उसे कैमरा कोई है ही नहीं। जिथे इन्हों की अंदर बैठ के कमरे की गल हुई उत्थे कोई कैमरा नहीं सी, जो कैमरा होंदा तो वह भी सच सारा दुनिया के सामने आ जाता कि कहानी होई की। बाकी मैनू किसी गल का बिल्कुल कोई डर नहीं कि मैं किसी के सामने नहीं हो सकता। वो यार जिहड़ा बंदा डिसमिस होया वार्डन जेल से जिहड़ा इन्हां चिट्ठियां लैके जांदा सी, 97 का परचा मरिंडे पुलिस स्टेशन के विचों दे खिलाफ दर्ज है, तुसीं उह चैक करके वेरीफाई कर लो। फिर वो मैं तो नहीं हुण 2015 दर्ज कराता, वो बंदा मैं जाके थोड़े नाल मैं उहनूं नंबर दूंगा, तुसीं फोन दिओ ना गल करके पुछ लो भी भाई की कहानी सी, ये दस दे जरा जी, जारी रखो। हाँ जी, सो इस करके मैनू बिल्कुल तुसीं जिथे मर्जी, मैं कोई यह भी डर नहीं जे मेरी मौत मूत आउंदी है, इन्हां गल्लां तों मैं नहीं डरता। वो अज कह रहा सी पिंकी को पिस्तौल हुंदा जी, मैं टीवी सुनिया बलवंत सिंह राजोवाणा कहिंदा उहदी किसे ने तलाशी नहीं लई जी। वो यार तलाशी तूं देखिया जे किसे ने लई कि नहीं? मैनू सारा उहनां दा रजिस्टर च मैं अपनी एंट्री कीती है। जे पिस्तौल हुंदा तां पिस्तौल कोई उह नजायज़ नहीं, सरकारी मेरे को अपना असला हैगा। उहदी भैण कहिंदी जी जिवें SSP आउंदा अंदर जेल जोड़दा आया, ये तो हम मैनू पता भी मैं किदा आया किदा नहीं, की मेरे खिलाफ प्लानिंगा हो रही है। संडे के दिन अज छुट्टी सी, सारा दिन सवेर का एक DIG पटियाले जेल चंडीगढ़ जाके 7 बंदे लैके बैठा है, 8 बजे तक वो बैठा सी। सो कोई गल नहीं, मैनू कहते भी तुसीं मैनेज करो, कोई गल करो, बाकी कवर संधु जी नाल गल करो, थोनू आपे दस देणगे भी की इन्हां दी कहानी की सी, वो थोड़े सामने सच ले आ देणगे। मैं बिल्कुल किसी गल तो नहीं भाई साहब मैं खड़ा, जिथे कितने मेरी लोड़ है मैं बिल्कुल फेस करने तैयार हाँ, मैं गल करने तैयार हाँ, मैं गल करनी कल गया सी। बाकी ठीक है, जो भी कोई गल हो मैं तुसीं बुलाओ, मैं थोड़े नाल खड़ा, कोई ऐसी प्रॉब्लम नहीं। गलबात दे विच अज दी इस गलबात दे विच गुरमीत सिंह पिंकी उन्होंने ये गल ऐलानी कही है,
कि बीबी कमलदीप कौर जिहड़ी बलवंत सिंह राजोवाला की मूह बोली भैन है, सकी भैन नहीं है, तो इन्होंने यह भी किया कि 1997 तो पहला कदे भी इस लड़की का जिक्र नहीं आया। ये किवें बाद दे विच भैन बनी या कदों तो इन्हां दी रिश्तेदारी है, इस बारे इन्हां नूं कोई ज्ञान नहीं। बट यस, बीबी कमलदीप कौर उन्होंने ये गल मनी है कि यस उन्होंने मार कुटाई की है, होर उन्होंने की इनाम मिलता। इहदा मतलब है कि बीबी कमलदीप कौर उन्हां दी प्लैनिंग दे नाल ये सारा कुछ होया। तो बड़ी वधिया गल जिहड़ी इंस्पैक्टर गुरमीत सिंह उन्होंने कही है कि जदों इनू हवारे दे नाल गिरफ्तार किया, गिरफ्तार करके बोरी च पा के लिया सी, उस वक्त साइनाइड भी सी कोल, पिस्तौल भी सी, परंतु कुछ नहीं होया, कुछ नहीं किया। यस, कौम ने मान दिता क्योंकि उन्होंने उस वक्त पंजाब दे मुख्यमंत्री बेअंत सिंह दे कतल दे विच कोई रोल निभाया है। ये सारा काम अदालतों के विच है, परंतु उन्होंने कदे भी राष्ट्रपति तो रहम की अपील या फिर अदालतों के वकील करने की गलबात नहीं की। गुरमीत जी, तुहाडा बहुत बहुत धन्यवाद, तुसीं समां कढ़िया। होर कोई गल अखीर दे विच कोई तुसीं कहनी चाहो जिहड़ी मैं पुछ नहीं सकिया? कोई नहीं, गल्लां ने बहुत ने करना नहीं है, इन्होंने इस गल ते मनना नहीं, आउणा नहीं, और मैं इन्हां नूं लै आउणा उत्थे, मेरे कोल कार्ड बहुत है, कुछ गल्लां जिहड़ियां फिर अगली वारी आपां कितें मीटिंग भी करनी है उत्थे आपणे सामणे भी हो जाणगियां, ऐसी कोई गल नहीं। सच नूं कोई आंच नहीं, मैं किसी गल दे विच सामणे बहस ही नहीं पैणा चाहुंदा। इह गुरु ग्रंथ साहिब अपने सिर ते चक के कहिंदे वी मैं शर्मे सुपणे जेल दी गल नहीं आखी, ते भाई मैं तुहाडा गुनाहगार सारिआं दा, जो सजा दोगे मैं कबूल करांगा जी। ये गुरु ग्रंथ साहिब सिर ते चक ले, जे वह सच्चा सिख है, जो अपने आप नूं कहिंदा वी मैं अमृतधारी सिखा, उन्हें कातरा कट के कल उहदे मारिया भी है कबर संधू दे, ते उह इसे गुरु ग्रंथ साहिब नूं सिर ते चक ले, मैं तुहाडा दे दिंदा। गल खत्म होगी। बहुत बहुत धन्यवाद जी गुरमीत सिंह पिंकी, सबका पुलिस इंस्पैक्टर जिन्होंने गलबात की है। अगले हिस्से दे विच मेरे नाल गुरचरण सिंह जिन्होंने बकायदा जेल दे विच 20 तरीक तो लैके वह 28 नवंबर तक जेल दे विच रहे ने पटियाला जेल दे विच, जिते गुरपुरब मनाउण की गलबात सी कि जे दिवाली काली मनाई है तो गुरपुरब भी काला मनाओ, उन्हों प्रधान नूं लम्मा पा लिया। ये सारी गलबात साढ़े एक होर जर्नलिस्ट गुरनाम सिंह अकीदा पटियाले तो वह प्रोग्राम दे विच मेरे नाल शामिल हो रहे हैं, क्योंकि साडी कौम भावक बड़ी जल्दी हो जाती है, इमोशनल बहुत जल्दी असी हो जाने, जिहदे करके सिर्फ इस करके कि भाई बलवंत सिंह राजोवाला बड़ा सत्कार दिता कौम ने, उन्हां दी भैन बीबी कमलदीप कौर उन्हां नूं भी बहुत सत्कार दिता है, पिछे उन्होंने अकाउंट भी खोलिया सी जिस अकाउंट के क्लीयर दिखता सी कि किन्ने करोड़ बाहरों उन्होंने पहुंचे ने, परंतु अज ये जिहड़ी प्लैनिंग करके वह आप मन के गए हैं कि यस होर उन्होंने की वीर जी ने होर की देना सी, क्योंकि जे नाम आया तुसीं पटियाला जाण लगे आ, यह गल मीडिया अगे मनी है कि यस मैं उहदी प्रोड़ता करदा। फिर बीबी कमलदीप कौर उन्होंने इस प्रोड़ता तो बाद अचनचेते क्यों चेते आ गया कि मेरे वीर का पक्ष क्यों नहीं लिया? वीर तो एग्री कर रहे हैं कि यस आई डिड इट, आई गिव हिम अ मैप। अज के प्रोग्राम दे विच कमर सद्धू साढ़े मीडिया दे इक थम ने, एक बड़े सीनियर जर्नलिस्ट ने, उन्होंने नाल हुई बदसलूकी के संबंध में अज पहले घंटे दे विच गुरमीत सिंह पिंकी उन्होंने नाल सारी गलबात हुई है, और उन्होंने ये गल एग्री की है कि यस मैं अज भी उस स्टैंड के उत्ते खड़ा जिहड़ियां गल्लां कंवर संधू नाल मैं कीतियां ने। जी हाँ, ये प्लैन, ये मैप, ये सारी अंदरों जिहड़ी सूह है वह सानू बलवंत सिंह राजोवाला ने दित्ती सी, ते अज उन्हां दी भैण बीबी कमलदीप कौर वार वार मैनू भी ते कंवर संधू नाल भी कह के गए ने कि मेरे वीर नूं पुछण वालियां दी औकात की है। यस,
ਬੁਲਾਇਆ ਸੀ ਤੇ ਉੱਥੇ ਉਹਨਾਂ ਨੂੰ ਇਹੀ ਕੁਛ ਹੀ ਮਿਲਣਾ ਸੀ, ਯਾਨੀ ਗੱਲਬਾਤ ਲਈ ਨਹੀਂ ਬਲਕਿ ਪ੍ਰੀ ਪਲੈਨ ਸੀ ਕਿ ਇਹ ਸੱਚ ਕਿਉਂ ਉਗਲ ਰਹੇ ਨੇ। ਗੁਰਮੀਤ ਸਿੰਘ ਕੀ ਉਹਨਾਂ ਨੇ ਵੀ ਇਸ ਗੱਲ ਦਾ ਖਦਸ਼ਾ ਪ੍ਰਗਟ ਕੀਤਾ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਵੀ ਮਰਵਾ ਦਿੱਤਾ ਜਾਵੇ ਜਾਂ ਮੇਰੇ ਤੇ ਕੇਸ ਦਰਜ ਕਰਕੇ ਮੈਨੂੰ ਜੇਲ੍ਹ ਭੇਜਿਆ ਜਾਵੇ। ਗੁਰਨਾਮ ਸਿੰਘ ਅਕੀਦਾ ਸਾਡੇ ਮੇਰੇ ਆਪਣੇ ਸ਼ਹਿਰ ਤੋਂ ਪਟਿਆਲਾ ਤੋਂ ਬੜੇ ਸੀਨੀਅਰ ਪੱਤਰਕਾਰ ਨੇ, ਬੜੀ ਆਲਾ ਸ਼ਖਸੀਅਤ ਜਿਹੜੇ ਹਮੇਸ਼ਾ ਉੱਥੇ ਦੇ ਪ੍ਰੈਸ ਕਲੱਬ ਦੇ ਨਾਲ ਵੀ ਜੁੜੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਨੇ ਕੱਲ੍ਹ ਜਦੋਂ ਇਹ ਪੋਸਟ ਪਾਈ ਸੀ ਤੇ ਉਹਨਾਂ ਦਾ ਪ੍ਰਤੀਕਰਮ ਕੀ ਹੈ ਪਟਿਆਲੇ ਦੇ ਵਿੱਚ ਸਾਰਾ ਕੁਝ ਵਾਪਰ ਰਿਹਾ। ਗੁਰਨਾਮ ਸਿੰਘ ਅਕੀਦਾ ਮੇਰੇ ਨਾਲ ਸ਼ਾਮਿਲ ਹੋ ਰਹੇ ਨੇ। ਸਦਾ ਗੁਰਨਾਮ ਸਿੰਘ ਜੀ, ਪ੍ਰੋਗਰਾਮ ਦਿਲਾਂ ਦੀ ਸਾਂਝ KRPA ਰੇਡੀਓ 1550 AM ਬੈਂਡ ਤੇ ਤੁਹਾਡਾ ਦਿਲ ਦੀਆਂ ਗੱਲਾਂ ਵਿੱਚ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਸਿੰਘ ਸਾਹਿਬ। ਸਤਿ ਸ਼੍ਰੀ ਅਕਾਲ ਜੀ ਅਕੀਦਾ ਸਾਹਿਬ। ਜੋ ਕੁਛ ਕਮਲ ਸੰਧੂ ਨਾਲ ਵਾਪਰਿਆ ਕੱਲ, ਮੈਂ ਯਤਨ ਕਰ ਰਿਹਾ ਸਾਂ, ਕਮਲ ਸੰਧੂ ਨਾਲ ਮੈਂ ਸੁਨੇਹਾ ਵੀ ਭੇਜਿਆ ਸੀ, ਪਰੰਤੂ ਮੇਰਾ ਖਿਆਲ ਹੈ ਉਹ ਅਜੇ ਮਹਿਸੂਸ ਨਹੀਂ ਕਰ ਰਹੇ। ਉਹਨਾਂ ਨੇ ਕਿਸੇ ਕਰਕੇ ਵੀਡੀਓ ਪਾ ਦਿੱਤੀ ਸੀ ਕਿ ਮੈਨੂੰ ਹਰ ਪਾਸੇ ਕਾਲ ਆ ਰਹੀਆਂ ਨੇ, ਉਹ ਵੀਡੀਓ ਵੀ ਮੈਂ ਸੁਣਾਵਾਂਗਾ, ਪਰੰਤੂ ਇਹਦੇ ਬਾਰੇ ਜੋ ਕੁਛ ਹੋਇਆ ਕੀ ਕਹਿਣਾ ਚਾਹੋਗੇ, ਕੀ ਕੁਛ ਇਹਦੇ ਪਿੱਛੇ ਗੇਮ ਪਲਾਨ ਚੱਲ ਰਹੀ ਹੈ? ਕੁਲਦੀਪ ਸਿੰਘ ਜੀ, ਇਹ ਤਾਂ ਅਸਲ ਵਿੱਚ ਜਿੱਦਾਂ ਤੁਸੀਂ ਪਹਿਲਾਂ ਹੁਣ ਕਹਿ ਦਿੱਤਾ ਵੀ ਇੱਕ ਪਲਾਨਡ ਸਿਸਟਮ ਸੀਗਾ ਵੀ ਉਹਨੂੰ ਕਮਲ ਸੰਧੂ ਨੂੰ ਅਸੀਂ ਬੁਲਾਉਣਾ ਤੇ ਉਹਦੀ ਬੇਇੱਜ਼ਤੀ ਕਰਨੀ ਆ। ਇਹ ਕਿਸੇ ਵੀ ਘਰ ਵਿੱਚ ਹੋ ਸਕਦਾ, ਤੁਸੀਂ ਕਿਸੇ ਬੰਦੇ ਨੂੰ ਬੁਲਾਉਂਦੇ ਹੋ ਆਪਣੇ ਘਰ ਦੇ ਵਿੱਚ ਤੇ ਉਹਦੀ ਬੇਇੱਜ਼ਤੀ ਕਰ ਦਿੰਦੇ ਹੋ। ਸਾਡੇ ਪੰਜਾਬੀਆਂ ਦਾ ਕਲਚਰ ਹੈ ਕਿ ਸਾਡੇ ਪੰਜਾਬੀਆਂ ਦੇ ਵਿੱਚ ਤਾਂ ਘਰ ਆਇਆ ਮਾਂ ਜਾਇਆ ਹੁੰਦਾ, ਜੇਕਰ ਬੰਦਾ ਦੁਸ਼ਮਣ ਵੀ ਘਰ ਚ ਆ ਜਾਂਦਾ ਤਾਂ ਅਸੀਂ ਉਹਨੂੰ ਆਪਣੇ ਘਰ ਵਿੱਚ ਬਿਠਾ ਕੇ ਉਹਨੂੰ ਚਾਹ ਪਾਣੀ ਪੁੱਛਦੇ ਹਾਂ ਤੇ ਉਹਦਾ ਪਿਆਰ ਕਰਦੇ ਹਾਂ ਤੇ ਭਾਵੇਂ ਕੁਝ ਵੀ ਹੋਵੇ ਤੇ ਉਹਨੂੰ ਆਪਣਾ ਬਣਾਉਂਦੇ ਹਾਂ। ਤੇ ਇਹ ਇੱਕ ਨਵੀਂ ਤਰ੍ਹਾਂ ਦਾ ਕਲਚਰ ਪੰਜਾਬੀਆਂ ਦੇ ਵਿੱਚ ਜਿਹੜਾ ਨਹੀਂ ਗਾ ਉਹਨੇ ਪੈਦਾ ਕੀਤਾ। ਬੀਬਾ ਕਮਲਜੀਤ ਕੌਰ ਜਿਹੜੀ ਹੈਗੀ ਆ ਉਹਦੀ ਭੈਣ ਬਣੀ ਹੋਈ ਆ ਆਪਣਾ ਰਾਜਵਾਲਾ ਸਾਹਿਬ ਦੀ, ਤੇ ਉਹ ਰਾਜਵਾਲਾ ਸਾਹਿਬ ਨੇ ਇਸ ਤਰ੍ਹਾਂ ਦਾ ਮਤਲਬ ਜੋ ਕੀਤਾ ਹੈਗਾ। ਅਸੀਂ ਬਹੁਤ ਪੁਰਾਣੀ ਬਹੁਤ ਪੁਰਾਣੀ ਗੱਲ ਹੈਗੀ ਆ, ਇੱਕ ਵਾਰੀ ਮੇਰੀ ਰਾਜਵਾਲਾ ਸਾਹਿਬ ਨਾਲ ਗੱਲ ਹੋਈ ਸੀ ਜੇਲ੍ਹ ਦੇ ਵਿੱਚ ਤੇ ਉਹਨਾਂ ਨੇ ਇੱਕ ਮਤਲਬ ਕਿ ਕਿਹਾ ਸੀਗਾ ਵੀ ਮੈਂ ਆਪਣਾ ਸਰੀਰ ਦਾਨ ਕਰ ਰਿਹਾ ਸਿੱਖ ਕੌਮ ਨੂੰ, ਪਰ ਮੈਂ ਮਤਲਬ ਕਿ ਜਿਹੜਾ ਹੈਗਾ ਆਪਣੇ ਉਹਨੂੰ ਜਿਹੜੀ ਫਾਂਸੀ ਦੀ ਸਜ਼ਾ ਹੈਗੀ ਆ ਉਹ ਮੈਂ ਮਾਫ ਕਰਨ ਵਾਸਤੇ ਨਹੀਂ ਦੇਵਾਂਗਾ, ਇੱਕ ਐਪਲੀਕੇਸ਼ਨ ਵਗੈਰਾ ਜੋ ਵੀ ਹੈਗਾ। ਪਰ ਪਿਛਲੇ ਸਮੇਂ ਦੌਰਾਨ ਜਿਹੜੀ ਉਹਦੀ ਭੈਣ ਹੈਗੀ ਆ ਉਹ ਵੀ ਵੋਟਾਂ ਦੇ ਵਿੱਚ ਖੜੇ ਸੀਗੇ ਲੋਕ ਸਭਾ ਦੇ ਵਿੱਚ, ਤੇ ਬੜੀ ਬੁਰੀ ਤਰ੍ਹਾਂ ਬਹੁਤ ਹੀ ਬੁਰੀ ਤਰ੍ਹਾਂ ਹਾਰੇ ਸੀਗੇ। ਤੇ ਮੇਰਾ ਇਹ ਸਵਾਲ ਤਾਂ ਰਹਿਣਾ ਹੀ ਹੈ, ਹਮੇਸ਼ਾ ਸਾਰੇ ਲੋਕਾਂ ਦਾ ਹੀ ਰਹਿਣਾ ਹੈ ਕਿ ਇੱਕ ਪਾਸੇ ਤਾਂ ਅਸੀਂ ਭਾਰਤ ਸੰਵਿਧਾਨ ਨੂੰ ਮੰਨਣ ਵਾਸਤੇ ਤਿਆਰ ਵੀ ਨਹੀਂ ਹੈਗੇ, ਇੱਕ ਪਾਸੇ ਭਾਰਤ ਸੰਵਿਧਾਨ ਦੇ ਖਿਲਾਫ਼ ਅਸੀਂ ਗੱਲ ਕਰਦੇ ਹਾਂ, ਦੂਜੇ ਪਾਸੇ ਆਪਣੀ ਭੈਣ ਨੂੰ ਅਸੀਂ ਭਾਰਤ ਸੰਵਿਧਾਨ ਦੇ ਵਿੱਚ ਹੀ ਜਿਹੜਾ ਕਿ ਕਾਨੂੰਨ ਹੈਗਾ, ਲੋਕਤੰਤਰ ਹੈਗਾ, ਡੈਮੋਕ੍ਰੇਸੀ ਹੈਗੀ ਆ, ਉਹਦੇ ਵਿੱਚ ਅਸੀਂ ਆਪਣੀ ਭੈਣ ਨੂੰ ਵੋਟਾਂ ਵਿੱਚ ਖੜਾਉਂਦੇ ਹਾਂ। ਇਹ ਕਿਹੋ ਜਿਹੀ ਡੈਮੋਕ੍ਰੇਸੀ ਹੈ, ਕਿਹੋ ਜਿਹਾ ਇਹ ਭਾਵਨਾ ਹੈਗੀ ਆ? ਤੋ ਜਿਹੜਾ ਇਹਨਾਂ ਨੇ ਬੁਲਾਇਆ, ਜਿਹੜੀ ਮੇਰੀ ਗੱਲ ਹੋਈ ਹੈ ਆਪਣਾ ਉਹਨਾਂ ਨਾਲ ਕਮਰ ਜੀ ਨਾਲ, ਉਹਨਾਂ ਨੇ ਕਿਹਾ ਕਿ ਮੈਨੂੰ ਕਈ ਦਿਨਾਂ ਤੋਂ ਉਹ ਬੁਲਾ ਰਹੇ ਸੀਗੇ, ਕਹਿ ਰਹੇ ਸੀਗੇ ਆਪਣਾ ਕਮਲਦੀਪ ਕੌਰ ਬਈ ਤੁਸੀਂ ਮੇਰੇ ਵੀਰ ਜੀ ਨਾਲ ਗੱਲ ਕਰ ਲਓ, ਤੁਸੀਂ ਐਂ ਕਿਉਂ ਕਰਦੇ, ਤੁਸੀਂ ਮੇਰੇ ਵੀਰ ਜੀ ਨਾਲ ਗੱਲ ਕਰ ਲਓ ਆ ਕੇ ਤੇ ਸਾਡਾ ਪੱਖ ਵੀ ਲਓ ਤੁਸੀਂ। ਕਮਰ ਜੀ ਕਹਿ ਰਹੇ ਕਿ ਤੁਸੀਂ ਆਪਣਾ ਪੱਖ ਸਾਨੂੰ ਦੇ ਦਿਓ, ਅਸੀਂ ਤੁਹਾਡਾ ਪੱਖ ਵੀ ਛਾਪ ਦਿੰਦੇ ਹਾਂ, ਜੋ ਵੀ ਕਹਿ ਦਿੰਦੇ ਹਾਂ ਬੋਲ ਦਿੰਦੇ ਹਾਂ। ਪਰ ਨਹੀਂ ਕਿ ਤੁਸੀਂ ਆ ਹੀ ਜਾਓ, ਸਾਡੇ ਵੀਰ ਨੂੰ ਕੋਈ ਦਿੱਕਤ ਐਸੀ ਹੈ ਨਹੀਂ ਕਿ ਤੁਸੀਂ ਆ ਹੀ ਜਾਓ। ਤੇ ਫਿਰ ਜਦੋਂ ਉਹ ਆਉਂਦੇ ਆ ਤੇ ਉਹ ਕਹਿੰਦੀ ਹੈ ਵੀ ਮੈਂ ਨਹੀਂ ਆਉਣਾ, ਮੇਰਾ ਘਰ ਵਾਲਾ ਆਏਗਾ। ਉਹਦਾ ਘਰ ਵਾਲਾ ਸ਼ਾਇਦ ਸਿੱਖ ਸੰਗਤ ਨੂੰ ਪਤਾ ਹੋਵੇ, ਉਹਦੇ ਜਿਹੜਾ ਉਹਦਾ ਘਰ ਵਾਲਾ ਹੈਗਾ ਆਪਣਾ ਬੀਬੀ ਕਮਲਦੀਪ ਕੌਰ ਦਾ ਰੋਡਾ ਭੋਡਾ ਹੈਗਾ, ਉਹਨੇ ਮਤਲਬ ਕਿ ਵੀ ਕੋਈ ਕੇਸ ਨਹੀਂ ਰੱਖੇ ਹੋਏ। ਤੇ ਈਵਨ ਕਿ ਜਿਹੜਾ ਉਹਨਾਂ ਦਾ ਜੋ ਫੋਟੋ ਪਈ ਹੋਈ ਆ ਉਹ ਆਪਣਾ ਆਮ ਤੌਰ ਤੇ ਜਿਹੜਾ ਕਿ ਗੂਗਲ ਦੇ ਵਿੱਚ ਪਈ ਆ ਉਹਦੇ ਵਿੱਚ ਉਹਦਾ ਕਮਲਦੀਪ ਕੌਰ ਦਾ ਬੇਟਾ ਹੈਗਾ, ਉਹ ਵੀ ਰੋਡਾ ਭੋਡਾ ਹੈਗਾ। ਤੇ ਇਸ ਤਰ੍ਹਾਂ ਉਹ ਆਪਣੇ ਘਰ ਵਾਲੇ ਨੂੰ ਉੱਥੇ ਭੇਜਦੀ ਆ ਤੇ ਉਹਦਾ ਘਰ ਵਾਲਾ ਜਿਵੇਂ ਕਿ ਕਮਰ ਸੰਧੂ ਨੇ ਗੱਲ ਕਹੀ ਆ ਕਿ ਉਹ ਖੜਾ ਹੁੰਦਾ ਕੋਲ, ਤੇ ਆਮ ਜੀ ਗੱਲ ਹੁੰਦੀ ਆ ਕਿ ਮਾਮੂਲੀ ਜੀ ਗੱਲ ਰਾਜੋਆਣੇ ਨੂੰ, ਉਹ ਰਾਜੋਆਣਾ ਨੂੰ ਕਹਿੰਦੇ ਆ ਸੰਧੂ ਸਾਹਿਬ ਵੀ ਹਾਂ ਦੱਸੋ ਜੀ, ਰਾਜੋਆਣਾ ਮਾਮੂਲੀ ਜੀ ਗੱਲ ਨਾਲ ਹੁੰਦੀ ਆ ਤਕਰਾਰ ਜੀ ਹੁੰਦੀ ਆ ਤੇ ਤਕਰਾਰ ਜੀ ਹੋ ਕੇ ਤੇ ਗੱਲ ਵੱਧ ਪੈਂਦੀ ਆ ਤੇ ਉਹ ਝੜਪ ਹੁੰਦੀ ਆ ਇੱਕ ਕਈ ਮੀਡੀਆ ਵਾਲਿਆਂ ਨੇ, ਜਿਹੜਾ ਕਿ ਮੈਨੂੰ ਬੜਾ ਹੀ ਸਸਤ ਇਸ਼ੂ ਹੈਗਾ ਇਹ ਕੇਸ ਨੂੰ ਆਪਣਾ ਸੰਸਨੀਖੇਜ ਬਣਾ ਕੇ ਪੇਸ਼ ਕੀਤਾ ਮੀਡੀਆ ਨੇ। ਉਹ ਇਹ ਹੈਗਾ ਵੀ ਮੀਡੀਆ ਨੇ ਕਿਹਾ ਕੁਟਾਪਾ ਚਾੜਿਆ। ਹੁਣ ਕੁਟਾਪਾ ਚਾੜਨ ਦਾ ਮਤਲਬ ਇਹ ਹੋ ਗਿਆ ਵੀ ਇੱਕ ਪਾਸੇ ਬੰਦਾ
ਭੇਡ ਬੱਕਰੀ ਬਣਿਆ ਹੋਇਆ, ਦੂਜੇ ਪਾਸੇ ਬੰਦਾ ਸ਼ੇਰ ਬਣਿਆ ਹੋਇਆ ਤੇ ਉਹਨੂੰ ਖਾਈ ਜਾਂਦਾ ਤੇ ਭੇਡ ਬੱਕਰੀ ਚੁੱਪ ਹੈਗੀ ਆ, ਏਦਾਂ ਦੀ ਗੱਲ ਨੀ ਹੈਗੀ। ਤੇ ਉਹ ਜਿਹੜਾ ਕਿ ਉਸ ਤੋਂ ਗਏ ਸੀਗੇ, ਝੜਪ ਹੋਈ ਹੈ ਤੇ ਇੱਕ ਦੂਜੇ ਪ੍ਰਤੀ ਹੋਈ ਆ, ਤੇ ਝੜਪ ਦੇ ਵਿੱਚ ਸਾਡੀ ਜਿਹੜੀ ਸਿੰਘਾਂ ਦੀ ਪੱਗ ਹੈਗੀ ਆ, ਕਈ ਸਿੱਖ ਸਿੰਘ ਜਿਹੜੇ ਹੈਗੇ ਆ ਉਹ ਪੱਗ ਬੜੇ ਹੀ ਸ਼ਾਂਤੀਪੂਰਵਕ ਢਿੱਲੀ ਜਿਹੀ ਬੰਨਦੇ ਆ, ਕਈ ਸਿੰਘ ਪੱਗ ਕੱਸ ਕੇ ਬੰਨਦੇ ਆ, ਤੇ ਜਿਹੜੇ ਕਮਲ ਸੰਧੂ ਹੈਗੇ ਉਹਨਾਂ ਦੀ ਪੱਗ ਬੜੀ ਢਿੱਲੀ ਬੰਨੀ ਹੁੰਦੀ ਆ ਆਮ ਤੌਰ ਤੇ ਦੇਖਿਓ, ਕਿ ਉਹ ਬੰਦਾ ਜਿਹਨੂੰ ਧੱਕਾ ਪੈਂਦਾ ਪੱਗ ਸਿੰਘ ਦੀ ਕਿਸੇ ਦੀ ਵੀ ਉਤਰ ਸਕਦੀ ਆ। ਔਰ ਨਾਲੇ ਸਾਡੇ ਕਲਚਰ ਵਿੱਚ ਇਸ ਤਰ੍ਹਾਂ ਹੈ ਨੀ ਗਾ ਵੀ ਅਸੀਂ ਅਸੀਂ ਕਿਸੇ ਸਿੰਘ ਦੀ ਪੱਗ ਉਤਾਰੀ ਹੈ, ਅਸੀਂ ਲੋਕ ਤਾਂ ਪੱਗ ਦੀ ਇੱਜ਼ਤ ਕਰਦੇ ਹਾਂ, ਅਸੀਂ ਲੋਕ ਤਾਂ ਪੱਗ ਦੀ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ, ਸਾਡੀ ਪੱਗ ਨੂੰ ਜੇਕਰ ਕੋਈ ਸਿੰਘ ਹੀ ਉਤਾਰੇ ਤਾਂ ਉਹਨੂੰ ਅਸੀਂ ਕੋਈ ਚੰਗਾ ਨਹੀਂ ਮੰਨਦੇ, ਉਹ ਗੁਰੂ ਗੋਬਿੰਦ ਸਿੰਘ ਦਾ ਸਿੰਘ ਸ਼ਾਇਦ ਨਾ ਹੋਵੇ। ਮੈਂ ਇਹ ਕਹਿਣਾ ਚਾਹੁੰਦਾ ਵੀ ਕਿਉਂਕਿ ਜਿਹੜਾ ਬੰਦਾ ਸਿੰਘ ਦੀ ਪੱਗ ਹੀ ਉਤਾਰ ਰਿਹਾ ਤਾਂ ਉਹ ਇਹਦਾ ਮਤਲਬ ਹੈਗਾ ਵੀ ਉਹ ਬੰਦਾ ਗੁਰਦੇਵ ਸਿੰਘ ਨਹੀਂ ਹੈਗਾ, ਗੁਰੂ ਨੇ ਕਦੇ ਵੀ ਨਹੀਂ ਕਿਹਾ ਕਿ ਉਸਦੀ ਪੱਗ ਉਤਾਰੋ। ਤੇ ਇਹ ਲੋਕ ਜਿਹੜੇ ਹੈਗੇ ਆ ਪੱਗ ਉਤਾਰ ਕੇ ਖੁਸ਼ ਹੋਣ ਵਾਲੇ ਬੰਦੇ ਰੋਡੇ ਭੋਡੇ ਹੁੰਦੇ ਆ, ਤੇ ਉਹ ਜਾਂ ਫਿਰ ਉਹਨਾਂ ਦੇ ਮਾਨਸਿਕ ਰੋਡਾ ਭੋਡਾ ਹੁੰਦਾ ਜਿਹੜਾ ਕਿ ਉਹਦੇ ਮਨ ਹੈਗਾ, ਉਹਨਾਂ ਦੀ ਅੰਦਰ ਦੀ ਤਹਿ ਤਮੰਨਾ ਹੈਗੀ ਆ, ਆਤਮਾ ਹੈਗੀ ਆ, ਉਹ ਰੋਡੀ ਭੋਡੀ ਹੁੰਦੀ ਆ। ਉਹ ਕਿਸੇ ਦੇ ਬੰਦੇ ਨੂੰ ਉਹ ਦੇਖਣ ਨੂੰ ਤਾਂ ਸਿੰਘ ਲੱਗਦੇ ਆ, ਦਾੜੀ ਵੱਡੀ ਵੱਡੀ ਹੁੰਦੀ ਆ, ਸਿੰਘ ਪੱਗ ਵੱਡੇ ਵੱਡੇ ਹੁੰਦੇ ਆ, ਪੱਗ ਬੜੀ ਸੋਹਣੀ ਬੰਨੀ ਹੁੰਦੀ ਆ, ਪਰ ਅੰਦਰੋਂ ਰੋਡੇ ਭੋਡੇ ਹੁੰਦੇ ਆ, ਕਿਉਂਕਿ ਜਦੋਂ ਗੁਰੂ ਦੀ ਗੱਲ ਮੰਨੀ ਦੀ ਆਪਾਂ ਨੇ ਤਾਂ ਉਹ ਰੋਡੇ ਭੋਡੇ ਹੁੰਦੇ ਆ, ਉਹੀ ਲੋਕਾਂ ਦੀਆਂ ਪੱਗਾਂ ਉਤਾਰਦੇ ਆ, ਸਾਡੇ ਸਿੰਘਾਂ ਦੀਆਂ ਪੱਗਾਂ ਉਤਾਰਦੇ ਆ। ਇਸ ਤਰ੍ਹਾਂ ਦੀ ਗੱਲ ਮੈਨੂੰ ਲੱਗਦਾ ਰਾਜੂ ਰਾਣਾ ਸਾਹਿਬ ਨੇ ਕੀਤੀ ਆ, ਜਿਹੜੀ ਉਹਨੂੰ ਨਹੀਂ ਕਰਨੀ ਚਾਹੀਦੀ ਸੀਗੀ। ਉਹਨੇ ਮਤਲਬ ਕਿ ਝਟਕਾ ਮਾਰਿਆ ਤੇ ਉਸ ਬੰਦੇ ਵਿੱਚ ਆਏ, ਤੇ ਉਹਦਾ ਜੀਜਾ ਜਿਹੜਾ ਸੀਗਾ ਕਮਲਦੀਪ ਕੌਰ ਦਾ ਘਰ ਵਾਲਾ, ਜੀਜਾ ਜਿਹੜਾ ਸੀਗਾ ਆਪਣਾ ਰਾਜੂਆਣੇ ਦਾ, ਉਹਨੇ ਵੀ ਨਾਲ ਹੋ ਕੇ ਪੱਗ ਉਤਾਰਨ ਦੇ ਵਿੱਚ ਬੜਾ ਰੋਲ ਨਿਭਾਇਆ। ਇਸ ਤਰ੍ਹਾਂ ਦਾ ਕੰਮ ਜਦੋਂ ਕੀਤਾ ਕਮਲ ਸੰਧੂ ਨਾਲ, ਤੇ ਇਸ ਗੱਲ ਨੂੰ ਪ੍ਰਚਾਰ ਕੇ PTC ਚੈਨਲ ਨੇ ਕਿਹਾ ਵੀ ਕੁਟਾਪਾ ਚਾੜਤਾ, ਤੇ ਬਹੁਤ ਸਾਰੇ ਜਿਹੜੇ ਹੈਗੇ ਆ ਅਖਬਾਰ ਉਹਨਾਂ ਨੇ ਲਿਖਿਆ ਕੁਟਾਪਾ ਚਾੜਤਾ, ਕੁਟਾਪਾ ਬਿਲਕੁਲ ਨਹੀਂ ਚਾੜਿਆ ਗਿਆ। ਹਾਂ, ਇਹ ਨੀ ਮੈਂ ਡਿਨਾਈ ਕਰਦਾ ਕਿ ਕੁਟਾਪਾ ਕਿਸੇ ਬੰਦੇ ਨੂੰ ਚਾੜਿਆ ਜਾਣ ਸਕਦਾ, ਕੁਟਾਪਾ ਕਿਸੇ ਨੂੰ ਚੜ ਸਕਦਾ, ਪਰ ਕਮਲ ਸੰਧੂ ਦਾ ਕੁਟਾਪਾ ਨਹੀਂ ਚਾੜਿਆ ਗਿਆ। ਇਹ ਬਿਲਕੁਲ ਹੀ ਘਟੀਆ ਤਰੀਕੇ ਨਾਲ ਪੱਤਰਕਾਰੀ ਕੀਤੀ ਗਈ ਹੈ ਪੱਤਰਕਾਰਾਂ ਵੱਲੋਂ, ਬਿਲਕੁਲ ਉਹਨਾਂ ਨੂੰ ਸਹੀ ਹੈ। ਦੂਜੀ ਗੱਲ ਇਹ ਆ ਵੀ ਬੀਬੀ ਕਮਲਜੀਤ ਕੌਰ ਜਿਹੜੇ ਹੈਗੇ ਆ ਉਹ ਆਪਣਾ ਵੋਟਾਂ ਵੀ ਲੜਦੇ ਆ, ਚੋਣਾਂ ਵੀ ਲੜਦੇ ਆ, ਤੇ ਪੈਸਾ ਵੀ ਖਾਂਦੇ ਆ, ਬਾਹਰੋਂ ਮੰਗਾਇਆ ਹੋਇਆ ਪੈਸਾ ਵੀ ਖਾਂਦੇ ਆ, ਤੇ ਫਿਰ ਉਹ ਕੀ ਚਾਹੁੰਦੇ ਆ ਪੰਜਾਬ ਦੇ ਸਿੱਖਾਂ ਤੋਂ, ਪੰਜਾਬ ਦੇ ਪੱਤਰਕਾਰਾਂ ਤੋਂ, ਪੰਜਾਬ ਦੇ ਲੋਕਾਂ ਤੋਂ? ਤੁਸੀਂ ਬਾਹਰ ਦੇ ਲੋਕਾਂ ਤੋਂ ਪੈਸਾ ਵੀ ਮੰਗਾ ਕੇ ਖਾ ਰਹੇ ਹੋ, ਤੁਸੀਂ ਬਾਹਰ ਦੇ ਤੁਸੀਂ ਇੱਥੇ ਲੋਕਾਂ ਨੂੰ ਬੇਵਕੂਫੀ ਬਣਾ ਰਹੇ ਹੋ, ਕੀ ਚਾਹੁੰਦੇ ਹੋ ਲੋਕਾਂ ਤੋਂ? ਕੁਲਦੀਪ ਸਿੰਘ ਜੀ, ਇਹਦੇ ਵਿੱਚ ਮੈਂ ਥੋੜਾ ਜਿਹਾ ਅਕੀਦਾ ਸਾਹਿਬ ਦੱਸਦੇ ਹਾਂ ਕਿ ਮੈਂ ਅੱਜ ਜੇਲ੍ਹ ਮੈਨੂਅਲ ਕੋ ਜੇਲ੍ਹ ਦੇ ਅਧਿਕਾਰੀ ਨਾਲ ਗੱਲਬਾਤ ਕਰ ਰਿਹਾ ਸੀ ਕਿ ਜਿਹਨਾਂ ਲੋਕਾਂ ਨੂੰ ਕੋਠੀ ਲੱਗੀ ਹੋਈ ਆ, ਕੋਠੀ ਕਹਿੰਦੇ ਨੇ ਉਹ ਵਿਅਕਤੀ ਜਿਹਨਾਂ ਨੂੰ ਜੇਲ੍ਹ ਦੀ ਫਾਂਸੀ ਦੀ ਸਜ਼ਾ ਹੈ, ਉਹਨਾਂ ਨੂੰ ਮਿਲਣ ਵਾਸਤੇ ਜਿਹੜੇ ਵਿਅਕਤੀ ਨੇ ਸਿਰਫ ਆਪਣੇ ਬਲੱਡ ਦੇ ਵਿੱਚੋਂ, ਆਪਣੇ ਖੂਨ ਦੇ ਵਿੱਚੋਂ, ਉਹ ਵਿਅਕਤੀ ਸਿਰਫ ਸ਼ਨੀਚਰਵਾਰ ਨੂੰ ਮਿਲ ਸਕਦੇ ਆ। ਬੀਬੀ ਕਮਲਦੀਪ ਕੌਰ ਤਾਂ ਉਹਨਾਂ ਦੇ ਬਲੱਡ ਦੇ ਵਿੱਚੋਂ ਹੈ ਨੇ, ਫਿਰ ਉਹ ਕਿਸ ਹੈਸੀਅਤ ਦੇ ਵਿੱਚ ਉਹਨਾਂ ਨੂੰ ਉੱਥੇ ਮਿਲਣ ਜਾਂਦੇ ਨੇ? ਕਿਉਂਕਿ ਕਮਲਦੀਪ ਜਿਹੜਾ ਮੈਂ ਚਾਹੁੰਦਾ ਕਿ ਜੇ ਤੁਹਾਨੂੰ ਭਾਈ ਬਲਵੰਤ ਸਿੰਘ ਰਾਜੋਵਾਲਾ ਦੀ ਫੈਮਿਲੀ ਤੇ ਬੈਕਗ੍ਰਾਉਂਡ ਬਾਰੇ ਥੋੜਾ ਬਹੁਤ ਪਤਾ ਹੈ ਕਿ ਇਹਨਾਂ ਦੇ ਪਰਿਵਾਰ ਦੇ ਹੋਰ ਵੀ ਜੀ ਨੇ, ਉਹ ਕਿਸੇ ਹੋਰ ਪਰਿਵਾਰ ਦੇ ਜੀ ਨੂੰ ਨਹੀਂ ਬਲਕਿ ਇਸ ਭੈਣ ਜੀ ਨੂੰ, ਸਤਿਕਾਰਯੋਗ ਸਾਡੇ ਭੈਣ ਜੀ ਨੇ ਬੀਬੀ ਕਮਲਦੀਪ ਕੌਰ, ਉਹਨਾਂ ਨੂੰ ਹੀ ਕਿਉਂ ਸਾਰੇ ਅਧਿਕਾਰ ਦਿੱਤੇ ਹੋਏ ਨੇ? ਉਹਦਾ ਕਾਰਨ ਕੀ ਹੈ? ਨਹੀਂ ਕੁਲਦੀਪ ਸਿੰਘ ਜੀ, ਇਹ ਗੱਲ ਬੜੀਆਂ ਗਹਿਰਾਈਆਂ ਭਰੀਆਂ ਨੇ, ਆਉਣ ਵਾਲੇ ਸਮੇਂ 'ਚ ਖੁਲਾਸੇ ਹੋਣਗੇ, ਬੜੇ ਵੱਡੇ ਵੱਡੇ ਖੁਲਾਸੇ ਹੋਣਗੇ। ਕਿਉਂਕਿ ਕੀ ਮਾਮਲਾ ਹੈਗਾ ਪਿੱਛੇ ਦੇ, ਜਿਹੜਾ ਕਿ ਇਹਦਾ ਆਪਣਾ ਪਰਿਵਾਰ ਹੈਗਾ ਰਾਜੂਆਣਾ ਸਾਹਿਬ ਦਾ, ਉਹ ਕਿੱਥੇ ਹੈਗਾ, ਇਹਦੇ ਬ੍ਰਦਰ ਕਿੱਥੇ ਹੈਗੇ ਨੇ, ਇਹਦਾ ਟੋਟਲੀ ਸਟਰਕਚਰ ਜਿਹੜਾ ਕਿ ਫੈਮਿਲੀ ਦਾ ਹੈਗਾ, ਜੋ ਬਲੱਡ ਰਿਲੇਸ਼ਨ ਦਾ ਹੈਗਾ, ਉਹ ਕੀ ਕਰ ਰਿਹਾ ਇਸ ਟਾਈਮ? ਬੀਬਾ ਕਮਲਜੀਤ ਕੌਰ ਹੀ ਉੱਥੇ ਕਿਉਂ ਜਾ ਰਹੇ ਨੇ? ਉਹਨਾਂ ਦਾ ਘਰ ਵਾਲਾ ਰੋਡਾ ਭੋਡਾ ਘਰ ਵਾਲਾ ਕਿਉਂ ਉੱਥੇ ਜਾ ਰਿਹਾ, ਤੇ ਉਹ ਕਿਹੋ ਜਿਹਾ ਕਲਚਰ ਸਾਹਮਣੇ ਸਾਡੇ ਸਿੱਖੀ ਦੇ ਲੈ ਕੇ ਆ ਰਹੇ ਨੇ? ਇਹ ਤਾਂ ਆਉਣ ਵਾਲੇ ਸਮੇਂ 'ਚ ਖੁਲਾਸੇ ਮੀਡੀਆ ਕਰ ਹੀ ਦੇਵੇਗਾ, ਮੈਂ ਨਹੀਂ ਕਰਨਾ, ਕਿਸੇ ਹੋਰ ਨੇ ਕਰ ਦੇਣੇ ਆ ਤੇ ਸੋਸ਼ਲ ਮੀਡੀਆ ਵਿੱਚ। ਪਰ ਇੱਕ ਗੱਲ ਜ਼ਰੂਰ ਹੈ, ਤੁਸੀਂ ਇਹ ਗੱਲ ਬੜੀ ਵਾਜਬ ਉਠਾਈ ਹੈ ਕੁਲਦੀਪ ਸਿੰਘ ਜੀ, ਵੀ ਬੀਬੀ ਜਿਹੜੀ ਕਮਲਦੀਪ ਕੌਰ ਹੈਗੀ ਆ ਉਹ ਬਲੱਡ ਰਿਲੇਸ਼ਨ ਦੇ ਵਿੱਚ ਨਹੀਂ ਹੈਗੇ, ਉਹ ਕਿਉਂ ਜਾ ਰਹੇ ਨੇ? ਕਿਉਂਕਿ ਪੰਜਾਬ ਸਰਕਾਰ ਚਾਹੁੰਦੀ ਆ ਕਿ ਉਹ ਜਾਣ ਉੱਥੇ, ਤੇ ਪੰਜਾਬ ਸਰਕਾਰ ਚਾਹੁੰਦੀ ਆ ਕਿ ਉਹ ਚਿੱਠੀਆਂ ਲਿਖ ਕੇ ਬਾਹਰ ਆਉਣ, ਪੰਜਾਬ ਸਰਕਾਰ ਚਾਹੁੰਦੀ ਆ ਕਿ ਉਹ ਚਿੱਠੀਆਂ ਨਾਲ ਬਾਹਰ ਇਹੋ ਜਿਹੀਆਂ ਗੱਲਾਂ ਕਰਨ ਜਿਹੜੇ ਕਿ ਆਮ ਸਿੱਖਾਂ ਨੂੰ ਬਦਨਾਮ ਕਰਦੀਆਂ ਹੋਣ। ਪੰਜਾਬ ਸਰਕਾਰ ਇਹ ਵੀ ਚਾਹੁੰਦੀ ਹੈ ਕਿ ਜਿਹੜਾ ਕਿ ਪੰਜਾਬ ਦੇ ਵਿੱਚ ਜੋ ਉਹ ਚਾਹੁੰਦੇ ਆ, ਕਿਸੇ ਖਾੜਕੂ ਤੋਂ ਕਹਾਉਣਾ, ਕਿਸੇ ਇਹੋ ਜਿਹੇ ਬੰਦੇ ਤੋਂ ਕਹਾਉਣਾ ਜੋ ਕਿ ਉਹਦੇ ਵੱਲੋਂ ਕਿਹਾ ਜਾਣਾ ਇਹ ਸਹੀ ਹੋਵੇਗਾ, ਜਿਹਨੂੰ ਕਿ ਉਹ ਜਿੰਦਾ ਸ਼ਹੀਦ ਵੀ ਗਰਦਾਮਦੇ ਆ ਪੰਜਾਬ ਸਰਕਾਰ ਵਾਲੇ,
ਪਿਛਲਾ ਜਿੰਦਾ ਸੀਗਾ ਇਹ ਉਹ ਇਹੋ ਜਿਹੇ ਜਦੋਂ ਸਾਹਮਣੇ ਗੱਲ ਆਉਂਦੀ ਹੈ ਸਰ ਕੁਲਦੀਪ ਸਿੰਘ ਜੀ ਤਾਂ ਉਹ ਕਮਲਦੀਪ ਕੌਰ ਹੀ ਉੱਥੇ ਜਾ ਸਕਦੀ ਹੈ ਹੋਰ ਕੋਈ ਜਾ ਵੀ ਨਹੀਂ ਸਕਦਾ ਇਹੋ ਜਿਹੇ ਮਾਮਲੇ ਦੇ ਵਿੱਚ ਉਹ ਉਹਨੂੰ ਹੀ ਜਾਣਾ ਬਣਦਾ ਉੱਥੇ ਕਮਲਜੀਤ ਕੌਰ ਨੂੰ ਹੀ ਕੁਲਦੀਪ ਸਿੰਘ ਜੀ ਇਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ ਸਰਬੱਤ ਖਾਲਸਾ ਦੇ ਵਿੱਚ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੂੰ ਅਕਾਲ ਤਖ਼ਤ ਦਾ ਜਥੇਦਾਰ ਬਣਾਇਆ ਗਿਆ ਜਿਹਨੂੰ ਅਕਾਲ ਤਖ਼ਤ ਦਾ ਜਥੇਦਾਰ ਬਣਾਇਆ ਗਿਆ ਔਰ ਉਹ ਉਹਨਾਂ ਦੇ ਨਾਲ ਹੈ ਭਾਈ ਜਗਤਾਰ ਸਿੰਘ ਹਵਾਰਾ ਨੂੰ ਫੜਾਉਣ ਦੇ ਵਿੱਚ ਜਾਂ ਉਹਨਾਂ ਦੇ ਸੰਘਰਸ਼ ਨੂੰ ਖਤਮ ਕਰਨ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਵਾਣੇ ਦੀ ਸ਼ਮੂਲੀਅਤ ਗੁਰਮੀਤ ਸਿੰਘ ਪਿੰਕੀ ਉਹਨਾਂ ਨੇ ਕਬੂਲੀ ਹੈ ਉਹਨਾਂ ਵੱਲੋਂ ਕੋਈ ਚਿੱਠੀ ਇਹੋ ਜਿਹੀ ਜਾਂ ਇੰਨੀ ਖੁੱਲ੍ਹੀ ਜਿਹੜੀ ਆਜ਼ਾਦੀ ਹੈ ਉਹਨਾਂ ਨੂੰ ਉੱਥੇ ਨਹੀਂ ਇੱਥੇ ਬਲਵੰਤ ਸਿੰਘ ਰਾਜੋਵਾਣਾ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਕਿਉਂ ਹੈ ਇਹਦਾ ਕੀ ਕਾਰਨ ਹੋ ਸਕਦਾ ਜੀ ਹਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਜਿਹੜਾ ਕਾਫੀ ਲੰਮੇ ਸਾਰੇ ਕਾਰਨ ਨੇ ਬਹੁਤੇ ਲੰਮੀਆਂ ਗੱਲਾਂ ਮਤਲਬ ਕਿ ਵੀ ਜੋ ਕਰਦੇ ਆਪਾਂ ਕਾਫੀ ਕੁਛ ਪੇਸ਼ ਕਰਨਾ ਪੈਣਾ ਪਟਿਆਲਾ ਜੇਲ੍ਹ ਵਿੱਚ ਫਾਂਸੀ ਦੀ ਗੱਲ ਵੀ ਹੁੰਦੀ ਆ ਤੇ ਪੂਰਾ ਪੰਜਾਬ ਪੂਰੇ ਸਿੱਖ ਜਿਹੜੇ ਹੈਗੇ ਆ ਬਲਵੰਤ ਸਿੰਘ ਰਾਜੋਵਾਣਾ ਨਾਲ ਤੁਰ ਪੈਂਦੇ ਆ ਕਿਉਂਕਿ ਉਸ ਟਾਈਮ ਇਹ ਆ ਵੀ ਮੈਂ ਵੀ ਨਾਲ ਆ ਉਹਨਾਂ ਦੇ ਉਸ ਟਾਈਮ ਮੈਂ ਵੀ ਨਾਲ ਹੈਗਾ ਮੈਂ ਵੱਡੀਆਂ ਵੱਡੀਆਂ ਖਬਰਾਂ ਲਾਈਆਂ ਨੇ ਬਲਵੰਤ ਸਿੰਘ ਰਾਜੋਵਾਣਾ ਦੇ ਪੱਖ ਵਿੱਚ ਤੇ ਇੱਕ ਸਿੱਖ ਦੇ ਇੱਕ ਸਿੱਖ ਸੀਗਾ ਇੱਕ ਸਿੱਖ ਹੈਗਾ ਉਹਦੇ ਪੱਖ ਵਿੱਚ ਲਾਉਣੀਆਂ ਬਣਦੀਆਂ ਵੀ ਸੀਗੀਆਂ ਤੇ ਪਰ ਜਦੋਂ ਅੱਗੇ ਇਹ ਗੱਲ ਵੱਧਦੀ ਆ ਭਾਵੇਂ ਕਿ ਹਵਾਰਾ ਜੀ ਹੈਗੇ ਆ ਹਵਾਰਾ ਜੀ ਨੂੰ ਜਹਿਦਾ ਸਾਪਿਆ ਗਿਆ ਅਕਾਲ ਤਖ਼ਤ ਸਾਹਿਬ ਦਾ ਤੇ ਜਦੋਂ ਗੱਲ ਉਹ ਵੱਧਦੀ ਆ ਤੇ ਇਸ ਦੀ ਪ੍ਰੋਬਲਮ ਰਾਜੋਵਾਣਾ ਨੂੰ ਕਿਉਂ ਹੁੰਦੀ ਆ ਇਹ ਸਮਝ ਨੀ ਗੱਲ ਦੀ ਆ ਰਹੀ ਪੰਜਾਬ ਸਰਕਾਰ ਦੇ ਵਿਰੁੱਧ ਸਰਬੱਤ ਖਾਲਸਾ ਹੁੰਦਾ ਤੇ ਪੰਜਾਬ ਸਰਕਾਰ ਦੇ ਵਿਰੁੱਧ ਸਾਰਾ ਉਹ ਸਿਸਟਮ ਚੱਲ ਰਿਹਾ ਹੁੰਦਾ ਤੇ ਪੂਰਾ ਪੰਜਾਬ ਸਰਕਾਰ ਸੰਕਟ ਚ ਆਉਂਦੀ ਆ ਤੇ ਉਹਨੂੰ ਲੱਗਦਾ ਕਿ ਪੂਰੀ ਪੰਜਾਬ ਵਿੱਚ ਸਦਭਾਵਨਾ ਖਤਮ ਹੋ ਗਈ ਆ ਤੇ ਸਦਭਾਵਨਾ ਰੈਲੀਆਂ ਕਰਦੀ ਆ ਪੰਜਾਬ ਸਰਕਾਰ ਤੇ ਜਦੋਂ ਪੂਰਾ ਜਿਵੇਂ ਕਿ ਆਖੀ ਜਾ ਕੇ ਪੰਜਾਬ ਦੇ ਵਿੱਚ ਜਦੋਂ ਜਿਹੜਾ ਬਾਦਲ ਪਰਿਵਾਰ ਹੈ ਖਤਰੇ ਵਿੱਚ ਹੁੰਦਾ ਸੰਕਟ ਚ ਹੁੰਦਾ ਤਾਂ ਉਹ ਕਹਿੰਦੇ ਆ ਕਿ ਪੂਰਾ ਪੰਥ ਖਤਰੇ ਵਿੱਚ ਹੁੰਦਾ ਤਾਂ ਜਦੋਂ ਪੂਰਾ ਪੰਥ ਖਤਰੇ ਵਿੱਚ ਹੁੰਦਾ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਖਤਰੇ ਵਿੱਚ ਆ ਗਿਆ ਜਾਂ ਬਾਦਲ ਪੂਰਾ ਖਤਰੇ ਵਿੱਚ ਆ ਗਿਆ ਇਹ ਗੱਲ ਵੱਡੀ ਹੈ ਇਹਨੂੰ ਅੱਗੇ ਤੋਰਨਾ ਮੇਰਾ ਮਨ ਨਹੀਂ ਕਰਦਾ ਇੱਥੇ ਇਹ ਹੋਰ ਤਾਂ ਮਨ ਚ ਆਏਗਾ ਪਰ ਇੱਕ ਗੱਲ ਸਪਸ਼ਟ ਤੌਰ ਤੇ ਕੁਲਦੀਪ ਸਿੰਘ ਜੀ ਮੈਂ ਕਹਿਣਾ ਚਾਹੁੰਦਾ ਕਿ ਭਾਵੇਂ ਜੇਲ੍ਹ ਪਟਿਆਲਾ ਹੋਵੇ ਭਾਵੇਂ ਲੁਧਿਆਣਾ ਹੋਵੇ ਜਦੋਂ ਪੰਜਾਬ ਸਰਕਾਰ ਦੀ ਉਹਦੇ ਵਿੱਚ ਕਾਰਜਕਾਰੀ ਹੈਗੀ ਆ ਪੰਜਾਬ ਸਰਕਾਰ ਉੱਥੇ ਕੰਮ ਕਰਾ ਕਰ ਰਹੀ ਆ ਤਾਂ ਉਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਚਿੱਠੀਆਂ ਨਿਕਲਣੀਆਂ ਜੇਲ੍ਹ ਦੇ ਵਿੱਚੋਂ ਤੁਸੀਂ ਇੱਕ ਬੜੀ ਹੋਰ ਇੰਟਰਸਟਿੰਗ ਗੱਲ ਮੈਂ ਦੱਸਦਾ ਪਰਮਜੀਤ ਸਿੰਘ ਭਿਓਰਾ ਜਿਹੜੇ ਕਿ ਬੜੈਲ ਜੇਲ੍ਹ ਦੇ ਵਿੱਚ ਬੰਦ ਹਨ ਪਿਛਲੇ ਸਮੇਂ ਤੋਂ ਜਿਹੜਾ ਹਵਾਰਾ ਜੀ ਨੂੰ ਜਿਹੜਾ ਅਕਾਲ ਤਖ਼ਤ ਸਾਪਿਆ ਗਿਆ ਉਸ ਤੋਂ ਬਾਅਦ ਪਰਮਜੀਤ ਸਿੰਘ ਭਿਓਰਾ ਦੀ ਚਿੱਠੀ ਛਪਦੀ ਹੈ ਸਪੋਕਸਮੈਨ ਅਖਬਾਰ ਦੇ ਵਿੱਚ ਉਹ ਚਿੱਠੀ ਉਹਦਾ ਲੇਖ ਸ਼ਬਦ ਆ ਬੜਾ ਵੱਡਾ ਤਾਂ ਮੈਂ ਹੈਰਾਨ ਹੁੰਦਾ ਉੱਥੇ ਕਿ ਉਹ ਚਿੱਠੀ ਬੜੈਲ ਜੇਲ੍ਹ ਜਿਹੜੀ ਕਿ ਐਡੀ ਸਖ਼ਤ ਜੇਲ੍ਹ ਹੈਗੀ ਆ ਉੱਥੋਂ ਚਿੱਠੀ ਬਾਹਰ ਔਰ ਲੇਖ ਬਾਹਰ ਨਿਕਲ ਕਿਵੇਂ ਆਇਆ ਉਹ ਬਾਹਰ ਅਖਬਾਰ ਤੱਕ ਪਹੁੰਚਿਆ ਕਿਵੇਂ ਇਸ ਤਰ੍ਹਾਂ ਉਹ ਇੱਥੇ ਪਟਿਆਲੇ ਦੀ ਜੇਲ੍ਹ ਵਿੱਚੋਂ ਚਿੱਠੀਆਂ ਬਾਹਰ ਨਿਕਲਦੀਆਂ ਕਿਵੇਂ ਨੇ ਜਿੱਥੇ ਕਿਸੇ ਬੰਦੇ ਨੂੰ ਮਿਲਣ ਦੀ ਆਗਿਆ ਨੇ ਜਿੱਥੇ ਕਿ ਇੱਕ ਬੰਦਾ ਜਦੋਂ ਕੈਮਰਿਆਂ ਵਿੱਚ ਬੰਦ ਹੈਗਾ ਕੈਦ ਉੱਥੇ ਕੈਮਰੇ ਨੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਆ ਉੱਥੇ ਇੱਕ ਬੰਦਾ ਜਦੋਂ ਮਿਲਦਾ ਤੇ ਉੱਥੇ ਉਹਦੀ ਵੀਡੀਓ ਉਤਾਰ ਕੇ ਯਾਰ ਕਮਾਲ ਦੀ ਗੱਲ ਆ ਕੁਲਦੀਪ ਸਿੰਘ ਜੀ ਵੀ ਉਸ ਬੰਦੇ ਦੀ ਵੀਡੀਓ ਮੌਕੇ ਦੀ ਉਤਾਰ ਕੇ ਬਾਹਰ ਭੇਜੀ ਜਾਂਦੀ ਆ ਜਿਹੜੀ ਕਿ ਬਾਹਰ ਭੇਜਣ ਦਾ ਅਧਿਕਾਰ ਹੀ ਨਹੀਂ ਹੈਗਾ ਇੱਕ ਸੀਸੀਟੀਵੀ ਕੈਮਰੇ ਦੀ ਇੱਕ ਪਰਸਨਲ ਫੁਟੇਜ ਹੈਗੀ ਆ ਜੇਲ੍ਹ ਦੀ ਉਹ ਪਰਸਨਲ ਫੁਟੇਜ ਬਾਹਰ ਆ ਜਾਂਦੀ ਆ ਲੋਕਾਂ ਦੇ ਵਿੱਚ ਵਟ ਇਜ਼ ਦਿਸ ਦੈਟਸ ਰੋਂਗ ਥਿੰਗ ਅਬਾਊਟ ਦੈਟ ਪੰਜਾਬ ਗਵਰਨਮੈਂਟ ਤੁਸੀਂ ਇੰਨਾ ਮਤਲਬ ਕਿ ਵੀ ਕਰਦੇ ਹੋ ਕਿ ਆਪਣੇ ਤਰੀਕੇ ਨਾਲ ਤੁਸੀਂ ਕਿਸੇ ਨੂੰ ਬੰਦੇ ਨੂੰ ਬਦਨਾਮ ਕਰਨ ਵਾਸਤੇ ਇੱਕ ਜਿਹੜੀ ਪਰਸਨਲ ਵੀਡੀਓ ਹੈਗੀ ਆ ਪਰਸਨਲ ਜਿਹੜੀ ਕਿ ਉਹਦੀ ਆਪਣਾ ਜੇਲ੍ਹ ਦੇ ਵਿੱਚ ਬਣੀ ਹੈਗੀ ਆ ਉਹਦੀ ਸੀਸੀਟੀਵੀ ਦੀ ਹੁੰਦੀ ਆ ਉਹ ਤੁਸੀਂ ਬਾਹਰ ਡਿਸਕਲੋਜ ਕਰ ਦਿੰਦੇ ਹੋ ਯਾਰ ਕਮਾਲ ਦੀ ਗੱਲ ਹੈ ਤੁਸੀਂ ਕੀ ਚਾਹੁੰਦੇ ਹੋ ਵੀ ਤੁਸੀਂ ਕਿੰਨੇ ਕੁ ਸਾਫ਼ ਹੋ ਸਕਦੇ ਹੋ ਤੁਸੀਂ ਤੁਸੀਂ ਆਪਣੇ ਟੀਵੀ ਚੈਨਲ ਤੇ ਦਿਖਾਉਂਦੇ ਹੋ ਕਿਤਾਬਾਂ ਚਾੜਿਆ ਗਿਆ ਤੁਸੀਂ ਕਿੰਨੇ ਕੁ ਆਪਣੇ ਆਪ ਨੂੰ ਸਹੀ ਸਮਝਦੇ ਹੋ ਕਿ ਇੱਕ ਪੱਤਰਕਾਰ ਨੂੰ ਮਾਰ ਕੇ ਯਾਰ ਇੱਕ ਪੱਤਰਕਾਰ ਨੂੰ ਕੁੱਟ ਮਾਰ ਕੇ ਤੁਸੀਂ ਉਹਦੇ ਪੱਤਰ ਬੇਇੱਜ਼ਤੀ ਕਰਕੇ ਉਹਨੂੰ ਇਸ ਤਰ੍ਹਾਂ ਮਤਲਬ ਵੀ ਕਰਦੇ ਹੋ ਡਿਲੀਟ ਕਰਦੇ ਹੋ ਤੁਸੀਂ ਦੈਟਸ ਰੋਂਗ ਥਿੰਗ ਮਤਲਬ ਇਸ ਤਰ੍ਹਾਂ ਜੇਕਰ ਹੋ ਰਿਹਾ ਪੰਜਾਬ ਦੇ ਵਿੱਚ ਪੰਜਾਬ ਜਿਹੜਾ ਹੈਗਾ ਨਰਕ ਦੇ ਨਿਆਈ ਮੈਂ ਸਮਝਦਾ ਇਹਨੂੰ ਕੁਲਦੀਪ ਸਿੰਘ ਜੀ ਇਹਦੇ ਵਿੱਚ ਮੈਨੂੰ ਪਤਾ ਲੱਗਾ ਕਿ ਕੁਝ ਖਬਰਾਂ ਕਿਸੇ ਸਮੇਂ ਪੜ੍ਹੀਆਂ ਨੇ ਕਿ ਭਾਈ ਬਲਵੰਤ ਸਿੰਘ ਰਾਜੋਵਾਲਾ ਦੀ ਆਪਣੀ ਅਸਲ ਸਿਸਟਰ ਵੀ ਹੈ ਮਾਂ ਬਾਪ ਵੀ ਨੇ ਕਿਉਂਕਿ ਰਾਜੋਵਾਲਾ ਪਿੰਡ ਰਾਏਕੋਟ ਤੋਂ 7 ਕਿਲੋਮੀਟਰ ਦੇ ਲਾਗੇ ਪੈਂਦਾ ਹੈ ਰਾਏਕੋਟ ਤੋਂ ਹਲਵਾਰੇ ਰੋਡ ਦੇ ਬਿਲਕੁਲ ਵਿਚਾਲੇ ਹੈ ਮੇਰਾ ਖਿਆਲ ਹੈ ਤੁਹਾਡੇ ਜਿਹੜੇ ਮੇਰੇ ਲਿਸਨਰ ਨੇ ਉਹ ਕੋਈ ਨਾ ਕੋਈ ਰਾਜੋਵਾਲੇ ਪਿੰਡ ਦਾ ਹੋਣਾ ਉਹ ਵੀ ਆ ਕੇ ਦੱਸ ਸਕਦੇ ਹੈ ਕਿ ਇਹਨਾਂ ਦੇ ਪਰਿਵਾਰ ਬਾਰੇ ਕੀ ਬੈਕਗ੍ਰਾਉਂਡ ਹੈ ਪਰੰਤੂ ਜਿਹੜੀ ਗੱਲਬਾਤ ਜੇ ਜਥੇਦਾਰ ਹਵਾਰਾ
ਧਿਓਰਾ ਤੇ ਹੋਰ ਸਾਡੇ ਉਸ ਵੇਲੇ ਦੇ ਖੜਕੂ ਸਿੰਘ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਕਿਸੇ ਨੂੰ ਜੇਲ੍ਹ ਦੇ ਵਿੱਚੋਂ ਚਿੱਠੀਆਂ ਲਿਖਣ ਦੀ ਤੇ ਬਾਹਰ ਜਾਣ ਦੀ ਇਜਾਜ਼ਤ ਨਹੀਂ। ਧਿਓਰਾ ਹੁਣੀ ਬੈਠੇ ਨੇ, ਅਖਬਾਰਾ ਹੁਣੀ ਬੈਠੇ ਨੇ, ਹੋਰ ਬੈਠੇ ਨੇ। ਫਿਰ ਭਾਈ ਬਲਵੰਤ ਸਿੰਘ ਰਾਜੂਵਾਲਾ ਸ਼ਰੇਆਮ ਬਾਹਰ ਚਿੱਠੀਆਂ ਲਿਖਣ ਤੇ ਰਿਸ਼ਤੇਦਾਰ ਤੋਂ ਬਗੈਰ ਹੋਰ ਲੋਕ ਜਾ ਕੇ ਉਹਨਾਂ ਨੂੰ ਅੰਦਰ ਮਿਲਣ, ਕੁਛ ਸ਼ੰਕੇ ਪੈਦਾ ਕਰਦਾ। ਆਪਾਂ ਅੰਜ ਕਰੀਏ ਇੱਕ ਛੋਟਾ ਜਿਹਾ ਵਪਾਰਕ ਵਕਫਾ ਤੇ ਉਸ ਤੋਂ ਬਾਅਦ ਗੁਰਚਰਨ ਸਿੰਘ ਉਹਨਾਂ ਨਾਲ ਜਿਹੜੀ ਪਟਿਆਲੇ ਵਾਲੇ ਨੇ ਉਹਨਾਂ ਨਾਲ ਹੋਈ ਗੱਲਬਾਤ, ਜਿਹੜੀ ਤੁਸੀਂ ਅੱਜ ਸੋਸ਼ਲ ਮੀਡੀਆ ਤੇ ਉਹਨਾਂ ਦਾ ਨੰਬਰ ਪਾਇਆ ਸੀ ਮੇਰੀ, ਸਵੇਰੇ ਉਹਨਾਂ ਨਾਲ ਗੱਲਬਾਤ ਹੋਈ ਆ, ਉਸ ਗੱਲਬਾਤ ਨੂੰ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਉਂ ਲੱਗਦਾ ਕਿ ਇਹਦੇ ਵਿੱਚ ਜੇਲ੍ਹ ਕਰਮਚਾਰੀ ਪੂਰਨ ਤੌਰ ਤੇ ਦੋਸ਼ੀ ਨੇ ਇਹ ਸਾਰਾ ਕਾਂਡ ਕਰਵਾਉਣ ਦੇ ਵਿੱਚ। ਇਹਦੇ ਲਈ ਨਾ ਕੋਈ ਉਹਨਾਂ ਦੀ IB, ਨਾ CBI ਤੇ ਨਾ ਕੋਈ ਹੋਰ ਕਿਸੇ ਏਜੰਸੀ ਨੇ ਇਨਕੁਆਇਰੀ ਕਰਨੀ ਹੈ, ਬਲਕਿ ਇੱਕ ਸਰਕਾਰੀ ਆਫੀਸ਼ੀਅਲ ਵੀਡੀਓ ਨੂੰ 12 ਘੰਟਿਆਂ ਦੇ ਵਿੱਚ ਪਬਲਿਕ ਕਰ ਦੇਣਾ ਕੀ ਦਰਸਾਉਂਦਾ, ਇਹ ਤੁਸੀਂ ਆਪ ਸੋਚਣਾ ਹੈ। ਵਪਾਰਕ ਸੰਦੇਸ਼ ਬਾਅਦ ਦੇ ਵਿੱਚ, ਗੁਰਚਰਨ ਸਿੰਘ ਉਹਨਾਂ ਨਾਲ ਹੋਈ ਕੁਝ ਪਲ ਪਹਿਲਾਂ ਇੰਟਰਵਿਊ, ਕਿਉਂਕਿ ਇੱਥੇ ਸਮਾਂ ਤੇ ਪੰਜਾਬ ਦਾ ਸਮੇਂ ਦੇ ਵਿੱਚ ਬੜਾ ਵੱਡਾ ਅੰਤਰ ਹੋ ਗਿਆ, ਇਸ ਕਰਕੇ ਉਹਨਾਂ ਨਾਲ ਕੁਝ ਪਲ ਪਹਿਲਾਂ ਮੇਰੀ ਪ੍ਰੋਗਰਾਮ ਦੇ ਸ਼ੁਰੂ ਹੋਣ ਤੋਂ 15-20 ਮਿੰਟ ਪਹਿਲਾਂ ਰਿਕਾਰਡਿੰਗ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ। ਇਸ ਤੋਂ ਪਹਿਲਾਂ ਕਿ ਅਕੀਦਾ ਜੀ ਨਾਲ ਮੈਂ ਗੱਲਬਾਤ ਨੂੰ ਅੱਗੇ ਤੋਰਾਂ, ਗੁਰਚਰਨ ਸਿੰਘ ਉਹਨਾਂ ਨਾਲ ਹੋਈ ਗੱਲਬਾਤ, ਜਿਹੜੇ ਜੇਲ੍ਹ ਦੇ ਵਿੱਚ ਸ਼ਾਮਿਲ ਸਨ ਉਸ ਵੇਲੇ, ਉਹਨਾਂ ਦੀ ਜ਼ਬਾਨੀ ਸੁਣਦੇ ਹਾਂ ਜੀ। KRTI ਰੇਡੀਓ 1500 AM ਦੇ ਪ੍ਰੋਗਰਾਮ ਦਿਲਾਂ ਦੀ ਸਾਂਝ, ਕੁਲਦੀਪ ਸਿੰਘ ਨਾਲ ਸੁਣ ਰਹੇ ਹੋ। ਅੱਜ ਮੇਰੇ ਨਾਲ ਇਸ ਵੇਲੇ ਪਟਿਆਲੇ ਤੋਂ ਸਰਦਾਰ ਗੁਰਚਰਨ ਸਿੰਘ, ਜਿਹੜੇ ਪਟਿਆਲਾ ਜੇਲ੍ਹ ਦੇ ਵਿੱਚ ਰਹੇ ਨੇ, ਚਸ਼ਮਦੀਦ ਗਵਾਹ ਨੇ, ਉਹਨਾਂ ਨਾਲ ਇੱਕ ਵਿਸ਼ੇਸ਼ ਮੁਲਾਕਾਤ, ਵਿਸ਼ੇਸ਼ ਗੱਲਬਾਤ ਹੋ ਰਹੀ ਹੈ। ਸਰਦਾਰ ਗੁਰਚਰਨ ਸਿੰਘ ਜੀ, ਪ੍ਰੋਗਰਾਮ ਦਿਲਾਂ ਦੀ ਸਾਂਝ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਗੁਰਚਰਨ ਸਿੰਘ ਜੀ, ਤੁਸੀਂ ਦੱਸੋਗੇ ਕਿ ਤੁਸੀਂ ਕਿੱਥੇ ਦੇ ਰਹਿਣ ਵਾਲੇ, ਕਿਹੜਾ ਇਲਾਕਾ ਤੁਹਾਡਾ ਜੀ? ਮੈਂ ਗੁਰਚਰਨ ਸਿੰਘ, ਮੇਰੀ ਆਪਣੀ ਸਟੇਟ ਫੇਸ 3 ਪਟਿਆਲਾ ਜੀ। ਜੀ ਮੈਨੂੰ 20 ਤਰੀਕ ਨੂੰ ਅਰੈਸਟ ਕਰ ਲਿਆ ਸੀ ਸਰਬੱਤ ਖਾਲਸਾ ਹੋਇਆ ਉਹਦੇ ਸੰਬੰਧ ਚ, ਜਿਹੜੇ ਨੇ ਇਨਵੋਲਵ ਸੀ ਉਸ ਚ। ਹਾਂਜੀ, ਉਹ ਫਿਰ ਮੈਨੂੰ 107 ਕਲੰਬਿਆ ਦਾ ਕੇਸ ਪਾ ਕੇ ਜੇਲ੍ਹ ਭੇਜ ਤਿਆ 20 ਤਰੀਕ ਨੂੰ ਸ਼ਾਮ ਨੂੰ ਜੀ। ਮੇਰੇ ਨਾਲ ਹਰਸਿੰਘ ਸਿੰਘ ਰਾਣਾ, ਆਪਣੇ ਭੋਜਾ ਭਾਈ ਜਗਤਾਰ ਸਿੰਘ ਹਵਾਰਾ ਮੇਰੇ ਨਾਲ ਸੀ। ਅੱਛਾ ਜੀ, ਹਾਂਜੀ ਹਾਂਜੀ। ਫਿਰ ਉੱਥੇ ਅਸੀਂ 30 ਤਰੀਕ ਨੂੰ ਸਾਡੀ ਜ਼ਮਾਨਤ ਹੋਈ ਹੈ, 30 ਤਰੀਕ ਨੂੰ ਸ਼ਾਮ ਨੂੰ ਬਾਹਰ ਆਏ। ਅੱਛਾ ਜੀ, ਹਾਂਜੀ। ਤੇ ਉੱਥੇ 20 ਤਰੀਕ ਨੂੰ ਤੁਹਾਨੂੰ ਗ੍ਰਿਫ਼ਤਾਰ ਕੀਤਾ, 30 ਤਰੀਕ ਨੂੰ ਤੁਸੀਂ ਵਾਪਸ ਆਏ ਹੋ, ਤੇ ਉੱਥੇ ਕੋਈ ਪਤਾ ਲੱਗਾ ਮੈਨੂੰ ਕਿ 25 ਤਰੀਕ ਨੂੰ ਜਿਹੜਾ ਗੁਰਪੁਰਬ ਮਨਾਇਆ ਗਿਆ, ਉੱਥੇ ਜੇਲ੍ਹ ਦੇ ਵਿੱਚ ਕੋਈ ਘਟਨਾ ਵਾਪਰੀ ਹੈ, ਉਹਦੇ ਬਾਰੇ ਤੁਹਾਨੂੰ ਗਿਆਨ ਹੈ ਕਿ? ਉਹ ਘਟਨਾ ਵਾਪਰੀ ਹੈ ਜੀ 22 ਤਰੀਕ ਨੂੰ। ਅੱਛਾ ਜੀ, ਅੰਦਰ ਜਿਹੜਾ ਜੇਲ੍ਹ ਦੇ ਵਿੱਚ ਗੁਰੂ ਘਰ ਹੈ, ਉੱਥੇ ਉਹਨਾਂ ਨੇ ਕਮੇਟੀ ਬਣਾਈ ਹੈ ਜਿਹਦਾ ਪ੍ਰਧਾਨ ਹੈ ਗੁਰਸੇਵਕ ਸਿੰਘ ਲੰਗ। ਹਾਂਜੀ, ਜਿਹਨੂੰ 20 ਸਾਲ ਸਜ਼ਾ ਹੋਈ ਵੀ ਹੈ ਕਿਸੇ ਕਤਲ ਕੇਸ ਚ। ਹਾਂਜੀ, ਉਹ ਤੇ ਉਹਦੇ ਨਾਲ ਹੋਰ 5-4 ਸਹਿਯੋਗੀ ਗੁਰੂ ਘਰ ਵਾਸਤੇ, ਲੰਗਰ ਵਾਸਤੇ, ਗੁਰਪੁਰਬ ਮਨਾਉਣ ਵਾਸਤੇ ਅਗਰਾਹੀ ਕਰਦੇ ਫਿਰਦੇ ਸੀ ਸਾਰੀ ਉਸ ਬੈਰਕਾਂ ਚ। ਹਾਂਜੀ, ਜਦੋਂ ਭਾਈ ਰਾਜੂਵਾਲਾ ਦੀ ਸੈੱਲ ਚ ਗਏ ਆ ਨਾ, ਉਹਨਾਂ ਨੂੰ ਜਾ ਕੇ ਫਤਿਹ ਬੁਲਾਈ, ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਸਾਰਾ ਉਹਨੇ ਗੁੱਸੇ ਵਿੱਚ ਆਪ ਮੈਨੂੰ ਦੱਸਿਆ ਜੀ। ਉਹ ਫਤਿਹ ਬੁਲਾ ਕੇ ਉਹਨਾਂ ਨੇ ਬੇਨਤੀ ਕਰੀ ਉਹਨਾਂ ਦੇ ਭਾਈ ਸਾਹਿਬ, ਬਾਬਾ ਜੀ, ਅਸੀਂ ਅੰਦਰ ਤਕਰੀਬਨ ਬਾਬਾ ਜੀ ਉਹਨਾਂ ਨੂੰ ਕਹਿੰਦੇ ਹਾਂ ਜੀ, ਬਈ ਅਸੀਂ ਗੁਰਪੁਰਬ ਮਨਾਉਣ ਵਾਸਤੇ ਗ੍ਰਾਹੀ ਲੈਣ ਆਏ ਹਾਂ। ਹਾਂਜੀ, ਉਹ ਅੱਗੇ ਤੋਂ ਬੜੇ ਰੁੱਖੇ ਸੁਭਾਅ ਚ ਕਿਹਾ ਵੀ ਕਹਿੰਦੇ ਦੀਵਾਲੀਆਂ ਤੋਂ ਤੁਸੀਂ ਕਾਲੀ ਮਨਾਉਣੇ ਆ, ਹੁਣ ਗੁਰਪੁਰਬ ਵੀ ਕਾਲਾ ਮਨਾਓ। ਅੱਛਾ, ਉਹਨਾਂ ਨੇ ਅੱਗੇ ਤੋਂ ਕਿਹਾ ਵੀ ਬਾਬਾ ਜੀ, ਇਹ ਤਾਂ ਕੌਮ ਦਾ ਫੈਸਲਾ ਸੀ ਵੀ ਜੋ ਵੀ ਕੌਮ ਨੇ ਕਰਿਆ ਬਾਹਰ, ਸਾਨੂੰ ਇਹਦੇ ਬਾਰੇ ਜ਼ਿਆਦਾ ਹੋਣ ਨੀ, ਵੀ ਸਾਡਾ ਤਾਂ ਕੋਈ ਸੇਵਾ ਨਹੀਂ ਸੀ। ਉਸ ਤੇ ਇਹਨੂੰ ਕਹਿੰਦੇ ਆ ਵੀ ਉਹਦੇ ਹੱਥੀ ਪੈ ਗਿਆ, ਉਹਦੇ ਕੇਸਾਂ ਦੀ ਬੇਅਦਬੀ ਕਰੀ, ਉਹਨੂੰ ਵਾਲਾਂ ਤੋਂ ਫੜ ਲਿਆ। ਅੱਛਾ, ਦਸਤਾਰ ਉਹਦੀ
ਗ੍ਰਿਫਤਾਰ ਉਹਦੀ ਗੁਰਚੇਤ ਸਿੰਘ ਦੀ ਉੱਤਰ ਗਈ। ਅੱਛਾ ਜੀ। ਜੋ ਦੋ ਤਿੰਨ ਉਹਦੇ ਮੂੰਹ ਤੇ ਥੱਪੜ ਮਾਰੇ। ਅੱਛਾ ਜੀ। ਉਹ ਚਲੋ ਇੰਨੀ ਕਹਿ ਕੇ ਉਹਨੇ ਫੇਰ ਵੀ ਹੱਥ ਮੰਨੇ ਵੀ ਬਾਬਾ ਜੀ ਹੋਰ ਤੁਸੀਂ ਕਰਨਾ ਹੋਰ ਕਰ ਲਿਓ ਪਰ ਅਸੀਂ ਤੁਹਾਡੀ ਬਰਾਬਰੀ ਨੀ ਕਰਨੀ। ਵਾਹ। ਉਹ ਆ ਗਏ ਮੈਨੂੰ ਫਿਰ ਉਹ 23 ਤਰੀਕ ਨੂੰ ਮਿਲੇ। 23 ਤਰੀਕ ਨੂੰ ਉਹਨੇ ਆਪ ਸਾਰੀ ਘਟਨਾ ਮੈਨੂੰ ਦੱਸੀ ਵੀ ਮੇਰੇ ਨਾਲ ਇਸ ਤਰ੍ਹਾਂ ਵਾਪਰਿਆ ਚਾਰ ਪੰਜ ਮੇਰੇ ਨਾਲ ਸੀ। ਚਲੋ ਮੈਂ ਉਹਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨੀ ਚੱਲ ਤੂੰ ਫਿਰ ਵੀ ਸਾਖਾ ਰਿਹਾ ਹੈ ਤੂੰ ਬਰਦਾਸ਼ਤ ਕਰ ਗਿਆ ਕੋਈ ਚੰਗੀ ਗੱਲ ਹੈ ਵੀ ਤੂੰ ਬਰਾਬਰੀ ਨਹੀਂ ਕਰੀ। ਪਰ ਮੇਰੇ ਮਨ ਤੇ ਵੀ ਬੜਾ ਦੁੱਖ ਹੋਇਆ ਵੀ ਦੱਸੋ ਐਡੀ ਬੜੀ ਉਸ ਦਾ ਹੁੰਦਾ ਮਾਲਕ ਹੁੰਦਾ ਹੋਇਆ ਇਹ ਜੀ ਘਲਾਉਣੀ ਹਰਕਤਾਂ ਕਰੇ ਚੰਗੀ ਗੱਲ। ਅੱਛਾ। ਦੇਖੋ ਜਿਹੜੀ ਦਸਤਾਰ ਪਿੱਛੇ ਅਸੀਂ ਐਡੀ ਵੱਡੀਆਂ ਲੜਾਈਆਂ ਲੜ ਰਹੇ ਹਾਂ ਉਸ ਦਸਤਾਰ ਦੀ ਬੇਅਦਬੀ ਕਰਨੀ ਉਹਦੇ ਕੇਸ ਪਕੜੇ ਕੋਈ ਚੰਗੀ ਗੱਲ ਨੀ। ਉਹ ਵੀ ਗ੍ਰੰਥੀ ਸਿੰਘ ਦੇ ਹੈ ਨਹੀਂ ਉਹ ਪ੍ਰਧਾਨ ਸੀ ਜੀ ਗੁਰਦੁਆਰਾ ਕਮੇਟੀ ਦਾ ਜਿਹੜੀ ਅੰਦਰ ਕਮੇਟੀ ਉਹਨਾਂ ਨੇ ਪ੍ਰਬੰਧਕ ਕਮੇਟੀ ਬਣਾਈ ਵੀ ਹੈ ਉਹਦਾ ਪ੍ਰਧਾਨ ਹੈ। ਹਾਂਜੀ ਜਿਹੜੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਣੇ ਹੋਏ ਆ ਉਹਦੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ। ਹਾਂ ਉਹਦੀ ਪ੍ਰਬੰਧਕ ਕਮੇਟੀ ਦਾ ਉਹ ਪ੍ਰਧਾਨ ਸੀ ਗੁਰਸੇਵਕ ਸਿੰਘ ਲੰਗ। ਹਾਂਜੀ ਨੌਜਵਾਨ ਸਿੰਘ। ਅੱਛਾ ਤੁਹਾਨੂੰ ਕਦੋਂ ਜੇਲ੍ਹ ਦੇ ਵਿੱਚ ਲੰਗ ਸਾਨੂੰ 30 ਤਰੀਕ ਜਮਾਨਤ ਸਾਡੀ ਹੋਈ 30 ਤਰੀਕ ਨੂੰ ਸ਼ਾਮ ਨੂੰ ਸਾਨੂੰ ਰਿਹਾ ਗਿਆ 30 ਨਵੰਬਰ ਨੂੰ। 30 ਨਵੰਬਰ ਨੂੰ ਤੁਹਾਨੂੰ ਵੀ ਕੋਈ ਮੌਕਾ ਮਿਲਿਆ ਸੁਦਾ ਬਲਵੰਤ ਸਿੰਘ ਰਾਜੋਵਾਲਾ ਨੂੰ ਮਿਲਣ ਦਾ ਜੀ ਅੰਦਰ ਜੇਲ੍ਹ ਦੇ ਵਿੱਚ? ਨਹੀਂ ਮੌਕਾ ਉਦਣ ਜਿਸ ਦਿਨ 25 ਤਰੀਕ ਨੂੰ ਧੋਗ ਸੀ ਉੱਥੇ ਗੁਰੂ ਘਰ ਸਾਨੂੰ ਵੀ ਲੈ ਗਏ ਉਦਣ ਸਾਨੂੰ ਵੀ 2 ਘੰਟੇ ਦੀ ਪਰਮਿਸ਼ਨ ਮਿਲੀ ਸੀ ਜੀ ਉੱਥੇ ਮੈਂ ਦੇਖਿਆ ਪਰ ਮੈਂ ਬੁਲਾਇਆ ਨੀ ਇਸ ਰੋਸ ਕਰਕੇ ਉਹਦੇ ਨਾਲ ਫਤਿਹ ਦੀ ਸਾਂਝ ਵੀ ਨਹੀਂ ਕਰੀ ਮੈਂ ਤਕਰੀਬਨ ਸਾਰੀ ਸੰਗਤ ਨੂੰ ਬੜਾ ਰੋਸ ਸੀ ਵੀ ਉਹਨੇ ਜਿਹੜੀ ਗੱਲ ਘਟਨਾ ਕਰੀ ਹੈ ਨਾ ਇਹ ਬਹੁਤ ਮਾੜੀ ਹੈ। ਅੱਛਾ ਜੀ ਚਲੋ ਬਾਹਰ ਆ ਕੇ ਅਸੀਂ ਬਿਲਕੁਲ ਗੱਲ ਨਹੀਂ ਕਰੀ ਵੀ ਚਲੋ ਕੋਈ ਗੱਲ ਨੀ ਇਹ ਅੰਦਰੂਨੀ ਮਸਲਾ ਵੀ ਕੀ ਇਹਦਾ ਛਾਲਣਾ ਹੋਰ ਕਰਨਾ ਜਿਹੋ ਜਿਹੀ ਉਹਦੀ ਮਾਤਾ ਇਹਨੇ ਕਰ ਲਈ ਪਰ ਜਿਹੜੀ ਹੁਣ ਇਹ ਕਰੀ ਹੈ ਇਹਨਾਂ ਨੇ ਸ਼ਨੀਵਾਰ ਨੂੰ ਉਹ ਸ਼ਨਿਚਰਵਾਰ ਨੂੰ ਇਹ ਬਹੁਤ ਮਾੜੀ ਗੱਲ ਕਰੀ। ਅੱਛਾ ਇਹਦੇ ਕਰਕੇ ਮਤਲਬ ਕਿ ਹੁਣ ਤੁਸੀਂ ਜਮਾਨਤ ਤੇ ਆਏ ਹੋ 157 ਲੱਗੀ ਦੇ ਹੋਈ ਹੈ। ਹਾਂ ਮੇਰੇ ਤੇ 157 ਲੱਗੀ ਹੋਈ ਹੈ ਮੇਰੀ ਜਮਾਨਤ ਹੋਈ ਹੈ ਜੀ। ਹੋਰ ਅੰਦਰ ਦੇ ਜਿਹੜੇ ਸਿੰਘ ਸੀ ਜਿਹੜੇ ਜੇਲ੍ਹ ਦੇ ਵਿੱਚ ਹੋਰ ਬਾਕੀ ਜਿਹੜੇ ਸਿੰਘ ਸੀ ਉਹ ਇਸ ਗੱਲ ਨੂੰ ਨਾਰਾਜ਼ ਸੀ ਸਾਰੇ ਉਹਨਾਂ ਨੇ ਕੋਈ ਰੋਸ ਪ੍ਰਗਟ ਕੀਤਾ ਕਿ 90% ਜਿਹੜੇ ਉੱਥੇ ਮਿਲੇ ਆ ਸਾਰੇ ਨਾਰਾਜ਼ ਸੀ ਵੀ ਇਹ ਵੀ ਬਹੁਤ ਮਾੜੀ ਗੱਲ ਹੈ ਜਿਹੜੀ ਇਹਨੇ ਘਟਨਾ ਕਰੀ ਹੈ ਜੀ। ਗੁਰਚੰਦ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਕੇ ਜਿਹੜੀ ਅਸਲੀਅਤ ਹੈ ਤੁਸੀਂ ਚਸ਼ਮ ਦੀ ਗਵਾਹ ਗੱਲਬਾਤ ਕੀਤੀ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਭਾਈ ਸਾਹਿਬ ਜੀ ਬਿਲਕੁਲ ਸੱਚਾਈ ਹੈ ਇਸ ਆਪਾਂ ਕੋਈ ਵਧਾ ਚੜਾ ਕੇ ਗੱਲ ਨਹੀਂ ਕਰਨੀ ਨਾ ਆਪਾਂ ਨੂੰ ਕੋਈ ਹੋਰ। ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਗੁਰਚਰਨ ਸਿੰਘ ਜਿਹੜੇ ਦੇ ਫੇਸ 3 ਅਰਬਨ ਸਟੇਟ ਦੇ ਵਿੱਚ ਰਹਿੰਦੇ ਨੇ ਔਰ ਜਿਹਨਾਂ ਨੇ ਜ਼ਿਕਰ ਕੀਤਾ ਕਿ 90% ਜਿਹੜੇ ਸਿੰਘ ਨੇ ਜੇਲ੍ਹ ਦੇ ਵਿੱਚ ਉਹ ਭਾਈ ਬਲਵੰਤ ਸਿੰਘ ਰਾਜੋਵਾਲਾ ਨੂੰ ਇਸ ਗੱਲੋਂ ਲਾਈਕ ਨਹੀਂ ਕਰਦੇ। ਹੁਣ ਬੀਬੀ ਕਮਲਦੀਪ ਕੌਰ ਕਹਿ ਰਹੇ ਨੇ ਕਿ ਜੇ ਕਮਰ ਸੰਧੂ ਦੀ ਦਸਤਾਰ ਲਾਈ ਹੈ ਜਾਂ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ ਤੇ ਵੀਰ ਜੀ ਇਹ ਕਰਨਾ ਚਾਹੁੰਦੇ ਸਨ ਹੋਰ ਵੀਰ ਜੀ ਤੋਂ ਕੀ ਐਕਸਪੈਕਟ ਕਰਦੇ ਸਨ ਤੇ ਜੇ ਗੁਰਸੇਵਕ ਸਿੰਘ ਲੰਗ ਜਿਹੜਾ ਆਪ 20 ਵਰ੍ਹਿਆਂ ਦੀ ਸਜ਼ਾ ਕੱਟ ਰਿਹਾ ਉੱਥੇ ਜੇਲ੍ਹ ਦੇ ਵਿੱਚ ਉੱਥੇ ਤਾਂ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਹੈ ਜੇ ਉਹਨੂੰ ਲੰਮਾ ਪਾ ਕੇ ਕੁੱਟਿਆ ਇਸ ਕਰਕੇ ਕਿ ਤੂੰ ਸਰਬੱਤ ਖਾਲਸਾ ਵਾਲਿਆਂ ਨੇ ਕਿਹਾ ਸੀ ਕਿ ਕਾਲੀ ਦੀਵਾਲੀ ਮਨਾਉਣੀ ਹੈ ਪਰ ਕਹਿੰਦਾ ਮੈਂ ਉਹਦੇ ਅਗੇਂਸਟ ਚੱਲਣਾ ਜੇ ਕਹਿੰਦਾ ਕਾਲੀ ਦੀਵਾਲੀ ਮਨਾਈ ਹੈ ਗੁਰਪੁਰਬ ਵੀ ਕਾਲਾ ਮਨਾਓ ਕਮਾਲ ਦੀ ਗੱਲ ਹੈ ਗੁਰਪੁਰਬ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਉਹ ਕਾਲਾ ਮਨਾਓ ਹੁਣ ਇਸ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਮੈਂ ਕੁਝ ਕਾਲਾਂ ਲਵਾਂਗਾ ਕਿਉਂਕਿ ਠੀਕ 10 ਵਜੇ ਮੇਰੇ ਨਾਲ ਖਾਸ ਮਹਿਮਾਨ ਹੋਰ ਪਹੁੰਚ ਰਹੇ ਨੇ 1-844-247-1550 ਗੁਰਨਾਮ ਸਿੰਘ ਅਕੀਦਾ ਮੇਰੇ ਨਾਲ ਨੇ ਅਕੀਦਾ ਜੀ ਜਿਹੜੀ ਗੱਲਬਾਤ ਗੁਰਚਰਨ ਸਿੰਘ ਉਹਨਾਂ ਨੇ ਕੀਤੀ ਹੈ ਤੁਹਾਨੂੰ ਕੀ ਲੱਗਦਾ ਕਿ
ज्यादातर जिहड़े उत्थे सिख कैदी ने ओह तां उहनां दी जवानी है कि 90% तों उत्ते उहनां लाइक नहीं करदे। ਮਤਲਬ ਸਿੱਧ ਕਹਿਤਾ ਵਧੀਆ ਗੱਲ ਉਹਨੇ, ਪਰ ਮੈਂ ਸੱਚ ਮੰਤਲ ਦਾ ਜਿਹੜਾ ਕਿ ਬੰਦੇ ਕੁਛ ਹੋਰ ਵੀ ਉੱਥੇ ਹੈਗੇ ਨੇ ਉਹਨਾਂ ਨੇ ਇਹ ਗੱਲ ਆਖੀ ਆ ਕੁਲਦੀਪ ਸਿੰਘ ਜੀ ਬਈ, ਟੋਟਲੀ ਜਿਹੜਾ ਸਿੱਖ ਕੌਮ ਹੈ, ਸਿੱਖ ਕੌਮ ਦੇ ਜਿਹੜੇ ਕਿ ਉੱਥੇ ਫਰਜ਼ੰਦ ਹੈਗੇ ਆ, ਚੰਗੇ ਬੰਦੇ ਹੈਗੇ ਆ, ਉਹ ਰਾਜੋਣਾ ਭਾਈ ਰਾਜੋਣਾ ਸਾਹਿਬ ਨਾਲ ਗੱਲ ਕਰਕੇ ਵੈਸੇ ਵੀ ਰਾਜੀ ਨਹੀਂ ਹੈਗੇ। ਤਾਂ ਚਲੋ ਇਹਦਾ ਆਪਣਾ ਗੁਰਚਰਨ ਸਿੰਘ ਹੋਰਾਂ ਨੇ ਜੋ ਮੇਰੇ ਨਾਲ ਗੱਲ ਵੀ ਕੀਤੀ, ਮੇਰੇ ਕੋਲ ਵੀ ਰਿਕਾਰਡਿੰਗ ਸਾਰੀ ਪੂਰੀ ਉਹਦੀ ਹੈਗੀ ਆ ਆਪਣਾ ਗੁਰਚਰਨ ਸਿੰਘ ਹੋਰਾਂ ਦੀ, ਤੇ ਉਹਨਾਂ ਦੀ ਜਿਹੜੀ ਰੂ ਆਪਣੀ ਜਿਹੜੀ ਰਿਕਾਰਡਿੰਗ ਮਿਲਦੀ ਆ, ਇਹਦਾ ਮਤਲਬ ਹੈਗਾ ਬੰਦਾ ਝੂਠ ਨਹੀਂ ਬੋਲ ਰਿਹਾ, ਇਹ ਸੱਚ ਬੋਲ ਰਿਹਾ ਕਿ ਜੋ ਜੇਲ੍ਹ ਦੇ ਵਿੱਚ ਹੋਇਆ ਉਹ ਬਿਲਕੁਲ ਇਹਨੇ ਅੱਖੀ ਦੇਖਿਆ। ਜਿਹੜਾ ਕਿ ਰਿਕਾਰਡਿੰਗ ਮੇਰੇ ਕੋਲ ਵੀ ਸੇਮ ਰਿਕਾਰਡਿੰਗ ਆ, ਤੁਹਾਡੇ ਕੋਲ ਵੀ ਰਿਕਾਰਡਿੰਗ ਜਿਹੜੀ ਤੁਸੀਂ ਸੁਣਾਈ ਆ ਉਹ ਵੀ ਸੇਮ ਹੈਗੀ ਆ। ਸੋ ਇਹ ਏਦਾਂ ਨਹੀਂ ਹੋਣਾ ਚਾਹੀਦਾ ਕਿ ਕਿਸੇ ਸਿੱਖ ਕੌਮ ਦੇ ਬੰਦੇ ਨੂੰ ਤੁਸੀਂ ਪੜ ਕੇ ਕੁੱਟੋ ਤੇ ਪੱਗ ਲਾਉਣ ਦੀ ਫਿਤਰਤ ਪਾਲ ਲਓ ਆਪਣੇ ਅੰਦਰ। ਪੱਗ ਲਾਉਣ ਦਾ ਯਾਰ ਕੀ ਮਤਲਬ, ਪੱਗ ਲਾਉਣ ਦੀ ਕਿਸੇ ਸਿੱਖ ਦੀ ਪੱਗ ਲਾ ਦੋ, ਫੜ ਦੇਗੀ ਕੁੱਟ ਕੇ, ਪੜਕੋ ਵਾਲ ਫੜੋ ਤੇ ਦਾੜੀ ਫੜ ਲਓ ਉਹਦੀ, ਤੇ ਉਹਨੂੰ ਕੁੱਟ ਕੇ ਉਹਦੀ ਉਹਨੂੰ ਮਤਲਬ ਕੇ ਤੁਸੀਂ ਆਪਣੇ ਆਪ ਨੂੰ ਕੀ ਕਰਨਾ ਚਾਹੁੰਦੇ ਆ ਆਪਾਂ? ਕੀ ਕਦੇ ਸ਼ੇਰਾਂ ਸੀ ਅਸੀਂ, ਕਿਹੜੇ ਸ਼ੇਰ ਬਣ ਗਏ ਅਸੀਂ ਜਿਹੜੇ ਕਿ ਆਪਣਾ ਆਪਣੇ ਹੀ ਭਾਈ ਨੂੰ ਕੁੱਟਣ ਲੱਗੇ ਹੋਏ ਆ, ਆਪਣੀ ਭਾਈ ਦੀ ਪੱਗ ਉਤਾਰਨ ਲੱਗੇ ਹੋਏ ਆ? ਤੁਸੀਂ ਇਸ ਪੱਗ ਦੀ ਕੀ ਕੀਮਤ ਜਾਣਦੇ ਹੋ ਕਿ ਗੁਰੂ ਸਾਹਿਬ ਨੇ ਪੱਗ ਸਾਨੂੰ ਦਿੱਤੀ ਕਿਵੇਂ ਸੀਗੀ? ਇਸ ਪੱਗ ਦੇ ਤੁਸੀਂ ਸਿੰਘ ਬਣ ਕੇ ਕੀ ਕਹਿਣਾ ਚਾਹੁੰਦੇ ਹੋ ਕਿ ਸਾਡੀ ਪੱਗ ਨੂੰ ਕਿਵੇਂ ਕੋਈ ਉਤਾਰ ਦੇਵੇ? ਅਸੀਂ ਇਸ ਪੱਗ ਵਾਸਤੇ, ਸਾਡੇ ਗੁਰੂ ਸਾਹਿਬ ਨੇ ਪੱਗ ਵਾਸਤੇ ਇਸ ਜਿਹੜਾ ਸਰੂਪ ਵਾਸਤੇ ਆਪਣੇ ਸਰਬੰਸ ਤੱਕ ਵਾਰਤਾ, ਆਪਣਾ ਸਿਸਟਮ ਸਾਰਾ ਹੀ ਉਹਨਾਂ ਨੇ ਸਾਰੀ ਆਪਣੀ ਕੌਮ ਤੇ ਵਾਰਤਾ, ਤੇ ਉਸੇ ਨੂੰ ਤੁਸੀਂ ਪੱਗ ਉਤਾਰਨ ਲੱਗੇ? ਹੁਣ ਇੱਥੇ ਚਾਰ ਟੋਡਰੂ ਇਕੱਠੇ ਹੋਏ ਕਹਿ ਦਿੰਦੇ ਆ ਆਪਣਾ ਜਿਹੜੇ ਕਿ ਆਪਣਾ ਕਹਿੰਦੇ ਪੱਗ ਉਤਾਰਤੀ ਅਸੀਂ, ਉਹਦੀ ਪੱਗ ਲੈ ਕੇ ਫੜ ਕੇ ਅਸੀਂ ਕੱਚ ਵਿੱਚ ਉਹਦੀ ਪੱਗ, ਐਂ ਹੋ ਗਿਆ ਅਸੀਂ। ਮੈਂ ਨਫ਼ਰਤ ਕਰਦਾ ਉਹਨਾਂ ਲੋਕਾਂ ਨੂੰ। ਇੱਥੇ ਪਟਿਆਲੇ ਦੇ ਵਿੱਚ ਤਾਂ ਕੁਲਦੀਪ ਸਿੰਘ ਜੀ ਆਪਣਾ ਇੱਕ ਪੱਤਰਕਾਰ ਸੀਗਾ, ਅਖੌਤੀ ਪੱਤਰਕਾਰ ਸੀਗਾ ਹਰਪ੍ਰੀਤ ਸਿੰਘ ਧਾਲੀਵਾਲ, ਉਸ ਬੰਦੇ ਨੇ ਇੱਕ ਪੱਤਰਕਾਰ ਦੀ ਪੱਗ ਲਾਈ ਸੀ। ਮੈਂ ਵਾਹਦ ਬੰਦਾ ਸੀ ਜਿਹਨੇ ਕਿ ਇਹ ਠੋਕ ਕੇ ਕਿਹਾ ਸੀ ਕਿ ਯਾਰ ਤੁਸੀਂ ਪੱਗਾਂ ਲਾਉਣ ਵਾਸਤੇ ਇਕੱਠੇ ਹੋ ਸਾਰੇ, ਸਾਡੀ ਪੱਗ ਗੁਰੂ ਸਾਹਿਬ ਦੀ ਪੱਗ ਹੈਗੀ ਦਿੱਤੀ ਹੋਈ, ਤੁਸੀਂ ਉਹਨਾਂ ਆਪਣੇ ਪੱਗਾਂ ਨੂੰ ਉਤਾਰਨ ਵਾਸਤੇ ਅਜੇ ਕੰਮ ਕਰੋਗੇ? ਤੋ ਇਹ ਸਾ ਕੁਲਦੀਪ ਸਿੰਘ ਜੀ ਪੱਗਾਂ ਵਾਲਾ ਜਿਹੜਾ ਉਤਾਰਨ ਦਾ ਜਿਹੜਾ ਕੰਸੈਪਟ ਹੈਗਾ, ਜਿਹੜਾ ਤੁਰਿਆ ਹੈਗਾ, ਜਿਹੜੇ ਬੰਦੇ ਪੱਗ ਉਤਾਰਦੇ ਆ ਉਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਆ ਭਾਰਤੀ ਕਾਨੂੰਨ ਦੇ ਕਾਨੂੰਨ ਸੁਣਾ ਜਿਹਦਾ ਕਿ ਜਿਹੜਾ ਭਾਰਤੀ ਕਾਨੂੰਨ ਦੇ ਵਿੱਚ ਸਪਸ਼ਟ ਹੋਣਾ ਚਾਹੀਦਾ ਕਿ ਸਿੱਖ ਕੌਮ ਦੀ ਜਿਹੜੀ ਕਿ ਮਰਿਆਦਾ, ਸਿੱਖ ਧਰਮ ਦੀ ਭਾਵਨਾਵਾਂ ਹੈਗੀਆਂ ਨੇ, ਸਿੱਖ ਧਰਮ ਦੀ ਜਿਹੜੀ ਕਿ ਉਹਦੀ ਮਰਿਆਦਾ ਵਿੱਚ ਪੱਗ ਇੱਕ ਬੜੀ ਅਹਿਮ ਚੀਜ਼ ਹੈਗੀ ਆ, ਜੇਕਰ ਉਹਨੂੰ ਕੋਈ ਉਤਾਰਦਾ ਤਾਂ ਉਸ ਪੱਗ ਉਤਾਰਨ ਦੇ ਬਦਲੇ ਉਹਨੂੰ ਸਜ਼ਾ ਹੋਣੀ ਚਾਹੀਦੀ ਡੈਫੀਨੇਟਲੀ। ਇਹ ਲੋਕਾਂ ਨੇ ਪੱਗ ਨੂੰ ਘਟਾਉਣਾ ਸਮਝ ਲਿਆ ਕਿ ਪੱਗ ਨੂੰ ਕੋਈ ਵੀ ਤਾਰੇ, ਕਿ ਪੱਗ ਨੂੰ ਕੋਈ ਵੀ ਬੰਦਾ ਕਿਵੇਂ ਵੀ ਰੋੜ ਦੇਵੇ, ਇਹ ਬਰਦਾਸ਼ਤ ਹੋਣ ਤੋਂ ਬਾਅਦ ਦੀ ਗੱਲ ਆ। ਸਤਿ ਕੁਲਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਅਖੀਦਾ ਸਾਹਿਬ, ਤੁਸੀਂ ਸਮਾਂ ਕੱਢਿਆ ਦੇਰ ਰਾਤ ਨੂੰ ਤੇ ਗੱਲਬਾਤ ਦੇ ਵਿੱਚ ਸ਼ਾਮਲ ਹੋਏ ਹੋ। ਹੁਣ ਮੈਂ ਬੇਨਤੀ ਕਰਾਂ ਮੇਰੇ ਸਤਿਕਾਰਯੋਗ ਸਰੋਤੇ ਜਿਹੜੇ ਪ੍ਰੋਗਰਾਮ ਸੁਣ ਰਹੇ ਨੇ ਦੁਨੀਆ ਭਰ ਦੇ ਵਿੱਚ, ਤੁਹਾਡੇ ਕੋਲ ਸਿਰਫ 20 ਮਿੰਟ ਨੇ, 1-844-247-1550। ਬੀਬੀ ਕਮਲਦੀਪ ਕੌਰ ਨਾਲ ਹੋਈ ਗੱਲਬਾਤ, ਭਾਈ ਬਲਵੰਤ ਸਿੰਘ ਰਾਜਵਾਲਾ ਦੀ ਮੂੰਹ ਬੋਲੀ ਭੈਣ, ਸਖੀ ਭੈਣ ਨਹੀਂ, ਸਰਦਾਰ ਗੁਰਚਰਨ ਸਿੰਘ ਨਾਲ ਹੋਈ ਗੱਲਬਾਤ, ਗੁਰਮੀਤ ਸਿੰਘ ਪਿੰਕੀ ਨਾਲ ਹੋਈ ਗੱਲਬਾਤ, ਤੇ ਸਾਡੇ ਸਤਿਕਾਰਯੋਗ ਗੁਰਨਾਮ ਸਿੰਘ ਅਕੀਦਾ ਜਿਹੜੇ ਸੀਨੀਅਰ ਜਰਨਲਿਸਟ ਨੇ ਉਹਨਾਂ ਨਾਲ ਹੋਈ ਗੱਲਬਾਤ ਤੋਂ ਬਾਅਦ ਤੁਹਾਡਾ ਪ੍ਰਤੀਕਰਮ ਕੀ ਹੈ? ਸਤਿਕਾਰਯੋਗ ਸ਼ਬਦਾਵਲੀ, ਆਪਣਾ ਨਾਮ ਤੇ ਕਿਹੜੇ ਸ਼ਹਿਰ ਤੋਂ ਕਾਲ ਕਰ ਰਹੇ ਹੋ? ਕਾਲਜ ਲੈ ਰਹੇ ਹਾਂ, ਸੰਖੇਪ ਰੱਖਣਾ ਮੇਰੀ ਬੇਨਤੀ ਹੈ, ਤੇ ਬੜੀ ਸਤਿਕਾਰਯੋਗ ਸ਼ਬਦਾਵਲੀ ਦੇ ਵਿੱਚ ਗੱਲਬਾਤ ਕਰਨੀ ਹੈ ਤਾਂ ਜੋ ਤੁਹਾਡੀ ਗੱਲਬਾਤ ਦਲੀਲ ਦੇ ਆਧਾਰ ਤੇ ਸੁਣੀ ਜਾ ਸਕੇ। ਸਭ ਤੋਂ ਪਹਿਲੇ ਕਾਲਰ ਨੇ ਮੇਰੇ ਨਾਲ, ਬਿੱਲ ਜੀ ਤੁਸੀਂ ਇੱਥੇ ਹੋ ਜੀ? ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ। ਬਾਈ ਜੀ ਗੱਲ ਇਹ ਹੈ ਵੀ ਦੇਖੋ, ਪਿੰਕੀ ਦੀ ਜਿਹੜੀ ਪੂਛ ਹੈ ਪੈਰ ਥੱਲੇ ਆਈ ਹੈ ਤੇ ਤਾਂ ਹੀ ਉਹ ਬੋਲਿਆ, 50 ਲੱਖ ਰੁਪਏ ਗਿਆ ਉਹਦਾ, ਗਿਆ 25 ਲੱਖ ਗਿਆ ਉਹਦੀ ਜੌਬ ਗਈ, ਅਸੀਂ ਉਹ ਦੇਸ਼ ਭਗਤਾਂ ਸਮਝੀਏ, ਪਰ ਐਟਲੀਸਟ ਉਹ ਬੋਲ ਰਿਹਾ, ਉਹ ਇੰਨਾ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਭਾਵੇਂ ਨਾ ਬੋਲਦਾ ਫਿਰ ਅਸੀਂ ਕਰ ਲੈਂਦੇ। ਗੱਲ ਇਹ ਹੈ ਬਿਲਕੁਲ, ਨੰਬਰ 1 ਕਿਸਾਨਾਂ ਦਾ ਮੁੱਦਾ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜ ਤੇ ਉਧਰ ਧਿਆਨ ਲੈ ਗਏ, ਪਰਸ ਚੋਂ ਡਿੱਗੀ ਤਾਂ ਹਥਿਆਰ ਚੱਕ ਲਏ ਗੁਰੂ ਗੋਬਿੰਦ ਸਿੰਘ ਦੇ, ਉਧਰ ਨੂੰ ਧਿਆਨ ਲੈ ਗਏ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਕੋਈ ਗੁਰੂ ਗਰੂ ਨੀ ਸਮਝਦੇ, ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਕੋਈ ਬੇਇੱਜ਼ਤੀ ਨੀ ਕਰ ਰਿਹਾ, ਮੈਂ ਉਹ ਬਿਲਕੁਲ ਵਿਸ਼ਵਾਸ ਰੱਖਦਾ, ਇਹ ਉਹ ਗੁਰੂ ਗ੍ਰੰਥ ਸਾਹਿਬ ਜਿਹਦੇ ਵਿੱਚ ਡਰਗਾਂ ਬੰਦ ਕਰਕੇ ਲੋਕ ਆਪ ਫੜੇ ਗਏ ਏਅਰਪੋਰਟਾਂ ਦੇ ਉੱਤੇ, ਸੋ ਇੰਨੀ ਕੁ ਰਿਸਪੈਕਟ ਅਸੀਂ ਕਰਦੇ ਹਾਂ। ਅੱਛਾ, ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪੜ੍ਹਦੇ ਉਹ ਗੱਲ ਨੀ ਬਣੀ, ਖਾਲਸਾ ਪੰਥ ਖਾਲਸੇ ਦਾ ਇਕੱਠ ਹੋਇਆ ਉਹ ਹਾਈਜੈਕ ਕੇ ਹੋਰ ਹੀ ਪਾਸੇ ਲੈ ਗਿਆ, ਹੁਣ ਰੈਲੀਆਂ ਚੱਲ ਜਾ ਲਿਆ, ਕਿਹਦੇ ਕਿੰਨਾ ਇਕੱਠ ਹੁੰਦਾ? ਦੇਖੋ ਸਾਡੀ ਰੱਸੀ ਫੜ ਕੇ ਜਿੱਧਰ ਨੂੰ ਮਰਜ਼ੀ ਲੈ ਜਾਂਦੇ ਆ ਉੱਧਰ ਲੱਗ ਜਾਂਦੇ ਆ, ਕਮਲਜੀਤ ਦਾ ਵੀ ਪਤਾ ਲੱਗ ਗਿਆ,
ਉਹ ਸੰਧੂ ਸਾਹਿਬ ਨੇ ਜੋ ਬੇਇੱਜ਼ਤੀ ਕੀਤੀ ਹੈ, ਪੀਟੀਸੀ ਵਾਲੇ ਕਟਾਪਾ ਚਾੜਿਆ, ਉਹ ਚਾੜਿਆ, ਉਹ ਸਭ ਕੁਛ ਤੁਹਾਡੇ ਸਾਹਮਣੇ ਆ। ਸੋ ਇੱਕੋ ਹੀ, ਮੈਂ ਤਾਂ ਇੱਕੋ ਹੀ ਸਿਰਫ ਕਹਿ ਸਕਦਾ, ਜੇ ਮਾੜਾ ਮੋਟਾ ਇਹਨਾਂ ਦਾ ਦੁਖਾਂਤ ਪੰਜਾਬ ਦੇ ਲੋਕਾਂ ਦਾ ਕਿਸੇ ਨੂੰ ਹੈਗਾ ਤਾਂ ਉਹ ਹੈ, ਡੈਮੋਕ੍ਰੇਟ ਕਰਕੇ ਵੋਟਾਂ ਪੈਣੀਆਂ ਪੈਣੀਆਂ, ਜਿੰਨਾ ਮਰਜ਼ੀ ਅਸੀਂ ਜ਼ੋਰ ਲਾਈਏ, ਜਿਹਨੂੰ ਮਰਜ਼ੀ ਜੱਥੇ ਬਚਾਰ ਬਣਾਈਏ ਜਾਈਏ, ਪਰ ਉਹਨਾਂ ਨੂੰ ਲਾਵਾਂਗੇ ਕਿਵੇਂ ਦੂਜਿਆਂ ਨੂੰ? ਗੱਲ ਤਾਂ ਹੈ ਉਹਨਾਂ ਕੋਲ ਮੈਮੋਰੈਂਡਮ ਲੈ ਕੇ ਜਾਣੇ ਆ, ਉਹਨਾਂ ਕੋਲ ਸਭ ਕੁਝ ਲੈ ਕੇ ਜਾਣਾ, ਤੇ ਮਤਲਬ ਤਾਂ ਇਹ ਹੈ ਵੀ ਜੇ ਪਾਰਟੀ ਦੀ ਚੇਂਜ ਆ ਸਕਦੀ ਹੈ ਤਾਂ ਉੱਥੇ ਉਹ ਹੀ ਲਿਆ ਸਕਦੇ ਆ, ਤੇ ਉਹ ਦੇ ਆਰ ਆਲ ਈਵਲ, ਆਹ ਪਾਰਟੀ ਤੇ ਲਿਟਲ ਬਿਟ ਲੈਸ ਈਵਲ ਦੈਨ ਐਵਰੀਬਾਡੀ ਐਲਸ। ਸੋ ਮੈਂ ਤਾਂ ਇਹੀ ਕਹੂੰਗਾ, ਹੁਣ ਦੇਖੋ ਅਸੀਂ ਕਿਉਂ ਇੱਕੋ ਸ਼ਕਲ ਲੈਣਾ, ਹੋਰ ਦੇਖੋ ਅਸੀਂ ਨਾ ਮਤਲਬ ਫੂਡ ਬੈਂਕ ਨੂੰ ਪੈਸੇ ਦੇਣੇ ਹੋਣ ਜਾਂ ਸ਼ਰਨਾਰਥੀਆਂ ਲਈ ਪੈਸੇ, ਰੈਫਿਊਜੀ ਲਈ ਪੈਸੇ ਦੇਣ ਤਾਂ ਅਸੀਂ ਖੋਲਦੇ ਨੀ। ਕੱਲ ਤੁਹਾਡੇ ਰੈਗੂਲਰ ਕਾਲਰ ਹੈ ਪਰਸਨ ਜੋ ਸਿਰ ਮਾਣਾ ਸਾਹਿਬ ਦੇ ਸ਼ੋਅ ਦੇ ਆਉਣਾ, ਨਾ $100 ਜੀ ਮੇਰੇ ਕੱਲੀਓ ਲੈ ਲਿਓ ਪਿੰਕੀ ਨੂੰ। ਦੇਖੋ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਮਤਲਬ ਅੱਜ ਪਿੰਕੀ ਚਾਦਰ ਵਿਛਾ ਦੇਣਾ ਤੇ ਅਸੀਂ ਡਾਲਰਾਂ ਨਾਲ ਭਰ ਦਿਆਂਗੇ, ਇਹ ਵੀ ਅਸੀਂ ਰਾਜ ਹੋਣੇ ਲਈ ਕੀਤਾ। ਇਹ ਵੀ ਪਿੰਕੀ ਦੱਸ ਕੇ ਗਿਆ ਕਿ ਜਿਹੜੇ ਸੀ ਗੁਰਜੰਟ ਸਿੰਘ ਬੋਸ ਸਿੰਘ ਵਾਲਾ ਤੇ ਸਾਰੇ ਦੋ ਦੋ ਘੰਟੇ ਪੁਲਿਸ ਅਫਸਰਾਂ ਨਾਲ ਗੱਲਾਂ ਕਰਦੇ ਰਹੇ, ਅੱਜ ਕਿੱਧਰ ਕਾਰਵਾਈ ਕਰਨੀ, ਅੱਜ ਕਿੱਧਰ। ਸੋ ਸਾਰੇ ਰਲੇ ਹੋਏ, ਸਾਨੂੰ ਕੁਛ ਨੀ ਪਤਾ, ਸਾਨੂੰ ਜਿੱਧਰ ਨੂੰ ਬਿਲਕੁਲ ਜੀ ਕਰਕੇ ਕੋਈ ਲਾ ਲੈਂਦਾ ਉਸ ਨੂੰ ਅਸੀਂ ਵੋਟ ਪੈਂਦੇ ਹਾਂ। ਥੈਂਕ ਯੂ ਬਾਈ ਜੀ, ਬਹੁਤ ਬਿਲ ਜੀ। ਕੁਲਦੀਪ ਸਿੰਘ ਸ਼ੇਖੋਂ ਜੀ, ਤੁਸੀਂ ਇਹ ਜੀ ਪ੍ਰੋਗਰਾਮ, ਤੁਹਾਡਾ ਸਵਾਗਤ ਹੈ। ਹਾਂਜੀ ਭਾਈ ਕੁਲਦੀਪ ਸਿੰਘ ਜੀ, ਆਪ ਜੀ ਨੂੰ ਤੇ ਸਰੋਤਾ ਨੂੰ ਪ੍ਰੇਮ ਭਰੇ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਬੇਨਤੀ ਆ ਵੀ ਕੱਲ ਫੇਸਬੁੱਕ ਤੇ ਭਾਈ ਕਮਲਜੀਤ ਸਿੰਘ ਸੰਧੂ ਨੂੰ ਵੀ ਸੁਣਿਆ, ਤੁਸੀਂ ਵੀ ਸਾਰੇ ਸੁਣਾ ਤੇ ਆ, ਕਮਲਜੀਤ ਭੈਣ ਜੀ ਤੁਸੀਂ ਗੁਰਦੁਆਰੇ ਤੋਂ ਨਹੀਂ ਸੁਣੀ ਗੱਲ, ਤੁਹਾਨੂੰ ਤੁਸੀਂ ਉਹਨੂੰ ਦੱਸਤੀ ਆ ਕੀ ਬੋਲਦੇ ਆ, ਤੇ ਇਹ ਗੱਲ ਸਾਰੀ ਗਿਣੀ ਮਿਸੀ ਸ਼ਾਸਤ ਸੀ ਇਹਨਾਂ ਦੀ ਜੀ, ਇਹਦੀ ਘੋਰ ਨਿੰਦਿਆ ਕਰਦੇ ਆ ਜੀ, ਜੋ ਜੇਲ੍ਹ ਚ ਕਰਦਾ ਉਹ ਘੋਰ ਨਿੰਦਿਆ ਕਰਦਾ, ਜਦੋਂ ਦਾ ਲੋਕਾਂ ਨੇ ਛਡਾਇਆ ਇਹਨਾਂ ਨੂੰ, ਉਦੋਂ ਅਸੀਂ ਵੀ ਉੱਥੇ ਸੀਗੇ ਆਪਦੇ ਗਏ ਸੀ ਇੰਡੀਆ ਚ, ਅਸੀਂ ਵੀ ਥਾਨਾ ਦੇ ਸਾਨ ਪਾੜ ਕੇ ਝੰਡੀਆਂ ਲਾਈਆਂ ਸੀ, ਇਹ ਝੰਡੀਆਂ ਨੇ ਛਡਾਇਆ ਨਾ ਕਿ ਇਹਨੂੰ ਹੋਰ ਕਿਸੇ ਨੇ ਛਡਾਇਆ, ਇਹ ਬਾਦਲ ਦੇ ਜੱਫੇ ਚ ਆ ਗਿਆ, ਜੋ ਬਾਦਲ ਕਹਿੰਦਾ ਹੁਣ ਕਾਲੀ ਦਵਾਈ ਕਰਦਾ ਕਿਤੇ ਨੀਲੀ ਦਵਾਈ ਕਰਦਾ, ਇਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤਾਂ ਨੀ ਵੱਡਾ ਇਹ, ਉਹ ਉਹਨਾਂ ਕੋਲ ਕੋਈ ਵੀ ਰਿਪੋਰਟਰ ਆਉਂਦਾ ਸੀ ਜਾਂ ਕੋਈ ਵੀ ਬੰਦਾ ਆਉਂਦਾ ਸੀ, ਉਹ ਦਲੀਲ ਨਾ ਉਹਨਾਂ ਨੂੰ ਦਲੀਲ ਨਾ ਉਹਦੀ ਪੱਗ ਨਹੀਂ ਲਾਉਂਦੇ, ਉਹਦੀ ਕੋਈ ਹਿੰਦੂ ਆਵੇ, ਕੋਈ ਸਿੱਖ ਆਵੇ, ਕੋਈ ਦੂਜਾ ਆਵੇ ਪੰਡਿਤ, ਉਦੋਂ ਕੋਈ ਬੇਇੱਜ਼ਤ ਨਹੀਂ ਕਰਦਾ ਸੀ, ਉਹਨੂੰ ਦਲੀਲ ਨਾਲ ਗੱਲਾਂ ਕਰਦੇ ਸੀ, ਆਹ ਸਾਡੇ ਦੱਸੋ ਸਾਡੇ ਚ ਕੀ ਕਸੂਰ ਹੈ, ਤੁਹਾਡੇ ਜਿਹੜੇ ਕਸੂਰਵਾਰ ਉਹਨੂੰ ਦੱਸਦੇ ਸੀ, ਇਹ ਨਹੀਂ ਗੱਲ ਵੀ ਆ ਕੇ ਹੰਕੜਬਾਜ਼ੀ ਨਾਲ ਤੇ ਹਰੇਕ ਬਾਜ਼ ਨੂੰ ਕਿਸੇ ਨੂੰ ਕਰਨਾ, ਇਹ ਸਾਰੀ ਬਾਦਲ ਦੀ ਸਾਜ਼ਿਸ਼ ਆ, ਇਹ ਸਾਰਾ ਬਾਦਲ ਨੇ ਕਰਾਇਆ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਗੁਰਜੋਤ ਸਿੰਘ ਜੀ, ਤੁਸੀਂ ਏਅਰ ਤੇ ਹੋ ਜੀ, ਤੁਹਾਡਾ ਸਵਾਗਤ ਹੈ। ਹਾਂਜੀ, ਗੁਰਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਕੁਲਦੀਪ ਸਿੰਘ ਜੀ, ਦੇਖੋ ਗੱਲ ਇਹ ਆ ਬਈ, ਕੌਮ ਬੜੀ ਸਿਆਣੀ ਆ, ਹਰ ਇੱਕ ਬੰਦੇ ਦੀ ਐਕਟੀਵਿਟੀਜ਼ ਲੋਕ ਨੋਟ ਕਰਦੇ ਆ ਵੀ ਗੱਲ ਕੌਣ ਕੀ ਕਰ ਰਿਹਾ ਜੀ, ਅਸੀਂ ਆਪਣੇ ਹਿਸਾਬ ਨਾਲ ਹਰ ਇੱਕ ਬੰਦੇ ਨੂੰ ਵਰਤਦੇ ਹਾਂ। ਹੁਣ ਜਿਹੜੇ ਬੰਦੇ ਸਰਬੱਤ ਖਾਲਸਾ ਦੇ ਵਿਰੋਧੀ ਸੀਗੇ ਉਹਨਾਂ ਨੇ ਉਦੋਂ ਤਾਂ ਇਹਦੇ ਬਿਆਨ ਵਰਤੇ, ਰਾਜੋਆਣੀਏ ਦੇ ਵੀ ਦੇਖੋ ਜੀ, ਰਾਜੋਆਣੀ ਸਾਹਿਬ ਨੇ ਵੀ ਕਹਿਤਾ, ਪਰ ਰਾਜੋਆਣੀਏ ਦਾ ਸਰਦਾਰ ਕੁਲਦੀਪ ਸਿੰਘ ਜੀ ਬਹੁਤ ਚਿਰ ਪਹਿਲਾਂ ਹੀ ਪਤਾ ਸੀਗਾ, ਜਦੋਂ ਉਹਨਾਂ ਨੇ 2007 ਵਾਲੀਆਂ ਇਲੈਕਸ਼ਨਾਂ ਦੇ ਵਿੱਚ ਬਾਦਲ ਦੀ ਸਪੋਰਟ ਕਰਤੀ ਸੀ, ਮਾਨ ਸਾਹਿਬ ਦੀ ਗੋਤਾ ਕੀਤੀ ਸੀ, ਬਿਲਕੁਲ ਯਾਦ ਹੈ। ਉਹ ਤੋਂ ਬਾਅਦ ਅਸੀਂ, ਪਰ ਇੱਕ ਗੱਲ ਮੈਂ ਤੁਹਾਨੂੰ ਬੇਨਤੀ ਕਰਦਾ ਮੇਰੀ ਕੌਮ ਨੂੰ, ਇਹ ਸਿਆਣੇ ਰਹੋ, ਇਹ ਅੱਜ ਜਿਹੜੇ ਸਰਕਾਰੀ ਬੰਦੇ ਆ ਸਾਰੇ ਆਪਸ ਵਿੱਚ ਹੀ ਲੜ ਲੜ ਕੇ ਸੱਚ ਦੱਸ ਰਹੇ ਆ, ਇਹ ਸਾਰਾ ਕੁਛ ਹੀ ਸਰਕਾਰਾਂ ਦਾ, ਦੋਨੇ ਧਿਰਾਂ ਨੇ ਜਿਹੜੀਆਂ, ਪਿਛਲਾ ਜਿਹੜਾ ਇਤਿਹਾਸ ਦੱਸਦਾ, ਸਰਦਾਰ ਕਮਰ ਸੰਧੂ ਨੇ ਜਿਹੜੀ ਬਲਿਊ ਸਟਾਰ ਤੇ ਮੂਵੀ ਬਣਾਈ ਆ, ਉਹ ਯੂਟਿਊਬ ਤੇ ਪਈ ਆ, ਸੰਤਾਂ ਨੂੰ ਕਿਹੋ ਜਿਹਾ ਦਿਖਾਇਆ ਸੀ ਉਹਨੂੰ ਵੀ ਨੀ ਚੰਗਾ ਕਹਿਣਾ, ਪਰ ਆਹ ਜੋ ਸਿਸਟਮ ਚੱਲ ਰਿਹਾ ਜੀ, ਇਹਨਾਂ ਦੀ ਪੁਲਿਸ ਦੇ ਵਿੱਚ ਦੋ ਗਰੁੱਪ ਨੇ, ਇੱਕ ਸੈਣੀ ਤੇ ਬਿਰਕ ਦਾ, ਉਹਦੀ ਲੜਾਈ ਦਾ ਨਤੀਜਾ। ਤੇ ਮੈਂ ਐਂਡ ਤੇ ਸਰਦਾਰ ਕੁਲਦੀਪ ਸਿੰਘ ਜੀ, ਮੈਂ ਇਹ ਬੇਨਤੀ ਕਰਦਾ, ਦੇਖੋ ਫਾਂਸੀ ਤਾਂ ਅਸੀਂ ਰਾਜੋਆਣੀਆਂ ਲੱਗਣ ਨੀ ਦੇਣਾ, ਜੇ ਗੌਰਮੈਂਟ ਦੀ ਚਾਲ ਆ ਵੀ ਇਹਨੂੰ ਬਦਨਾਮ ਕਰਕੇ, ਚਾਹੇ ਉਹ ਸਾਡੇ ਵਿਰੁੱਧ ਆ, ਮੈਂ ਅਕਾਲੀ ਦਲ ਅੰਮ੍ਰਿਤਸਰ, ਮੇਰੀ ਮਾਨ ਸਾਹਿਬ ਨਾਲ ਰਾਤ ਗੱਲ ਹੁੰਦੀ ਸੀ ਨਾ ਜੀ, ਉਹ ਕਹਿੰਦੇ ਜੀ ਇਹ ਚਾਲਾਂ ਨੇ ਸਾਰੀਆਂ, ਹਨਾ, ਫਾਂਸੀ ਉਹਨੂੰ ਲੱਗਣ ਨੀ ਦੇਣਾ, ਉਹ ਜਿਹੜੀਆਂ ਗਲਤ ਗੱਲਾਂ ਕਰਦਾ ਉਹਦੇ ਅਸੀਂ ਹੱਕ 'ਚ ਨਹੀਂ, ਉਹਦੇ ਵਿਰੋਧ 'ਚ, ਹਾਲਾਂਕਿ ਸਾਡੀ ਵਿਰੋਧ ਤਾਂ ਕਰਦਾ, ਸਿੱਖ ਕੌਮ ਦਾ ਸਭ ਤੋਂ ਵੱਡਾ ਨੁਕਸਾਨ ਜੇ ਰਾਜੋਆਣੀਏ ਕਿਸੇ ਨੂੰ ਪਹੁੰਚਾ ਰਿਹਾ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਹੁੰਚਾ ਰਿਹਾ। ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਇਹ ਪਿੰਕੀ ਉਹਨਾਂ ਦੀ, ਇਹਨਾਂ ਦੀ ਸਾਰਿਆਂ ਦੀ ਚਾਲ ਹੋ ਸਕਦੀ ਆ, ਜੇ ਰਾਜੋਆਣੀ ਨੂੰ ਫਾਂਸੀ ਲੱਗਦੀ ਆ ਤਾਂ ਸਿੱਖ ਕੌਮ ਦੀ ਹੇਠੀ ਹੁੰਦੀ ਆ, ਫਾਂਸੀ ਅਸੀਂ ਲੱਗਣ ਨੀ ਦੇਣਾ, ਜੇ ਕੋਈ ਗਲਤ ਗੱਲ ਹੁੰਦੀ ਆ ਉਹਦੇ ਅਸੀਂ ਉਲਟ ਖੜੇ ਆ, ਬਹੁਤ ਬਹੁਤ ਧਿਆਨ ਰੱਖਣਾ ਜੀ। ਥੈਂਕ ਯੂ, ਬਹੁਤ ਧੰਨਵਾਦ ਵੀਰ ਜੀ। ਸਰਦਾਰ ਹਰਬਖਸ਼ ਸਿੰਘ ਜੀ, ਤੁਸੀਂ ਇੱਥੇ ਹੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕਮਰ ਸੰਧੂ ਕਹਿੰਦਾ ਵੀ ਮੈਂ ਉਹਨੂੰ ਪਿੰਕੀ ਨੂੰ ਉੱਥੇ ਸੱਦਿਆ ਨੀ, ਤੇ ਪਿੰਕੀ ਆਪਣੇ ਰੇਡੀਓ ਤੋਂ ਕਹਿ ਗਿਆ ਵੀ ਅਸੀਂ ਦੋਨੇ ਗੂਠਾ ਲਾ ਕੇ ਅੰਦਰ ਗਏ ਆ, ਇਹ ਗੱਲ ਨੀ ਮੇਲ ਖਾਂਦੀ ਜੀ, ਇਹ ਚੱਕਰ ਕੀ ਹੈ? ਹਾਂਜੀ, ਇਹ ਉਹ ਕਹਿੰਦਾ, ਇੱਕ ਮਿੰਟ ਜੀ, ਉਹ ਕਹਿ ਰਹੇ ਨੇ ਕਿ
ਪਿੰਕੀ ਨੂੰ ਮੈਂ ਆਪਣੀ ਉਹਨਾਂ ਦੀ ਯੂਟਿਊਬ ਪਈ ਹੈ, ਉਹਨਾਂ ਨੇ ਕਿਹਾ ਮੈਂ ਪਿੰਕੀ ਨੂੰ ਬੁਲਾਇਆ ਕਿ ਤੁਸੀਂ ਜ਼ਰੂਰ ਆਇਓ, ਕਿਉਂਕਿ ਕਮਲਦੀਪ ਉਹਦੀ ਭੈਣ ਕਹਿ ਰਹੀ ਕਿ ਪਿੰਕੀ ਨੂੰ ਨਾਲ ਲੈ ਕੇ ਆਇਓ। ਪਰ ਜਦੋਂ ਮੁਲਾਕਾਤ ਲਈ ਅੱਗੇ ਜਾਂਦੇ ਨੇ, ਤੁਸੀਂ ਸਰਕਾਰੀ ਵੀਡੀਓ ਪਈ ਹੈ ਉਹਦੇ 'ਚ ਫੁਟੇਜ ਹੈ, ਪਿੰਕੀ ਪਹਿਲਾਂ ਆਉਂਦਾ, ਫਿਰ ਉਹਦੇ ਗਨਮੈਨ ਆਉਂਦੇ ਨੇ, ਉਸ ਤੋਂ ਬਾਅਦ ਕਮਲ ਸੰਧੂ ਆਉਂਦੇ ਨੇ, ਅਤੇ ਕਮਲ ਸੰਧੂ ਉਹਨਾਂ ਦੇ ਨਾਲ ਇੱਕ ਸਵੈਟਰ ਪਾਇਆ ਹੋਇਆ ਵਿਅਕਤੀ ਹੈ, ਸ਼ਾਇਦ ਉਹਨਾਂ ਦਾ ਫੋਟੋਗ੍ਰਾਫਰ ਹੈ, ਉਹ ਨਾਲ ਆਉਂਦਾ, ਅਤੇ ਉਸ ਤੋਂ ਬਾਅਦ ਇਹ ਡਿਪਟੀ ਜੇਲ੍ਹ ਸੁਬਰਨ ਦੇ ਕਮਰੇ 'ਚ ਜਾਂਦੇ ਨੇ। ਡਿਪਟੀ ਜੇਲ੍ਹ ਸੁਬਰਨ ਦੇ ਕਮਰੇ ਦੇ ਵਿੱਚ ਜਿਹੜਾ ਪਿੰਕੀ ਹੈ ਉਹ ਬੈਠਾ ਹੁੰਦਾ, ਕਮਲ ਸੰਧੂ ਉਹਨਾਂ ਨੂੰ ਜਿਹੜਾ ਦੂਜਾ ਕੋਈ ਮੁਲਾਜ਼ਮ ਹੈ ਉਹ ਲੈ ਕੇ ਉਹਦੇ ਪਾਸੇ ਜਾਂਦਾ ਕਿ ਪਹਿਲਾਂ ਜਾ ਕੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਿੰਕੀ ਆ ਗਿਆ ਤੁਸੀਂ ਗੱਲ ਕਰਨੀ ਹੈ, ਜੇ ਗੱਲ ਕਰਨ ਗਏ ਨੇ ਤੇ ਉਸੇ ਵੇਲੇ ਇਹ ਸਾਰਾ ਭਾਣਾ ਵਾਪਰ ਜਾਂਦਾ ਹੈ ਜੀ। ਤੇ ਉਸ ਟਾਈਮ ਜਿਹੜੇ ਭਾਈ ਰਾਜੋਆਣ ਸੀ ਉਸ ਜਿਹੜੀ ਸਿੱਖਾਂ ਵਾਲੀ ਦਾ ਜੇਲ੍ਹ ਉੱਚ ਨਹੀਂ ਸੀ, ਤੇ ਸਿੱਖਾਂ ਦੇ ਵਿੱਚ ਖੜਿਆਂ ਵਾਲੀ ਗੱਲ ਕਰਦੇ ਨਾ ਕਿ ਇਹ ਨਹੀਂ ਜੀ, ਇਸ ਗੱਲ ਦਾ ਮੈਨੂੰ ਨਹੀਂ ਜੀ ਪਤਾ ਵੀ ਕਿਵੇਂ ਸੀ, ਪਰ ਉਹਦੇ ਨਾਲ ਦੇ ਜਿਹੜੇ ਬੰਦੇ ਸਨ ਤੇ ਬੀਬੀ ਕਮਲਜੀਤ ਕੌਰ ਦਾ ਹਸਬੈਂਡ ਸੀ ਬਲਜੀਤ ਸਿੰਘ, ਉਹਨਾਂ ਨੇ ਨਾਲ ਲੜ ਕੇ ਸਾਰਾ ਕੰਮ ਕੀਤਾ, ਕਿਉਂਕਿ ਉਹਨਾਂ ਦੀ ਪਲਾਨਿੰਗ ਸੀ ਕਿ ਜੇ ਸੱਚ ਸਾਹਮਣੇ ਆ ਗਿਆ ਤੇ ਸਾਡਾ ਸਾਰਾ ਕੁਛ ਜਾਂਦਾ ਰਹਿਣਾ। ਬਹੁਤ ਧੰਨਵਾਦ ਜੀ। ਸ਼ੇਖੋ ਸਾਹਿਬ ਤੁਸੀਂ ਇੱਥੇ ਹੋ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਕੁਲਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੇਖੋ ਕੁਲਦੀਪ ਸਿੰਘ ਜੀ, ਦੋ ਚੀਜ਼ਾਂ ਨੇ, ਮਤਲਬ ਕਿ ਜੋ ਵੀ ਇੱਕ ਪੱਤਰਕਾਰ ਨਾਲ ਹੋਇਆ ਹੈਗਾ ਉਹ ਦੇਖੋ, ਇਸ ਸੱਚ ਨੂੰ ਪ੍ਰਮਾਣਿਤ ਕਰਨ ਦੇ ਲਈ ਗਿਆ ਸੀ ਕਿ ਰਾਜੋਆਣਾ ਸਾਹਿਬ ਤੋਂ ਇਹ ਗੱਲ ਕਨਫਰਮ ਕਰ ਲਈ ਕਿ ਜੋ ਪਿੰਕੀ ਕਹਿ ਰਹੇ ਉਹ ਸੱਚ ਹੈ ਕਿ ਝੂਠ ਹੈ। ਯੈਸ ਯੈਸ। ਔਰ ਜੇ ਸੱਚ ਹੈ ਤਾਂ ਸੱਚ ਮੰਨਣ ਦੇ ਵਿੱਚ ਜਦੋਂ ਤੁਸੀਂ ਇਹ ਮੰਨ ਸਕਦੇ ਕਿ ਦਿਲਾਵਰ ਨੂੰ ਅਸੀਂ ਭੇਜਿਆ, ਸਰਦਾਰ ਬਿਆਨ ਸਿੰਘ ਨੂੰ ਅਸੀਂ ਮਾਰਿਆ, ਅਸੀਂ ਅਪੀਲ ਨਹੀਂ ਕਰਨੀ, ਕੋਈ ਦਲੀਲ ਨਹੀਂ ਦੇਣੀ, ਅਸੀਂ ਫਾਂਸੀ ਤੇ ਚੜ੍ਹਨਾ, ਤਾਂ ਇਸ ਹੁਣ ਕੀ ਡਰ ਹੋ ਗਿਆ ਹੈਗਾ? ਸਵਾਲ ਹੈ ਕਿ ਹੁਣ ਕਿਉਂ ਡਰਦੇ ਨੇ ਜੀ, ਹੁਣ ਕਿਉਂ ਡਰਦੇ ਨੇ? ਹਾਂਜੀ, ਕਿਉਂ ਡਰਦੇ ਨੇ? ਜੇ ਇੰਨੇ ਸੱਚਾ ਇਨਸਾਨ ਹੈ ਤਾਂ ਸੱਚ ਤੇ ਖੜੇ। ਸੱਚੀ ਗੱਲ ਇਹ ਦੇਖੋ, ਪਿੰਕੀ ਨੇ ਵੀ ਕਿਹਾ ਕਿ ਰਾਜੋਆਣ ਇੱਕ ਐਸਾ ਇਨਸਾਨ ਹੈ ਉਸ ਯੂਟਿਊਬ ਦੇ ਵਿੱਚ ਕਿ ਮਤਲਬ ਕਿ ਝੂਠ ਨਹੀਂ ਬੋਲੇਗਾ, ਬਿਲਕੁਲ ਮੰਨੇਗਾ, ਪਰ ਕੀ ਹੋਇਆ, ਇਹ ਸ਼ੋਭਾ ਨਹੀਂ ਦਿੰਦਾ ਹੈਗਾ। ਔਰ ਦੂਜੀ ਗੱਲ ਹੈਗੀ ਕਿ ਉਸ ਮੂਵਮੈਂਟ ਦੇ ਵਿੱਚ ਤੁਸੀਂ ਵੀ ਉੱਥੇ ਗਵਾਹ ਹੈਗੇ ਹੋ, ਮੈਂ ਵੀ ਗਵਾਹ ਹੈਗਾ, ਜੋ ਕੁਛ ਹੁੰਦਾ ਰਿਹਾ, ਜੋ ਕੁਛ ਹੋਇਆ ਸਭ ਨੂੰ ਪਤਾ ਹੈ। ਇੱਕ ਕੈਦ ਨਹੀਂ ਸੀ, ਹਜ਼ਾਰਾਂ ਕੈਦ ਸੀਗੇ, ਔਰ ਉਹਨਾਂ ਹਜ਼ਾਰਾਂ ਕੈਦਾਂ ਦੇ ਵਿੱਚੋਂ ਸੈਂਕੜੇ ਕੈਦ ਸਰੀ ਦੇ ਵਿੱਚ ਵੀ ਅੱਜ ਵੀ ਮੌਜੂਦ ਨੇ। ਕੋਈ ਨੀ ਜੀ, ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਗੁਰਮੀਤ ਪਿੰਕੀ ਉਹਨਾਂ ਨਾਲ ਗੱਲਬਾਤ ਹੁੰਦੀ ਰਹੇਗੀ, ਉਹਨਾਂ ਦਾ ਵੀ ਖੁਲਾਸਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਕਰਾਂਗੇ, ਯਤਨ ਚੱਲ ਰਿਹਾ ਮੇਰਾ ਜੀ। ਬਹੁਤ ਬਹੁਤ ਧੰਨਵਾਦ ਸ਼ੇਖੋ ਸਾਹਿਬ। ਲਾਸਟ ਕਾਲਰ ਨੇ ਸਵਰਨ ਸਿੰਘ, ਤੁਸੀਂ ਏਅਰ ਤੇ ਹੋ ਜੀ। ਸਰਦਾਰ ਕੁਲਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਭਾਈ ਸਾਹਿਬ ਜੀ, ਗੱਲ ਇਹ ਆ ਕਿ ਇਹ ਠੀਕ ਆ, ਰਾਜੋਆਣਾ ਸਾਹਿਬ ਦੀ ਕੁਰਬਾਨੀ ਹੈ, ਜੋ ਕੁਛ ਉਹਨਾਂ ਨੇ ਕੀਤਾ, ਕੌਮ ਲਈ ਕੀਤਾ, ਸਭ ਕੁਛ ਠੀਕ ਠਾਕ ਆ। ਪਰ ਤੁਹਾਨੂੰ ਯਾਦ ਹੋਣਾ ਕਿ ਜਦੋਂ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ ਉਦੋਂ ਜੇਰਵਾੜਾ ਦੀ ਜੇਲ੍ਹ ਵਿੱਚ ਸੀ, ਤੇ ਉਹਨਾਂ ਨੇ ਵੀ ਕੋਈ ਅਪੀਲ ਨਹੀਂ ਸੀ ਕੀਤੀ, ਤੇ ਨਾ ਉਹਨਾਂ ਨੇ ਇੱਕ ਜਦੋਂ ਪੁੱਛਿਆ ਉਹਨਾਂ ਨੂੰ ਵੀ ਤੁਹਾਡੀ ਆਖਰੀ ਖਾਸ ਕੀ ਆ, ਉਹ ਕਹਿਣ ਲੱਗੇ ਵੀ ਅਸੀਂ ਅੰਮ੍ਰਿਤ ਛਕਣਾ ਚਾਹੁੰਦੇ ਹਾਂ, ਵੀ ਸਾਨੂੰ ਦਮਦਮੀ ਟਕਸਾਲ ਦੇ ਬਾਬਾ ਠਾਕਰ ਸਿੰਘ ਜੀ ਆ ਕੇ ਅੰਮ੍ਰਿਤ ਛਕਾ ਜਾਣ, ਤੇ ਉਹਨਾਂ ਨੂੰ ਇਹ ਉਹਨਾਂ ਦੀ ਜਿਹੜੀ ਖਾਹਿਸ਼ ਸੀ ਪੂਰੀ ਨਹੀਂ ਸੀ ਕੀਤੀ ਗਈ। ਹਾਂਜੀ, ਹੁਣ ਜੋ ਕੁਝ ਪਟਿਆਲੇ ਜੇਲ੍ਹ ਵਿੱਚ ਹੋ ਰਿਹਾ ਸਾਰਿਆਂ ਦੇ ਸਾਹਮਣੇ ਆ, ਅਸੀਂ ਇਹ ਗੱਲਾਂ ਕਰਕੇ ਉਹਨੂੰ ਝਠਲਾ ਨਹੀਂ ਸਕਦੇ। ਕਮਲ ਸੰਧੂ ਕੋਈ ਸਾਡਾ ਭਾਵੇਂ ਰਿਸ਼ਤੇਦਾਰ ਨਾ ਹੋਵੇ, ਕੋਈ ਦੂਸਰਾ, ਉਹ ਇੱਕ ਜਰਨਲਿਸਟ ਆ, ਉਹ ਸੱਚ ਸਾਹਮਣੇ ਲਿਆ ਰਿਹਾ। ਜੇ ਸਾਨੂੰ ਸੱਚ ਨਹੀਂ ਪਚਦਾ ਤੇ ਫਿਰ ਸਾਨੂੰ ਕੋਈ ਦਵਾਈ ਲੈਣੀ ਚਾਹੀਦੀ ਹੈ। ਹੁਣ ਕੌਣ ਜਿਹੜਾ ਜਿਹੜੇ ਤੇ ਦੋਸ਼ ਲੱਗ ਰਿਹਾ? ਹੁਣ ਸਿਆਟਲ ਭਾਈ ਸਾਹਿਬ ਬੈਠੇ ਨੇ, ਉਹ ਤੇ ਉਹਨੇ ਸ਼ਰੇਆਮ ਪਿੰਕੀ ਨੇ ਕਿਹਾ, ਔਰ ਸਾਨੂੰ ਲੋਕਾਂ ਨੂੰ ਪਹਿਲਾਂ ਹੀ ਪਤਾ ਉਹਦਾ, ਜਿਹੜੇ ਅਸੀਂ ਜੇਲ੍ਹਾਂ ਕੱਟ ਕੇ ਇੱਥੋਂ ਆਏ ਹੋਏ ਹਾਂ, ਸਾਨੂੰ ਪਤਾ ਆ। ਪਰ ਜੇ ਹੁਣ ਸੱਚ ਕਿਸੇ ਨੂੰ ਨਹੀਂ ਪਚ ਰਿਹਾ ਤਾਂ ਉਹਦਾ ਇਲਾਜ ਹੁਣ ਕੀ ਕਰ ਸਕਦੇ ਹਾਂ? ਔਰ ਜੋ ਕੁਝ ਪਿਛਲੇ ਸਮੇਂ ਤੋਂ ਹੁੰਦਾ ਆ ਰਿਹਾ ਵਾ, ਹਰ ਕੌਮ ਦਾ ਬੱਚਾ ਬੱਚਾ ਰਾਜੋਆਣੇ ਦੇ ਨਾਲ ਖੜਾ ਯਾਰੋ, ਇੱਕ ਪੱਤਰਕਾਰ ਦੀ ਪੱਗ ਲਾ ਕੇ ਤੇ ਤੁਸੀਂ ਆਪਣੇ ਆਪ ਨੂੰ ਛੋਟਾ ਤਾਂ ਨਹੀਂ ਕਰ ਲਿਆ ਕਿਤੇ? ਐਡੀ ਵੱਡੀ ਹਸਤੀ ਜਿਹੜੀ ਆ ਉਹ ਤਾਂ ਕਿਸੇ ਨਾਲ ਉਲਝਦੀ ਵੈਸੇ ਨਹੀਂ ਚੰਗੀ ਲੱਗਦੀ, ਤੇ ਜੇ ਹੁਣ ਸੱਚ ਆ ਰਿਹਾ, ਚਲੋ ਪੈਂਕੀ ਕੈਂਟ ਆ, ਉਹਨੇ 50 ਹੁਣ ਜਿਹੜੇ 50 ਮਾਰੇ ਉਹ 50 ਕੈਟਾਂ ਨੇ ਫੜਾਏ ਉਹਨੂੰ, ਔਰ ਕਾਲੀ ਕਾਰ ਚੋਂ ਤੇ ਪੈਂਕੀ ਹੁਣੀ ਗੋਲੀ ਮਾਰ ਦਿੰਦੇ ਸੀ ਜਾਂ ਢਾ ਕੇ ਥਾਣੇ ਲੈ ਜਾਂਦੇ ਸੀਗੇ। ਕਿੰਨੇ ਕਿੰਨੇ ਮਰਵਾਏ ਆ, ਅੱਜ ਬਰਸੀ ਤੇ ਮਨਾਈ ਜਾ ਰਹੀ ਆ ਨਿਊ ਵੈਸਟ
ਭਾਈ ਸ਼ੇਰ ਸਿੰਘ ਸ਼ੇਰ ਦੀ, ਗੁਰਦੀਪ ਸਿੰਘ ਦੀਪਾ ਹੇਰਾਂ ਵਾਲਾ, ਕਿਹਨੇ ਮਰਵਾਇਆ ਉਹ, ਤੁਹਾਨੂੰ ਮਿਲ ਕੇ ਦੱਸ ਦਿਆਂਗੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਸੱਚ ਕਿਉਂ ਨੀ ਸਾਨੂੰ ਪਚਦਾ, ਸਾਨੂੰ ਖਿਆਈ ਕਾਹਤੋਂ ਹੁੰਦੀ ਆ, ਇਹ ਸੱਚ ਆ ਕਿਸ ਤਰੀਕੇ ਨਾਲ। ਹਾਲਾਂਕਿ ਜੇਲ੍ਹ ਦੇ ਅੰਦਰ ਪਹਿਲੀ ਦੀ ਗੱਲ, ਜਿਹਨੂੰ ਫਾਂਸੀ ਆ ਉਹਨੂੰ ਫਾਂਸੀ ਕੋਠੀ ਤੋਂ ਬਾਹਰ ਕੱਢਦਾ ਹੀ ਨਹੀਂ, ਜੇ ਕੱਢਦੇ ਵੀ ਆ ਤਾਂ ਉਹਦਾ ਖੂਨ ਦਾ ਰਿਸ਼ਤੇਦਾਰ ਹੀ ਮਿਲ ਸਕਦਾ। ਦੂਸਰੀ ਗੱਲ, ਜੇ ਮਿਲ ਸਕਦਾ ਤਾਂ ਉਹਦੇ ਕੋਲ ਇੱਕ ਪੱਗ ਚਲਾਉਣ ਵਾਲੀ ਪੈਨ ਵੀ ਅੰਦਰ ਨਹੀਂ ਜਾ ਸਕਦੀ, ਤੇ ਇਹਨਾਂ ਨੂੰ ਪੁੱਛਿਆ ਕੁਛ ਨਹੀਂ ਗਿਆ, ਫੋਨ ਵੀ ਸੰਧੂ ਦਾ ਅੰਦਰ ਹੀ ਗਿਆ, ਸਾਰੇ ਚਲੇ ਗਏ ਆਰਾਮ ਨਾਲ ਗਏ। ਤੇ ਇਹਦਾ ਮਤਲਬ ਇਹ ਹੈ ਕਿ ਗਿਣੀ ਮਿੱਥੀ ਸਾਜਿਸ਼ ਨਹੀਂ ਤਾਂ ਹੋਰ ਕੀ ਆ, ਅਸੀਂ ਹੋਰ ਪਾਸੇ ਪਾਣੀ 'ਚ ਸੋਟੇ ਮਾਰੀ ਜਾਂਦੇ ਹਾਂ ਜੀ। ਪਾ ਲਾ ਕੇ ਮਸਲਾ ਆ ਵੀ ਕੌਮ ਨੂੰ ਭੰਬਲ ਭੂਸੇ 'ਚ ਪਾਉਣਾ, ਕਿਸੇ ਤਰ੍ਹਾਂ ਕੌਮ ਆਸ ਵਿੱਚ ਇੱਦਾਂ ਲੜਦੀ ਲੜਾਉਂਦੀ ਰਹੇ, ਤੇ ਜਿਹੜੇ ਰਾਜਨੀਤੀਆਂ ਕਰਦੇ ਉਹਨਾਂ ਦਾ ਕੰਮ ਇੱਦਾਂ ਹੀ ਚੱਲਦਾ ਰਹੇ, ਗੱਲ ਤਾਂ ਨਹੀਂ ਹੈ ਜੀ। ਧੰਨਵਾਦ, ਬਹੁਤ ਧੰਨਵਾਦ ਜੀ। ਮੇਰਾ ਜਥੇਦਾਰ ਭਾਈ ਸਾਹਿਬ ਭਾਈ ਬਲਵੰਤ ਸਿੰਘ ਰਾਜੋਵਾਲੇ ਨਾਲ ਕੋਈ ਰੰਜਿਸ਼ ਨਹੀਂ, ਪਰੰਤੂ ਇਹਨਾਂ ਦਾ ਫਰਜ਼ ਬਣਦਾ ਸੀ ਕਿ ਤੁਹਾਡੇ ਸੱਚਾਈ ਕੋਈ ਜਾਣਨ ਆਇਆ, ਉਹਨਾਂ ਨੂੰ ਪਤਾ ਸੀ ਵੀ ਪਿੰਕੀ ਵੀ ਉੱਥੇ ਹੈ। ਤੁਸੀਂ ਸੱਚਾਈ ਆਪਣੀ ਸਪਸ਼ਟ ਕਰਨ ਦੀ ਬਜਾਏ ਕਿਸੇ 'ਤੇ ਹੱਲਾ ਬੋਲ ਦੇਣਾ, ਇਹ ਗੱਲ ਗੁਰਸੇਵ ਸਿੰਘ ਲੰਘ ਨਾਲ ਵੀ ਕੁਝ ਦਿਨ ਪਹਿਲਾਂ ਵਾਪਰੀ ਹੈ, ਇਹ ਇੱਕ ਸਤਿਕਾਰਯੋਗ ਸ਼ਖਸੀਅਤ ਲਈ ਸ਼ੋਭਦਾ ਨਹੀਂ, ਅਤੇ ਬੀਬੀ ਕਮਲਦੀਪ ਕੌਰ ਹੁਣਾਂ ਦਾ ਜਿਹੜਾ ਰੋਲ ਹੈ ਉਹ ਕੁਝ ਸ਼ੱਕ ਦੀ ਨਿਗਾਹ। ਪਹਿਲੇ ਹਿੱਸੇ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਕਮਲ ਸੰਧੂ ਬੜੇ ਸੀਨੀਅਰ ਪੱਤਰਕਾਰ ਨੇ, ਉਹ ਅਸਲ ਵਿੱਚ ਮੀਡੀਆ ਦਾ ਇੱਕ ਹੀਰਾ। ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਉਹ ਮੀਡੀਆ ਦੇ ਵਿੱਚ ਹੈ ਅਤੇ ਉਹਦੀ ਸਿਫਤ ਕਰਨੀ ਬਣਦੀ ਹੈ, ਨਹੀਂ। ਉਹਨੇ ਜਿਸ ਤਰੀਕੇ ਦੇ ਨਾਲ, ਜਿਸ ਤਕਨੀਕ ਦੇ ਨਾਲ, ਜਿੰਨੀ ਮਿਹਨਤ ਕਰਕੇ ਗੁਰਮੀਤ ਪਿੰਕੀ ਤੋਂ ਸੱਚ ਕਢਵਾਇਆ, ਦਾਤ ਦੇਣੀ ਬਣਦੀ ਆ। ਭਾਵੇਂ ਗੁਰਮੀਤ ਸਿੰਘ ਪਿੰਕੀ ਨੇ ਕਤਲਾਂ ਦਾ ਇਨਸਾਫ ਕੀਤਾ, ਪਰੰਤੂ ਦਾਤ ਦੇਣੀ ਇਸ ਕਰਕੇ ਬਣਦੀ ਹੈ ਕਿ ਘੱਟੋ ਘੱਟ ਅੱਜ ਉਹਦੀ ਜ਼ਮੀਰ ਜਾਗੀ ਹੈ, ਜਿੱਥੇ ਗਲਤ ਕੀਤਾ ਉਹਨੇ ਗਲਤ ਕੀਤਾ, ਯੈਸ ਹੀ ਡਿਜ਼ਰਵ ਦੈਟ ਪਨਿਸ਼ਮੈਂਟ, ਬਟ ਗਲਤ ਕਰਾਉਣ ਦੇ ਲਈ ਸਾਡੇ ਆਪਣੇ ਵੀਰ, ਸਾਡੇ ਆਪਣੇ ਭਰਾ, ਸਾਡੀ ਉਹ ਕੌਮ ਦੇ ਜਰਨੈਲ ਕਿਵੇਂ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਰਹੇ ਨੇ, ਸੂਈਏ ਬਣ ਕੇ, ਇਨਫੋਰਮਰ ਬਣ ਕੇ, ਅਸਲ ਕੈਟ ਕੌਣ ਨੇ ਉਹ ਤੁਸੀਂ ਪਹਿਚਾਣਨੇ ਆ। ਮੀਡੀਆ ਦਾ ਕੰਮ ਹੈ ਕਿ ਜਿਹੜੇ ਤੱਥ ਨੇ, ਜਿਹੜੀ ਸੱਚਾਈ ਹੈ, ਜਿਹੜੀ ਅਸਲੀਅਤ ਹੈ, ਉਹ ਤੁਹਾਡੇ ਸਾਹਮਣੇ ਪੇਸ਼ ਕਰਨੀ। ਇਸ ਤੋਂ ਵੱਧ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਆਉਣ ਵਾਲੇ ਸਮੇਂ